Vaheguru Ji Ka Khalsa, Vaheguru Ji Ki Fateh. Thank you for logging in to this Sikh Research Institute webinar today. My name is Jasdeep Singh and I will be the host and moderator for today's session. The presentation will begin shortly, but before we get started, I wanted to review a few housekeeping items and let you know how you can participate in today's event. I will then provide some information about the Sikh Research Institute and Harinder Singh before handing over the main presentation. So we're looking at an example of the GoToWebinar attendee interface, which is made up of two parts. The viewer window on the left, which allows you to see everything the presenters will share on their screen, and the control panel at the right. The audio pane provides audio information. By default, you've joined the webinar via mic and speakers. If you prefer, you can join the audio via telephone by selecting Use Telephone, and the dial-in information will be displayed, including an audio pin. As a reminder, today's webinar is being recorded, and everyone will receive an email within 7 days with a link to view a recording of today's event. If for any reason you experience any technical difficulties during the session, and you can't see the main presentation, then please do not hesitate to contact me via the chat panel. If you lose your internet connection or have to restart a computer during the session, then you can rejoin the session by clicking on the URL that is included in your registration confirmation email. Finally, at the end of the presentation, I will launch a testimonial and feedback window. We'd appreciate if you could take a few moments to provide your feedback and comments on how the session went and how we can improve future sessions. I'll now provide some background to the Institute and also Harinder Singh. You can see SikhRI's metric on your screen. Essentially, we're about the internal development of the Sikh community via education. We are an inclusive resource for you, your family, your community, and 25 million Sikhs worldwide. Today's webinar is free of charge for all attendees because of Garden State Sikh Association Bridgewater Gurdwara sponsorship. I strongly urge you to consider donating personally and finding sponsors for future live webinars. You can donate online at our website at www.sikhri.org. Now I'd like to take a minute to introduce Harinder Singh. A Sikh with zealous passion, Harinder Singh traded his roots as an aerospace engineer in 1997 to embark on community building via education. He has been globetrotting to ignite the revival of Sikh spirit as inspired by the infinite wisdom of the Sikh gurus. Spearheading the revival worldwide are two organizations co-founded by him. Sikh Research Institute has trained over 300,000 Sikhs to revitalize Sikh values and build institutions to continue the Sikh revolution. Punjab Digital Library is preserving the rich culture through the digitization of 6.5 million pages, making it the world's largest repository of Sikh and Punjabi heritage. An educator and an activist, he is leveraging the original freshness of SikhRI as a fulcrum for social change. Today's session format is as follows. Selections from various poets will be covered, and we will discuss your comments and questions at each poem selection. Please make sure you have your microphones ready for asking questions or commenting on selections or poems that you're seeing on your screen. In case you don't have a mic, please state your name, city, and questions in the questions panel that you should see in the control panel. Now, I'd like to pass it over to Harinder Singh to begin today's presentation. Okay, Vaheguru Ji Ka Khalsa, Vaheguru Ji Ki Fateh. My screen should be visible now.
And you guys, if you're able to hear me, Jasdeep, can you just test me on the test panel or chat panel? Can you just let me know? We can hear you just fine, Vijay. Thank you. Okay, great. Thank you. All right, how is everyone doing? Today is an interesting session. We are going to be going over, we titled it Sikhi Through Poetry. ਅਸੀਂ ਕਿਹਾ ਵੀ ਸੀਗਾ ਕਿ ਥੋੜੀ ਪੰਜਾਬੀ ਦੀ ਤੇ ਗੁਰਮੁਖੀ ਸਕ੍ਰਿਪਟ ਦੀ ਸਮਝ ਵੀ ਹੋਣੀ ਚਾਹੀਦੀ ਹੈ ਬਟ ਵੀਲ ਰਨ ਇਟ ਇਨ ਪੰਗਲਿਸ਼ ਪੰਜਾਬੀ ਇੰਗਲਿਸ਼ ਐਂਡ ਵੇਅਰ ਦ ਸਿਲੈਕਸ਼ਨਸ ਕਮ ਇਨ ਵੀ ਵਿਲ ਗੁਰਮੁਖੀ ਸਕ੍ਰਿਪਟ ਬਿਕੋਜ਼ ਦਿਸ ਇਜ਼ ਅਬਾਊਟ ਪੋਇਟਰੀ ਪੰਜਾਬੀ ਪੋਇਟਰੀ ਐਂਡ ਹਾਊ ਦ ਸਿੱਖੀ ਇਜ਼ ਬੀਂਗ ਪ੍ਰੈਜ਼ੈਂਟਡ ਥਰੂ ਦੈਮ couple of things before I start basically you know I had two choices how do I present this in a chronological order of Sikh history, how the Sikhi is being presented, or do I present it through the poets at the time they existed. And it was getting a little complicated, so what I decided to do is, because the language differs depending on the time period poets came in, so I decided to go that route. I'm going to share in the order the poets wrote that, or roughly when they wrote it or when they existed. The other thing is that these selections, obviously, we can't cover even the tip of the iceberg in an hour or so. So these selections are basically what moves me. They are not, this is what has affected me over the years when I have came across them. And by no means this is an exhaustive list. By no means these are the only ones I endorse or recommend. But, you know, poetry is a little bit different from that angle. Punjabi ji kehnda kav jehda hega, I'm not a poet, I'm not a scholar. As a Sikh, I'm looking at, when I read these, they had an impression on me, they moved me, and I'm sure some of you have seen that movie, Dead Poets Society. I saw it when I was in high school, and I remember there's a scene in the movie where when somebody starts to analyze the poem mathematically, or what we might call it, by the established parameters of literary world, you know, he basically tells Robin Williams in that movie, he says, tear off that piece of paper and throw it away. So the idea is, I'm not going to get into any literary criticism of anything, not even remotely close to it. I'm just presenting to you Sikhi as it's presented in Punjabi poetry, and that those elements of Punjabi poetry, those poets, which have had an effect on me. So with that, I'll move on to the presentation part. So here is a bit of an overview. I thought I will only cover five, but I end up choosing nine people I want to cover because I wanted to see how to cover 500 plus years of Sikh history. And these poets are reflecting on various elements, or rather time periods of Sikh history. I've come across them from my teenager's years till now, and I revisit them. In fact, last couple of days I was having quite a bit of a rush. ਕਿ ਜਿਵੇਂ ਜਿਵੇਂ ਉਹ ਪੜ੍ਹ ਰਹੇ ਸੀਗੇ, ਇੱਕ ਤਾਂ ਯਾਦਾਂ ਤਾਜ਼ੀਆਂ ਹੋ ਰਹੀਆਂ ਸੀ, ਦੂਸਰਾ ਸਿੱਖੀ ਦੀ ਜਿਹੜੀ ਸਪਿਰਿਟ ਹੈਗੀ ਨਾ, ਸਿੱਖੀ ਦਾ ਜਿਹੜਾ ਪੇਨ ਆ, ਸਿੱਖੀ ਦੀ ਜਿਹੜੀ ਪੈਸ਼ਨ ਹੈਗਾ, ਉਹ ਪੋਇਟਸ ਨੇ ਹੀ ਕੈਪਚਰ ਕੀਤਾ ਹੋਇਆ, ਭਾਵੇਂ ਉਹ ਮੁਸਲਮਾਨ ਪੋਇਟ ਨੇ, ਭਾਵੇਂ ਉਹ ਸਿੱਖ ਪੋਇਟ ਨੇ. ਤੇ ਜੇ ਸਿੱਖੀ ਨੂੰ ਅਸੀਂ ਸਿਰਫ ਕੋਗਨੇਟਿਵ ਲੈਵਲ ਤੇ ਰੱਖਾਂਗੇ, ਸਿਰਫ ਸਰੀਬਰਲ ਲੈਵਲ ਤੇ ਰੱਖਾਂਗੇ, ਫਿਰ ਜਿਹੜੇ ਪੋਇਟਸ ਨੇ ਦੇ ਡੋਂਟ ਮੇਕ ਸੈਂਸ. ਇਨਫੈਕਟ ਆਈ ਹੀਅਰ ਦਿਸ ਵੈਨ ਆਈ ਐਮ ਡਿਸਕਸਿੰਗ ਦੈਮ ਔਰ ਰੈਫਰੈਂਸਿੰਗ ਦੈਮ ਇਨ ਮਾਈ ਲੈਕਚਰਸ ਔਰ ਕਨਵਰਸੇਸ਼ਨਸ, ਪੀਪਲ ਸੇ ਓ ਵੈਲ ਯੂ ਨੋ ਦਿਸ ਡਜ਼ਨਟ ਵਰਕ ਫਾਰ ਮੀ. ਆਮ ਲਾਈਕ ਦੈਟਸ ਫਾਈਨ, ਪੋਇਟਸ ਐਕਚੁਅਲੀ ਆਰ ਟਰਾਇੰਗ ਟੂ ਫੀਡ, ਜਿਹਨੂੰ ਪੰਜਾਬੀ ਚ ਕਹਾਂਗੇ ਸੀ, ਉਹ ਰੂਹ ਦੀ ਖੁਰਾਕ ਦੇਣ ਰਹੇ ਨੇ, ਤੇ ਉਹ ਦਿਮਾਗ ਦੀ ਖੁਰਾਕ ਜਿਹੜੀ ਆ ਉਹ ਅਨੈਲਿਸਿਸ ਵਿੱਚੋਂ ਨਿਕਲਦੀ ਆ, ਉਹ ਵੀ ਜ਼ਰੂਰੀ ਆ, ਬਟ ਜਿਹੜੀ ਰੂਹ ਦੀ ਖੁਰਾਕ ਆ, ਜਿਹੜੀ ਸਪਿਰਿਟ ਦੀ ਗੱਲਾਂ ਨੇ, ਜਿਹੜੀਆਂ ਚੀਜ਼ਾਂ ਨੇ ਸਿੱਖਾਂ ਨੂੰ ਮੂਵ ਕੀਤਾ, ਸਿੱਖਾਂ ਦੀਆਂ ਜਨਰੇਸ਼ਨ ਨੂੰ ਮੂਵ ਕੀਤਾ, ਉਹ ਪੋਇਟਰੀ ਵਿੱਚੋਂ ਹੀ ਨਿਕਲਦਾ ਹੈਗਾ, ਉਹ ਕਾਵ ਵਿੱਚੋਂ ਹੀ ਨਿਕਲਦਾ. ਸੋ ਅਗੇਨ, ਐਜ਼ ਅ ਲੇ ਪਰਸਨ, ਵਟ ਇਜ਼ ਮੂਵਿੰਗ ਮੀ, ਉਹ ਸਿਲੈਕਸ਼ਨ ਮੈਂ ਅੱਜ ਥੋੜੇ ਥੋੜੇ ਸ਼ੇਅਰ ਕਰਨ ਦੀ ਕੋਸ਼ਿਸ਼ ਕਰਾਂਗਾ. ਦਿਸ ਇਜ਼ ਲਾਈਕ ਅ ਕਾਲਜ ਕੋਰਸ, ਯੂ ਨੋ ਹਾਊ ਦੇ ਡੂ, ਇਟਸ ਨਾਟ ਈਵਨ ਅ ਕਾਲਜ ਕੋਰਸ, ਇਜ਼ ਲਾਈਕ ਅ ਵਨ ਆਵਰ ਕੋਰਸ ਔਨ ਅਪਰੀਸ਼ੀਏਸ਼ਨ ਆਫ ਪੰਜਾਬੀ ਪੋਇਟਰੀ ਵਿੱਚ ਫੋਕਸਿਸ ਔਨ ਸਿੱਖ ਐਲੀਮੈਂਟਸ. ਓਕੇ, and I'll cover a little bit on each of the poets. And by the way, as the format was mentioned, that we're going to do 9 selections. Of those, after each selection, let's take a pause, and if you have questions or comments, let's bring those up at that point. So let's talk about a brief on Ratan Singh Pangu. Ratan Singh Pangu is a very, very interesting
poet. He actually comes from a family of Shaheeds. He comes from a family of Mehtab Singh, you know, the person who went to Darbar Sahab to deliver justice to Massa Rangad. So Ratan Singh Pangu's basic idea is that when the British came to Punjab, they wanted to know ki Sikhan ne kol raj karan da haq ne ditta, sovereignty ki thiyegi. And this is his answer to, as he understood from his family's, his generation, ascendants, Sikhi kiya te, Sikh policy utte, the rise of the Panth. In fact, his book is called, the most famous work is called Sri Guru Panth Prakash. Panth da Prakash ke mein hoya, expansion of the Sikh people. That's what he focuses on. I don't have his picture, so what you see on your right side of the screen is basically one of the texts, manuscripts from that. Okay, so here is the selection. This is one of the sakhis. A sakhi hai gi Nihang Pujangi Gurbakh Singh Shaheed Ji ki. Just so you know, there are various manuscripts available of this as well. The most standardized version which is used, which I highly recommend, is Dr. Balwant Singh Tillo's. Singh Brothers ne publish kiya hai, but at least there are two other versions. Ek SGPC print kar diya, te actually Bhai Vir Singh ne edit kiya hai, te ek actually hor hai ga, jada Nihang Singha valon present kiya ja raha hai ga. Ude, and ek English translation bhi available Kulwant Singh hona ne kiti hoi, jadi Institute of Sikh Studies ne publish kiti hai. Let's come to this selection. Now what I like is he's presenting jada Pujangi Gurbakh Singh ne, Nihang Singh Zige, this is when Abdali is attacking, sixth attack of the Abdali. You probably have heard the references to it. And he decides, let me read this actually. It says, Padhe Rehrast Lagyo Panth Diwan, Akal Bonge Dig Takht Makan. Now, reference is to a Sarbat Khalsa, that the Panth got together, Unane Rehrast Kiti, Te Usto Ba, they're deliberating on what should we do when the state, in a sense, you know, the political heads of the time are attacking their Darbar Sahib complex. Now, what I like is he describes that there was a system. Rehras kiti kathe hoke, panth ne diwan lag gaya, akal bunga is a word for akal tak sahib, uthe jithe ma uthe diwan lag gaya. And what I want to get into is the context of this is sandharveda hai ga ki uthe फिर डिसीजन हो रहा कि उन्होंने कोलों इस बार डिफेंस नहीं हो सकनी. सो जब पंथ का डिसीजन हो गया, इवन देन गुरबख्श सिंह, हु इज कंसीडर्ड अबाउट इन हिज 20s, मिड टू हाई लेट 20s, ही गेट्स अप एंड ही सेज दिस, एंड यू नो ही सेज निहंग सिंह तब बचन उचारा, दिस इज आफ्टर द डिसीजन, है गुरमुख जो सिंह प्यारा, करे तैयारी हम संग सोए, मैं लाड़े वह सरबालो होए. Now, ਇੱਥੇ ਪੰਜਾਬੀ ਕਲਚਰ ਥੋੜਾ ਜਿਹਾ ਲਿਆਉਣਾ ਪੈਣਾ. ਪੰਥ ਦਾ ਡਿਸੀਜਨ ਹੋ ਗਿਆ ਕਿ ਅਸੀਂ ਡਿਫੈਂਡ ਨਹੀਂ ਕਰ ਸਕਦੇ ਦਰਬਾਰ ਸਾਹਿਬ ਨੂੰ ਇਸ ਵਾਰੀ. ਅਹਿਮਦ ਸ਼ਾਹ ਅਬਦਾਲੀ ਦਾ ਆਈ ਥਿੰਕ ਸਿਕਸਥ ਅਟੈਕ ਸੀਗਾ. ਉਸ ਡਿਸੀਜਨ ਤੋਂ ਬਾਅਦ ਗੁਰਬਖਸ਼ ਸਿੰਘ ਖੜਾ ਹੋਇਆ ਤੇ ਕਹਿੰਦਾ ਕਿ ਬਈ ਮੈਂ ਚਾਹਾਂਗਾ, ਪੰਥ ਤੋਂ ਇਜਾਜ਼ਤ ਲੈਣਾ ਚਾਹ ਰਿਹਾ ਕਿ ਮੈਂ ਇੱਥੇ ਰਹਿਣਾ ਚਾਹੁੰਦਾ, ਮੈਂ ਲਾੜਾ ਬਣਨ ਲਈ ਤਿਆਰ ਹਾਂ, ਲਾੜਾ ਇਜ਼ ਅ ਗਰੂਮ, ਤੇ ਮੈਨੂੰ ਸਰਬਾਲੇ ਦੀ ਲੋੜ ਆ, ਸਰਬਾਲਿਆਂ ਦੀ ਲੋੜ ਆ ਕਿ ਮੇਰੇ ਨਾਲ ਕੋਈ ਹੋਰ ਇੱਥੇ ਠਹਿਰੂਗਾ, ਕਿ ਇਹ ਕੋਈ ਕਵੇ ਨਾ ਬਾਅਦ ਵਿੱਚ ਕਿ ਦਰਬਾਰ ਸਾਹਿਬ ਕੰਪਲੈਕਸ ਤੇ ਅਟੈਕ ਹੋਇਆ ਤੇ ਸਿੱਖਾਂ ਨੇ ਖੜ ਕੇ ਉਹਨੂੰ ਡਿਫੈਂਡ ਨਹੀਂ ਕੀਤਾ. ਐਨੀਵੇ, ਸੋ ਦਿਸ ਵੋਕੈਬਲਰੀ ਜਿਹੜੀ ਹੈ ਨਾ, ਲਾੜਾ ਬਣਨਾ, ਇਹ ਪੰਜਾਬੀ ਪੋਇਟਰੀ ਵਿੱਚ ਵੀ ਆਉਂਦੀ ਆ, ਸਿੱਖ ਇਤਿਹਾਸ ਵਿੱਚ ਵੀ ਆਉਂਦੀ ਆ. ਪ੍ਰੋਫੈਸਰ ਪੂਰਨ ਸਿੰਘ ਵੀ ਇਹਨੂੰ ਅੰਗਰੇਜ਼ੀ ਵਿੱਚ ਯੂਜ਼ ਕਰਦੇ ਨੇ, ਵੈਨ ਹੀ ਸੇਜ਼ ਡੈਥ ਇਜ਼ ਦ ਬ੍ਰਾਈਡ ਆਫ ਦ ਬ੍ਰੇਵ. ਐਂਡ ਹੀ ਇਜ਼ ਡਿਸਕ੍ਰਾਈਬਿੰਗ ਕਿ ਆਈ ਐਮ ਓਕੇ ਵਿਦ ਦ ਡਿਸੀਜਨ ਆਫ ਦ ਪੰਥ, ਦਿਸ ਆਲਸੋ ਸ਼ੋਜ਼ ਦ ਪੰਥਕ ਐਟੀਟਿਊਡ, ਬਟ ਲੈਟ ਅਸ ਆਲਸੋ ਰਿਮੈਂਬਰ ਅਰ ਹਿਸਟਰੀ ਦੈਟ ਸਮਬਡੀ ਸ਼ੁੱਡ ਸਟੇ ਬੈਕ ਐਂਡ ਡਿਫੈਂਡ ਇਟ ਹੇਅਰ. ਐਂਡ ਫਿਰ ਉਹ ਦੱਸ ਰਹੇ ਨੇ ਕਿ ਫਿਰ ਕਿਸ ਤਰ੍ਹਾਂ ਤਿਆਰੀ ਕੀਤੀ, ਪੰਥ ਅਗਰੀਡ, ਐਂਡ ਫਿਰ ਉਸ ਵੇਲੇ ਤਿਆਰੀ ਕੀਤੀ, ਤੇ ਤਿਆਰੀ ਵਿੱਚ ਕੀ ਸੀਗਾ ਕਿ ਜਿਵੇਂ ਕਿਸੇ ਦਾ ਵਿਆਹ ਹੁੰਦਾ ਨਾ, ਇਸ ਤਰ੍ਹਾਂ ਉਹਨਾਂ ਨੇ ਤਿਆਰੀ ਕੀਤੀ. ਬਸਤਰ ਸ਼ਸਤਰ ਪਹਿਰ ਸਿੰਘ ਭਾਏ ਤਬੈ ਸਾਵਧਾਨ, ਗੁਰੂ ਗ੍ਰੰਥ ਬਾਣੀ ਪੜ੍ਹੀ, ਗੁਰੂ ਨਾਨਕ ਭਗਤਰ ਧਿਆਨ. ਉਹ ਕਹਿ ਰਹੇ ਨੇ ਕਿ ਜਿਵੇਂ ਇਮੈਜਿਨ ਕਰੋ ਤੁਹਾਡੇ ਘਰ ਵਿਆਹ ਹੋਵੇ, ਆਪਣੇ ਪੰਜਾਬੀ ਕਲਚਰ ਵਿੱਚ ਰਿਵਾਜ ਵੀ ਹੈਗਾ ਕਿ ਉਸ ਵੇਲੇ ਪਾਠ ਵੀ ਰੱਖਿਆ ਜਾਂਦਾ, ਵੀ ਅਖੰਡ ਪਾਠ ਵੀ ਰੱਖਦੇ ਨੇ, ਤੇ ਉਸ ਤੋਂ ਬਾਅਦ ਯੂ ਨੋ ਬਰਾਤ ਜਾਂਦੀ ਆ, ਤੇ ਤੁਹਾਨੂੰ ਪਤਾ ਕਿਸ ਤਰ੍ਹਾਂ ਦਾ ਚਾਹ ਚੜਿਆ ਹੁੰਦਾ. ਉਹ ਕਹਿ ਰਹੇ ਨੇ ਇਸੇ ਤਰ੍ਹਾਂ ਇਹਨਾਂ ਨੇ ਪਾਠ ਰੱਖਿਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੀ, ਤੇ ਫਿਰ ਕੀ ਕੀਤਾ, ਸ਼ਬਦ ਪੜਿਆ ਸਿੰਘ ਸਾਜ ਬਜਾਵੈ, ਵਾਂਗ ਸੁਹਾਗਨ ਘੋੜੀਆਂ ਗਾਵੈ,
ਤੇ ਘੋੜੀਆਂ ਗਾਈਆਂ ਜਾਂਦੀਆਂ ਤੇ ਵਿਆਹ ਤੇ ਜਾਈਦਾ ਕਹਿੰਦੇ। ਫਿਰ ਉਹਨਾਂ ਨੇ ਦਰਬਾਰ ਸਾਹਿਬ ਤੋਂ ਅਕਾਲ ਤਖ਼ਤ ਦੇ ਜਿਸ ਏਰੀਏ ਵਿੱਚ ਉਹਨਾਂ ਨੇ ਡਿਫੈਂਸ ਕਰਨੀ ਸੀ ਉੱਥੇ ਆਪਣੀ ਬਰਾਤ ਲੈ ਕੇ ਗਏ। ਐਂਡ ਯੂ ਨੋ ਦੇਅਰ ਇਜ਼ ਮਚ ਮੋਰ ਡਿਸਕ੍ਰਿਪਸ਼ਨ ਅਵੇਲੇਬਲ ਕਿ ਕਿਸ ਤਰੀਕੇ ਨਾਲ ਉਹਨਾਂ ਨੇ ਆਪਣੀ ਦਸਤਾਰ ਸੋਹਣੇ ਸੰਗ ਨਾਲ ਸਜਾਈ। ਤੇ ਦਾ ਹੋਲ ਥਿੰਗ ਵਾਜ਼ ਕਿ ਦਰਬਾਰ ਸਾਹਿਬ ਕੰਪਲੈਕਸ ਲਈ ਡਿਫੈਂਸ ਕਰਨਾ, 18th ਸੈਂਚਰੀ ਦੀ ਇਹ ਗੱਲ ਚੱਲ ਰਹੀ ਆ, ਤੇ ਉਹਦੇ ਵਿੱਚ ਲਾੜਿਆਂ ਵਾਂਗੂ ਆਪਣੇ ਆਪ ਨੂੰ ਪੇਸ਼ ਕੀਤਾ। ਸੋ ਜਿਹੜੀ ਇਹਦੇ ਵਿੱਚ ਮੈਨੂੰ ਖਾਸ ਗੱਲ ਲੱਗਦੀ ਆ ਕਿ ਸਿੱਖਾਂ ਦੇ ਵਿੱਚ ਆਪਣੇ ਇੰਸਟੀਟਿਊਸ਼ਨਸ ਨੂੰ ਡਿਫੈਂਡ ਕਰਨ ਲਈ 20th ਸੈਂਚਰੀ ਵਿੱਚ ਵੀ ਸਾਨੂੰ ਦਿਖਦਾ ਹੈਗਾ, ਅਰਲੀ 20th ਸੈਂਚਰੀ ਐਂਡ ਲੇਟ 20th ਸੈਂਚਰੀ, ਕਿ ਸਿੱਖਾਂ ਜੇ ਆਪਣੇ ਇੰਸਟੀਟਿਊਸ਼ਨ ਨੂੰ ਡਿਫੈਂਡ ਕਰਨਾ ਨਾ, ਇਹ ਇੱਕ ਟਾਸਕ ਨਹੀਂ ਹੈਗਾ, ਇਹ ਇੱਕ ਚਾਹ ਚੜ੍ਹਦਾ। ਤੇ ਜਿਨ੍ਹਾਂ ਨੂੰ ਚਾਹ ਚੜ੍ਹਦਾ ਹੈਗਾ ਉਹਨਾਂ ਦੇ ਪ੍ਰਤੀ ਅਨੈਲਿਸਿਸ ਜੋ ਮਰਜ਼ੀ ਹੁੰਦਾ ਰਹੇ, ਬਟ ਸਿੱਖ ਜਿਹੜੀ ਕੌਮੀ ਲੈਵਲ ਤੇ ਫੀਲਿੰਗਸ ਹੈਗੀਆਂ, ਜਿਹੜੀਆਂ ਪੰਥਕ ਲੈਵਲ ਦੀ ਫੀਲਿੰਗਸ ਨੇ, ਉਹਦੇ ਵਿੱਚ ਇਹ ਇੱਕ ਵਿਆਹ ਮੌਤ ਨੂੰ ਵਿਆਹਣ ਜਾਣ ਦੀਆਂ ਤਿਆਰੀਆਂ ਨੇ। ਸੋ ਇਹ ਸਾਡੇ ਟ੍ਰੈਡੀਸ਼ਨ ਦਾ ਹਿੱਸਾ ਜਿਹੜਾ ਰਤਨ ਸਿੰਘ ਪੰਗੂ ਨੇ ਬੜਾ ਬਿਊਟੀਫੁਲੀ ਕੈਪਚਰ ਕੀਤਾ ਹੈਗਾ। ਆਈ ਹਾਈਲੀ ਰੈਕਮੈਂਡ ਦਿਸ ਬੁੱਕ ਐਸ ਵੈਲ। ਕੋਈ ਕਮੈਂਟਸ ਹੋਣ ਹੁਣੇ? ਅਦਰਵਾਈਜ਼ ਆਈਲ ਕੀਪ ਗੋਇੰਗ। ਤੇ ਜੇ ਕਮੈਂਟਸ ਆ ਰਹੇ ਹੋਣਗੇ ਮੈਨੂੰ ਨਾਲ ਨਾਲ ਦੱਸੀ ਜਾਇਓ, ਅਦਰਵਾਈਜ਼ ਟਾਈਮ ਦੇ ਮੁਤਾਬਕ ਮੈਂ 10-10 ਮਿੰਟ ਹੀ ਕਰੀਬਨ ਲਾਣੇ ਨੇ ਹਰੇਕ ਦੇ ਉੱਤੇ। ਸ਼ੋਰ ਵੀਰ ਜੀ, ਨੋ ਕਮੈਂਟਸ ਰਾਈਟ ਨਾਓ। ਓਕੇ ਚਲੋ ਠੀਕ ਹੈ, ਵੀਲ ਕੰਟੀਨਿਊ। ਸੋ ਜੇ ਕੋਈ ਰਤਨ ਸਿੰਘ ਪੰਗੂ ਦੇ ਇਹ ਇੱਕ ਸਿਲੈਕਸ਼ਨ ਦੀ ਮੈਂ ਇੱਕ ਸਿਰਫ ਉਹਦਾ ਯੂ ਨੋ ਵੀ ਆਰ ਜਸਟ ਟਚਿੰਗ, ਥੋੜਾ ਥੋੜਾ ਉਹਨਾਂ ਨੂੰ ਫਲੇਵਰ ਦੇਣ ਦੀ ਕੋਸ਼ਿਸ਼ ਕਰ ਰਿਹਾ ਕਿ ਲੈਂਗੁਏਜ ਤੁਸੀਂ ਦੇਖੋ ਜਿਵੇਂ ਇੱਥੇ ਲੈਂਗੁਏਜ ਹੈਗੀ ਹੈ ਵਟ ਵੀ ਵਿਲ ਕਾਲ ਬ੍ਰਜ, ਤੇ ਸਕ੍ਰਿਪਟ ਗੁਰਮੁਖੀ ਵਿੱਚ ਹੀ ਉਹਨਾਂ ਨੇ ਲਿਖਿਆ, ਤੇ ਉਹ ਉਹਦੇ ਵਿੱਚ ਇੱਕ ਸਾਖੀ ਜਿਹੜੀ ਦਰਬਾਰ ਸਾਹਿਬ ਕੰਪਲੈਕਸ ਵਿੱਚ ਡਿਫੈਂਡ ਕਰਨ ਦੀ ਹੈ ਰਤਨ ਸਿੰਘ ਪੰਗੂ ਦੀ, ਉਹ ਇੱਥੇ ਡਿਸਕ੍ਰਿਪਸ਼ਨ ਚੱਲ ਰਹੀ ਹੈ। ਅਗਲੀ ਗੱਲ ਵੱਲ ਚੱਲਦੇ ਹਾਂ। ਸ਼ਾਹ ਮੁਹੰਮਦ ਦੀ ਗੱਲ ਕਰੀਏ। ਸ਼ਾਹ ਮੁਹੰਮਦ ਰਣਜੀਤ ਸਿੰਘ ਦੇ ਰਾਜ ਵੇਲੇ ਦਾ ਪੋਇਟ ਹੈਗਾ, ਉਹਨੇ ਜਿਹਨੂੰ ਅਸੀਂ ਆਮ ਤੌਰ ਤੇ ਵਟ ਵੀ ਕਾਲ ਐਂਗਲੋ ਸਿੱਖ ਵਾਰਸ ਬਾਰੇ, ਆਈ ਵਿਟਨੈਸ ਅਕਾਊਂਟ ਵੀ ਹੈਗਾ ਐਂਗਲੋ ਸਿੱਖ ਵਾਰ ਨੂੰ, ਮੈਂ ਕੋਟੇਸ਼ਨ ਚ ਲਿਖਿਆ ਬਿਕੋਜ਼ ਹੀ ਹਿਮਸੈਲਫ ਕੁਐਸਚਨਸ ਵਟ ਐਂਗਲੋ ਸਿੱਖ ਵਾਰਸ ਐਂਡ ਦੈਟਸ ਅ ਸਿਲੈਕਸ਼ਨ ਵੀ ਵਿਲ ਕਵਰ। ਉਹਦੇ ਵਿੱਚ ਉਹ ਕੈਪਚਰ ਕਰ ਰਿਹਾ ਦਾ ਪੇਨ ਜਿਹੜਾ ਹੈਗਾ ਨਾ, ਕਿ ਪੰਜਾਬ ਵਾਜ਼ ਦਾ ਲਾਸਟ ਕਿੰਗਡਮ ਟੂ ਗੈਟ ਐਨੈਕਸਡ ਇਨ ਸਾਊਥ ਏਸ਼ੀਆ ਅੰਡਰ ਦ ਬ੍ਰਿਟਿਸ਼, ਤੇ ਉਹਦੇ ਵਿੱਚ ਟ੍ਰੈਚਰੀ ਕਿੰਨਾ ਦੀ ਸੀ, ਇਹਦੇ ਵਿੱਚ ਪ੍ਰਾਇਮਰੀ ਸੋਰਸ ਵੀ ਬਣਦਾ ਹੈਗਾ ਹਿਸਟੋਰੀਅਨਸ ਦੇ ਲਈ ਜਿਨ੍ਹਾਂ ਨੇ ਪੰਜਾਬੀ ਐਂਗਲ ਤੋਂ ਇਹ ਚੀਜ਼ਾਂ ਨੂੰ ਦੇਖਣਾ, ਜਿਨ੍ਹਾਂ ਨੇ ਸਿੱਖ ਐਂਗਲ ਤੋਂ ਇਹ ਚੀਜ਼ਾਂ ਨੂੰ ਦੇਖਣਾ, ਤੇ ਇਹਦੇ ਜਿਹੜੇ ਫੈਕਟ ਜਿਹੜੇ ਮੈਂਸ਼ਨ ਕੀਤੇ ਜਾ ਰਹੇ ਨੇ ਜੰਗਨਾਮੇ ਦੇ ਵਿੱਚ, ਇਹ ਜਿਹੜੇ ਰੋਜ਼ ਨਾਮਚਾ ਹੈਗੇ ਨੇ ਬੇਸਿਕਲੀ ਜਿਹੜੇ ਕੋਰਟ ਰੈਕਰਡਸ ਹੁੰਦੇ ਸੀਗੇ ਉਹਨਾਂ ਵਿੱਚ ਇਹਦੀਆਂ ਕੋਲੈਬੋਰੇਸ਼ਨ ਵੀ ਮਿਲਦੀਆਂ ਨੇ। ਬਟ ਅਗੇਨ ਮੈਂ ਇਹਨੂੰ ਲੈਣਾ ਚਾਹੁੰਦਾ ਹੈਗਾ ਸਿੱਖ ਸਪਿਰਿਟ ਤੇ ਪੰਜਾਬੀ ਸਪਿਰਿਟ ਦੇ ਐਂਗਲ ਤੋਂ। ਸੋ ਉਹ ਸਿਲੈਕਸ਼ਨ ਜਿਹੜਾ ਇਹਦੇ ਚ ਹੈਗਾ ਉਹ ਇੱਕ ਇਹ ਬੈਂਥ ਹੈਗਾ। ਸੋ ਇਹ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ, ਸਿੰਘਾਂ ਤੇ ਫਿਰੰਗੀਆਂ ਮਤਲਬ ਸਿੱਖ ਤੇ ਫਿਰੰਗੀ ਰਿਫਰਿੰਗ ਟੂ ਬ੍ਰਿਟਿਸ਼, ਉਹਨਾਂ ਦੀ ਜਿਹੜੀ ਲੜਾਈ ਲੱਗੀ ਹੈ, ਇਹ ਜਿਹੜੀਆਂ ਲਾਈਨਾਂ ਦਾ ਸਟਰਕਚਰ ਹੈ ਇਹਨੂੰ ਬੈਂਥ ਕਿਹਾ ਜਾਂਦਾ, ਉਹਦੇ ਚ ਉਹ ਇੱਕ ਬੈਂਥ ਹੈਗਾ 92 ਬੈਂਥ। ਤੇ ਲੁੱਕ ਐਟ ਹਾਊ ਹੀ ਪ੍ਰੈਜ਼ੈਂਟਸ ਵਟ ਹੀ ਇਜ਼ ਨੋਟਿਸਿੰਗ, ਹੀ ਗੋਜ਼ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੀ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ, ਸਣੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਢਾਉਂਦੇ ਸੜੇ ਅੰਬਾਰੀਆਂ ਨੀ, ਸ਼ਾਹ ਮੁਹੰਮਦ ਇੱਕ ਸਰਕਾਰ ਬਾਜੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਇੱਥੇ ਉਹ ਕੈਪਚਰ ਕਰ ਰਿਹਾ ਕਿ ਹੋਇਆ ਕੀ ਸੀ ਉਹਨਾਂ ਦੇ ਨਾਲ ਚ। ਪਹਿਲੀ ਗੱਲ ਇਹਦੀ ਫਰੇਜ਼ ਜਿਹੜੀ ਯੂਜ਼ ਕਰ ਰਿਹਾ ਸ਼ਾਹ ਮੁਹੰਮਦ, ਉਹ ਫਰੇਜ਼ ਹੈਗੀ ਜੰਗ ਹਿੰਦ ਪੰਜਾਬ। ਦ ਬੈਟਲ ਇਜ਼, ਦ ਵਾਰ ਇਜ਼ ਬਿਟਵੀਨ ਹਿੰਦੁਸਤਾਨ ਐਂਡ ਪੰਜਾਬ। ਇਹ ਬੜੀ ਇੰਟਰਸਟਿੰਗ ਗੱਲ ਆ ਸਮਝਣ ਵਾਲੀ ਇੱਥੇ। ਤੇ ਦੱਸ ਰਿਹਾ ਕਿ ਦੋਵੇਂ ਬਾਦਸ਼ਾਹੀ ਫੌਜਾਂ ਭਾਰੀਆਂ ਨੇ, ਤੇ ਬੇਸਿਕਲੀ ਦੇ ਆਰ ਬੋਥ ਪ੍ਰਿਪੇਅਰ ਟੂ ਫਾਈਟ, ਬਟ ਬੈਟਲ ਇਜ਼ ਨਾਟ ਐਂਗਲੋ ਸਿੱਖ ਵਾਰਸ, ਹੀ ਸੇਇੰਗ ਬੈਟਲ ਇਜ਼ ਬਿਟਵੀਨ ਹਿੰਦੁਸਤਾਨ ਐਂਡ ਪੰਜਾਬ। ਦਿਸ ਇਜ਼ ਇੰਟਰਸਟਿੰਗ ਬਿਕੋਜ਼ ਇਹ ਜਿਹੜੀਆਂ ਅਸੀਂ 20th ਸੈਂਚੁਰੀ ਦੀਆਂ ਇਸ਼ੂਜ਼ ਹੈਗੇ ਨੇ ਬਿਟਵੀਨ ਦ ਇੰਡੀਅਨ ਸਟੇਟ ਐਂਡ ਸਿੱਖਸ, ਜਾਂ ਜਿਹੜੀਆਂ ਅਦਰ ਥਿੰਗਸ ਯੂ ਨੋ ਵੈਨ ਵੀ ਲੁੱਕ ਐਟ ਸਟੇਟ ਵਰਸਿਸ ਸਿੱਖ ਰਿਲੇਸ਼ਨਸ, ਦੀਸ ਥਿੰਗਸ ਹੈਲਪ ਬਿਕੋਜ਼ ਵੀ ਗਾਟ ਗੋ ਬੈਕ 150 ਈਅਰਸ ਟੂ ਫਿਗਰ ਆਊਟ ਕੀ ਚੱਲ ਰਿਹਾ ਹੈਗਾ ਸਿੱਖਾਂ ਦੇ ਨਾਲ ਤੇ ਹਿੰਦੁਸਤਾਨ ਦੇ ਨਾਲ। ਐਨੀਵੇ, ਸਰਕਾਰ ਵਰਡ ਤੇ ਮੈਂ ਇੱਥੇ ਐਸਟ੍ਰਿਕਸ ਲਾਇਆ ਹੋਇਆ, ਇਹਦਾ ਕਾਰਨ ਇਹ ਹੈ ਆਈ ਹੈਵ ਰੈਡ ਵੇਰੀਅਸ ਮੈਨੂਸਕ੍ਰਿਪਟਸ, ਇਨਫੈਕਟ ਸਰਦਾਰ ਗੁਰਤੇਜ ਸਿੰਘ ਦਾ ਇੱਕ ਪੂਰਾ ਐਸੇ ਹੈ ਇਹਦੇ ਉੱਤੇ, ਪੀ ਕੇ ਨਿਜਾਵਨ ਦੀ ਕਿਤਾਬ ਹੈ, ਉਹਨੇ ਵੀ ਇਹਦੇ ਬਾਰੇ ਪੂਰਾ ਡਿਟੇਲ ਦੱਸਿਆ ਕਿ ਇਹ ਵਰਡ ਐਕਚੁਅਲੀ ਸਰਕਾਰ ਹੋਣਾ ਚਾਹੀਦਾ ਜਾਂ ਸਰਦਾਰ। ਮੈਂ ਉਸ ਗੱਲ ਚ ਨਹੀਂ ਫਸਦਾ ਇੱਥੇ, ਡਿਫਰੈਂਸ ਇਜ਼ ਕਿ ਸਰਦਾਰ ਇਜ਼ ਰਿਫਰਿੰਗ ਟੂ, ਜੇ ਸਰਦਾਰ ਕਈਆਂ ਨੇ ਸਕ੍ਰਿਪਟਸ ਲਿਖਿਆ ਹੋਇਆ ਤੇ ਸਰਦਾਰ ਰਿਫਰਸ ਟੂ ਰਣਜੀਤ ਸਿੰਘ, ਸਰਕਾਰ ਰਿਫਰਸ ਟੂ ਹਿਸ ਕੈਬਨਿਟ ਔਰ ਸਰਕਾਰੀ ਖਾਲਸਾ ਐਜ਼ ਹਿਸ ਪਾਰਲੀਮੈਂਟ ਇਫ ਯੂ ਵਾਂਟ ਟੂ ਕਾਲ ਇਟ, ਬਟ ਐਨੀਵੇ ਵੀ ਵੋਂਟ ਗੈਟ ਇਨਟੂ ਦੈਟ। ਅਸੀਂ ਇਹਦੇ ਇਮੋਸ਼ਨਸ ਦੇ ਤੇ ਇਹਦੇ ਪੇਨ ਦੇ ਪਿੱਛੇ ਜਾਂਦੇ ਹਾਂ।
ਬੇਸਿਕਲੀ ਉਹ ਕਹਿ ਰਿਹਾ ਜੇ ਰਣਜੀਤ ਸਿੰਘ ਵਾਲਾ ਐਂਗਲ ਲਈਏ ਕਿ ਰਣਜੀਤ ਸਿੰਘ ਤੋਂ ਬਾਅਦ ਹੋਈਆਂ ਲੜਾਈਆਂ, ਜਦ ਤੱਕ ਰਣਜੀਤ ਸਿੰਘ ਅਲਾਈਵ ਸੀ ਤਦ ਤੱਕ ਤਾਂ ਕੋਈ ਲੜਾਈ ਨਹੀਂ ਹੋਈ ਸੀ, ਉਸ ਤੋਂ ਬਾਅਦ ਹੋਈਆਂ ਨੇ, ਬੜੀਆਂ ਟ੍ਰੈਚਰੀਜ਼ ਹੋਈਆਂ, ਕੌਣ ਕਿਹਦੇ ਨਾਲ ਮਿਲਿਆ, ਕਿਹਨੂੰ ਮਾਰਿਆ ਗਿਆ, ਕਿਹਦੀਆਂ ਅਸੈਸੀਨੇਸ਼ਨਸ ਹੋਈਆਂ, ਕਿਹੜੇ ਪੈਸੇ ਲੈ ਕੇ ਖਰੀਦੇ ਗਏ, ਆਲ ਦੋਸ ਥਿੰਗਸ ਆਰ ਡੀਟੇਲ ਇਨ ਦਿਸ ਜੰਗਨਾਮਾ। ਬਟ ਜਿਹੜੀ ਮੇਨ ਗੱਲ ਇੱਥੇ ਆ ਰਹੀ ਹੈ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀ ਖਾਲਸੇ ਨੇ ਤੇਗਾਂ ਮਾਰੀਆਂ ਨੇ। ਵਟ ਹੀ ਇਜ਼ ਰਿਫਰਿੰਗ ਟੂ ਇਜ਼ ਕਿ ਜੇ ਰਣਜੀਤ ਸਿੰਘ ਅੱਜ ਖੜਾ ਹੁੰਦਾ, ਜੇ ਸਰਦਾਰ ਵਰਡ ਲਈਏ ਅਸੀਂ, ਤੇ ਉਹਨੇ ਦੇਖਣਾ ਸੀਗਾ ਕਿ ਜਿਨ ਹੂ ਰੀਅਲੀ ਡਿਫੈਂਡਡ ਹਿਜ਼ ਐਮਪਾਇਰ, ਖਾਲਸਾ ਫੌਜ, ਖਾਲਸਾ, ਦ ਸਿੱਖ ਆਰਮੀ, ਦ ਸਿੱਖ ਬਟਾਲੀਅਨ, ਦ ਸਿੱਖਸ ਆਰ ਦ ਵਨਸ ਹੂ ਆਰ ਇਨ ਦ ਲੀਡਰਸ਼ਿਪ ਟੂ ਐਕਚੁਅਲੀ ਡਿਫੈਂਡ ਦ ਪੰਜਾਬ, ਦ ਕਿੰਗਡਮ ਆਫ ਪੰਜਾਬ। ਦੈਨ ਜਿਹੜੀ ਲਾਸਟ ਲਾਈਨ ਹੈਗੀ ਬੈਂਤ ਦੀ, ਉੱਥੇ ਦੱਸ ਰਿਹਾ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਵਟ ਹੀ ਇਜ਼ ਰਿਫਰਿੰਗ ਟੂ ਹੇਅਰ ਇਜ਼ ਕਿ ਐਕਚੁਅਲੀ ਆਲਦੋ ਦੇਰ ਇਜ਼ ਅ ਹੋਲ ਆਫ ਹਿੰਦੁਸਤਾਨ ਔਨ ਵਨ ਸਾਈਡ, ਹਿੰਦ ਹੈਗਾ, ਦੂਸਰੇ ਸਾਈਡ ਪੰਜਾਬ ਹੈਗਾ, ਫਿਰ ਵੀ ਖਾਲਸਾ ਇਜ਼ ਏਬਲ ਟੂ ਡਿਫੀਟ ਹਿੰਦੁਸਤਾਨ ਅੰਡਰ ਦ ਕਮਾਂਡ ਆਫ ਬ੍ਰਿਟਿਸ਼ ਸੋਲਜਰਸ, ਇੰਡੀਅਨਸ ਨੇ, ਆਫਿਸਰਸ ਬ੍ਰਿਟਿਸ਼ ਨੇ, ਫਿਰ ਵੀ ਖਾਲਸੇ ਨੇ ਇਹਨਾਂ ਨੂੰ ਹਰਾਤਾ, ਫਿਰੰਗੀਆਂ ਨੂੰ, ਜਿਨ੍ਹਾਂ ਦੇ ਨਾਲ ਹਿੰਦੁਸਤਾਨੀ ਰਲ ਕੇ ਪੰਜਾਬ ਨੂੰ ਹਰਾਉਣ ਨੂੰ ਲੱਗੇ ਹੋਏ ਸੀ। ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਇਹਦਾ ਮਤਲਬ ਇਹ ਹੈ ਕਿ ਐਕਚੁਅਲੀ ਲੜਾਈ ਵਿੱਚ ਤਾਂ ਸਿੱਖ ਜਿੱਤ ਗਏ ਸੀ, ਖਾਲਸਾ ਜਿੱਤ ਗਿਆ ਸੀਗਾ, ਬਟ ਬਿਕੋਜ਼ ਆਫ ਦ ਟ੍ਰੈਚਰੀਜ਼, ਯੂ ਨੋ, ਦਿਸ ਵੇਅਰ ਦ ਡੋਗਰਾ ਬ੍ਰਦਰਸ ਕਮ ਇਨ ਐਂਡ ਹੀ ਡਿਸਕ੍ਰਾਈਬਸ ਇਨ ਗ੍ਰੇਟ ਡੀਟੇਲ। ਇਨਫੈਕਟ ਇੱਥੇ ਮੈਂ ਇੱਕ ਹੋਰ ਬੁੱਕ ਮੈਂਸ਼ਨ ਕਰਾਂਗਾ, ਉਹ ਪੋਇਟਰੀ ਤਾਂ ਨਹੀਂ ਹੈਗੀ ਬਟ ਬੈਟਲ ਆਫ ਚਿਲੀਆਂ ਵਾਲੇ ਮੇਜਰ ਮੋਇਨ ਦੀ ਲਿਖੀ ਹੋਈ ਆ, ਜੇ ਕਿਸੇ ਨੇ ਡੀਟੇਲ ਸਿੱਖਣ ਲੈਣੇ ਨੇ ਕਿ ਹੋਇਆ ਕੀ ਸੀ ਬਿਟਵੀਨ 39 ਐਂਡ 49, 1839 49, ਉੱਥੋਂ ਡੀਟੇਲ ਲੈ ਸਕਦੇ ਹੋ। ਬਟ ਇੱਥੇ ਜਿਹੜੀ ਮੇਨ ਗੱਲ ਕਰਨ ਵਾਲੀ ਆ ਕਿ ਐਕਚੁਅਲੀ ਜਿਹੜਾ ਦਰਦ ਹੈਗਾ ਪੰਜਾਬ ਦੇ ਰਾਜ ਦੇ ਜਾਣ ਦਾ ਤੇ ਪੰਜਾਬ ਨੂੰ ਡਿਫੈਂਡ ਕਰਨ ਦਾ, ਉਹ ਖਾਲਸੇ ਨੇ ਹੀ ਡਿਫੈਂਡ ਕੀਤਾ ਸੀਗਾ। ਤੇ ਰਣਜੀਤ ਸਿੰਘ ਜੇ ਉਦਣ ਖੜਾ ਹੁੰਦਾ, ਬੈਟਲ ਨੂੰ ਵਿਟਨੈਸ ਕਰ ਰਿਹਾ ਹੁੰਦਾ, ਤਾਂ ਉਹਨੂੰ ਪਤਾ ਲੱਗ ਜਾਣਾ ਸੀ ਕਿ ਜਿਨ੍ਹਾਂ ਨੇ ਉਹਨੂੰ ਟਰਸਟ ਕੀਤਾ, ਜਿਨ੍ਹਾਂ ਨੂੰ ਉਹਨੇ ਜ਼ਿਆਦਾ ਆਪਣੀ ਰਿਸਪੋਂਸਿਬਿਲਿਟੀਜ਼ ਦਿੱਤੀਆਂ ਸੀ ਰਾਜ ਸੰਭਾਲਣ ਦੀਆਂ, ਉਹਨਾਂ ਨੇ ਪੰਜਾਬ ਨੂੰ ਡਿਫੈਂਡ ਨਹੀਂ ਕੀਤਾ, ਸਿਰਫ ਖਾਲਸੇ ਨੇ ਡਿਫੈਂਡ ਕੀਤਾ। ਇਹ ਇੱਕ ਬਹੁਤ ਵਧੀਆ, ਆਈ ਆਲਸੋ ਲਾਈਕ ਟੂ ਪ੍ਰੈਜੈਂਟ ਕਿ ਮੈਨੂੰ ਇੱਥੇ ਐਂ ਲੱਗਦਾ ਕਿ ਜਿਹੜਾ ਪੰਜਾਬ ਦਾ ਤੇ ਸਿੱਖਾਂ ਦਾ ਪੇਨ ਹੈਗਾ, ਉਹ ਸਿੱਖਾਂ ਨਾਲੋਂ ਵੀ ਬੈਟਰ ਮੁਸਲਮਾਨਾਂ ਨੇ ਕੈਪਚਰ ਕੀਤਾ। ਉਹਦੇ ਵਿੱਚੋਂ ਇੱਕ ਐਗਜ਼ਾਮਪਲ ਇਹ ਸ਼ਾਹ ਮੁਹੰਮਦ ਦਾ ਹੈਗਾ ਉਹਦੇ ਜੰਗਨਾਮੇ ਚੋਂ। ਓਕੇ, ਐਨੀਥਿੰਗ ਔਨ ਜੰਗਨਾਮਾ ਸੋ ਫਾਰ? ਚਲੋ, ਦੈਨ ਆਲ ਗੋ ਟੂ ਦ ਥਰਡ ਸਿਲੈਕਸ਼ਨ। ਵੀਰ ਜੀ, ਦੇਰ ਇਜ਼ ਅ ਫਿਊ ਕੁਐਸਚਨਸ, ਨਾਟ ਸ਼ੋਰ ਦੇ ਆਰ ਕੰਸਰਨਿੰਗ ਦ ਜੰਗਨਾਮਾ, ਬਟ ਵਨ ਕੁਐਸਚਨ ਫਰੋਮ ਕਰਮਜੀਤ ਕੌਰ, ਐਂਡ ਸ਼ੀ ਇਜ਼ ਆਸਕਿੰਗ ਐਨੀ ਨਿਊ ਪੋਇਟਸ ਦੈਟ ਹੈਵ ਕੈਪਚਰਡ ਮੋਰ ਰੀਸੈਂਟ ਇਵੈਂਟਸ ਔਰ ਟ੍ਰਾਈਡ ਟੂ ਥਰੂ ਪੋਇਟਰੀ ਵਿਚ ਮੇ ਬੀ ਨੋਨ ਸਿੱਖ, ਫਾਰ ਐਗਜ਼ਾਮਪਲ। ਉਹ ਮੈਂ ਅੱਗੇ ਜਾ ਕੇ ਗੱਲ ਕਰਾਂਗਾ ਉਹਦੀ, ਬਟ ਗੁੱਡ ਕੁਐਸਚਨ, ਥੈਂਕਸ ਫਾਰ ਆਸਕਿੰਗ। ਉਹਦੇ ਵਿੱਚ ਇੱਕ ਸਿਲੈਕਸ਼ਨ ਮੈਂ ਅੱਜ ਦਿੱਤਾ ਹੈਗਾ ਕਿ 80s ਵਿੱਚ ਅਫਜ਼ਲ ਅਹਿਸਨ ਰੰਧਾਵਾ ਦੀ ਪੋਇਟਰੀ ਹੈਗੀ ਹੈ ਜਿਹਨੇ ਕੈਪਚਰ ਕੀਤੀ ਹੈ। ਐਂਡ ਬਾਏ ਦ ਵੇ, ਜਿਹੜੀ ਮੈਂ ਅੱਜ ਪ੍ਰੈਜੈਂਟ ਕਰ ਰਿਹਾ, ਇਹ ਸਾਰੇ ਸਿੱਖ ਨਹੀਂ ਹੈਗੇ ਨੇ, ਇਹਦੇ ਵਿੱਚ ਨੋਨ ਸਿੱਖਸ ਵੀ ਆਉਣਗੇ, ਬਟ ਉਹ ਨੋਨ ਸਿੱਖ, ਉਹ ਪੰਜਾਬੀ ਪੋਇਟ ਜਿਨ੍ਹਾਂ ਨੇ ਸਿੱਖ ਹਿਸਟਰੀ ਨੂੰ ਕੈਪਚਰ ਕੀਤਾ ਕਿਸੇ ਲੈਵਲ ਤੇ, ਜਾਂ ਸਿੱਖ ਆਈਡੀਆਜ਼ ਨੂੰ, ਉਹ ਪ੍ਰੈਜੈਂਟ ਕੀਤੇ ਜਾ ਰਹੇ ਨੇ। ਸੋ ਯੈਸ, ਟੁਵਰਡਸ ਦੀ ਐਂਡ ਆਈ ਹੈਵ ਅ ਸੈਂਪਲ ਆਫ ਮੋਸਟ ਰੀਸੈਂਟ, ਮੋਰ ਰੀਸੈਂਟ ਵਨ ਐਸ ਵੈਲ। ਓਕੇ, ਐਨੀ ਅਦਰ ਕੁਐਸਚਨ? ਯੈਸ, ਫਰਮ ਗੁਰਤੇਜ ਸਿੰਘ, ਹੀ ਆਸਕ, ਗੁਰਫਤਿਹ, ਯੂ ਮੈਂਸ਼ਨ ਰਿਸਪੌਂਸ ਟੁਵਰਡਸ ਪੋਇਟਰੀ ਅਮੰਗਸ ਦ ਸਿੱਖਸ ਟੁਡੇ, ਡੂ ਯੂ ਥਿੰਕ ਦ ਓਵਰਆਲ ਗਲੋਬਲ ਟ੍ਰੈਂਡ ਮੂਵਿੰਗ ਅਵੇ ਫਰਮ ਪੋਇਟਰੀ ਇਜ਼ ਆਲਸੋ ਅ ਕੰਟ੍ਰਿਬਿਊਟਿੰਗ ਫੈਕਟਰ? I mean, you know, it's these kind of things. Thanks for asking that, Gurtej Singh. I think he's from New Zealand, staying up late and hearing this orally. I don't know exactly the time difference. But, you know, I don't know if I fully buy that the trend is moving away from poetry. Poetry, the jada style hega, oda lehza hega, oda genre hega, o change honda rehnda. Ajkal spoken word ta bahut common hega. Spoken word is a form of poetry. ਅੱਜ ਕੱਲ ਜਿਹੜੇ ਸੈਕੰਡ ਜਨਰੇਸ਼ਨ ਯੂਥ, ਸਿੱਖ ਯੂਥ ਡਾਇਸਪੋਰਾ ਵਿੱਚ ਬੈਠੇ ਨੇ, ਉਹ ਸਪੋਕਨ ਵਰਡ ਬਹੁਤ ਯੂਜ਼ ਕਰ ਰਹੇ ਨੇ। ਸੋ ਪੋਇਟਰੀ, ਜੇ ਤੁਸੀਂ ਯੂਟਿਊਬ ਤੇ ਜਾ ਕੇ ਵੀ ਦੇਖੋ, ਅਮੈਰੀਕਾ ਵਿੱਚ ਜਿਹੜੀਆਂ ਚੀਜ਼ਾਂ ਨੇ, ਜਾਂ ਇੰਗਲੈਂਡ ਵਿੱਚ, ਜਾਂ ਇੰਡੀਆ ਦੇ ਵਿੱਚ ਵੀ, ਕਿੰਨੇ ਹੀ ਆਪਣੇ ਆਪਣੇ ਤਰੀਕਿਆਂ ਨਾਲ ਪੋਇਟਰੀ ਦਾ ਪਰਪਜ਼ ਹੈ, ਜਿਹੜੀ ਗੱਲ ਐਨਾਲਿਟੀਕਲੀ ਨਹੀਂ ਹੋ ਸਕਦੀ, ਉਹ ਪੋਇਟਰੀ ਵਿੱਚ ਹੋ ਜਾਂਦੀ ਹੈ। ਸਿੱਖ ਇੰਪਲਸਿਸ ਵੀ ਇਹਦੇ ਵਿੱਚ ਨੇ। ਸੋ ਮੈਨੂੰ ਤਾਂ ਐਂ ਲੱਗਦਾ ਕਿ ਐਕਚੁਅਲੀ ਨਿਕਲ ਰਹੀਆਂ ਨੇ ਬਾਹਰ ਬੜੀਆਂ ਪੋਇਟਰੀ ਦੀਆਂ ਡਿਫਰੈਂਟ ਡਿਮੈਂਸ਼ਨਸ, ਤੇ ਉਹ ਤਹਿਾਂ ਵਿੱਚੋਂ ਅਸੀਂ ਸਿੱਖੀ ਨੂੰ ਤੇ ਪੰਜਾਬ ਦੇ ਇਸ਼ੂਜ਼ ਨੂੰ ਕਿਵੇਂ ਸਮਝਣਾ, ਸਾਨੂੰ ਉਹਨੂੰ ਉਭਾਰਨ ਦੀ ਲੋੜ ਆ। ਐਨੀਥਿੰਗ ਐਲਸ? देयर इज अ क्वेश्चन फ्रॉम हरप्रीत सिंह, ही हैज अ कमेंट एक्चुअली एंड आई एम आस्किंग हिम इफ ही वांट्स टू आस्क द क्वेश्चन हिमसेल्फ और नॉट। ओके हरप्रीत, आई एम गोना अनम्यूट यू रियल क्विक, यू आर अनम्यूटेड, गो अहेड।
Wajir Khan, sorry, just a quick comment. I think it's worth mentioning that jehdi gall hai Punjab te Hind di, eh gall badi purani hai. Eh Shah Muhammad to shuru nahi hundi. Mere hisab naal eh agar assi Nizamuddin Auliya nu vekhiye, who is the murid of Sheikh Farid, he talks about his interactions with Ajodhan, and he mentions Ajodhan being outside of Punjab. And then, obviously, much later in 1766, Waris Shah in his Heer talks about the battle between Punjab and Hind. Metaphorically, you know, he's describing the eyes of Heer, and he says, Surma Naina di Taarij Pabreya, Chadeya Hind te Katak Punjab da ji, that the Surma or the Kurilium danced in Heer's eyes as if the armies of Punjab had attacked Hind. So I think it's worth noting that for Punjabi Muslims, this Punjabi nationalism had formed much earlier than Shah Muhammad, and Shah Muhammad obviously captures it really well in this war. And the other point I wanted to make was that in this Jangnama, we've got Shah Muhammad describing the collaboration between the British and the Purbiyas who were accompanying the British army. So I think that's what he's really pointing to here. Yeah, appreciate that. Thanks a lot, Harpreet. We got several other people. I'm noticing Peshawara Singh Tillon is here as well. He's a poet himself. So feel free to jump in and add more to it. ਇਹ ਗੱਲ ਬਿਲਕੁਲ ਠੀਕ ਹੈ ਜਿਹੜੀਆਂ ਹੁਣ ਦੱਸੀਆਂ ਗਈਆਂ ਨੇ ਕਿ ਥੈਂਕਸ ਫਾਰ ਐਡਿੰਗ ਟੂ ਦ ਡਿਸਕਸ਼ਨ ਗ੍ਰੇਟ ਥੈਂਕ ਯੂ ਹਰਪ੍ਰੀਤ ਆਮ ਗੋਇੰ ਟੂ ਓਪਨ ਅਪ ਦ ਮਾਈਕ ਰੀਅਲ ਕੁਇਕ ਫਾਰ ਵਿਪੁ ਦਮਨ ਸਿੰਘ ਹੂ ਇਜ਼ ਐਕਚੁਅਲੀ ਫਰਮ ਟੈਕਸਸ ਗਿਵ ਮੀ ਵਨ ਮੋਮੈਂਟ ਓਕੇ ਵਿਪੁ ਦਮਨ ਯੂ ਆਰ Thank you very much, Vajik Khalsa, Vajik Fateh. A very quick question. In the last couplet, it says, Shah Muhammad ik sarkar bajo. So here, ik sarkar bajo, what does it mean? Without what sarkar? Is this mean without leadership? Or what does that sarkar bajo mean here? Sure. Ohi gal aa rahi hai, written style jada hai ga, poetry da ode vichon jada generally accepted view hai ki ithe gal hai gi. Other than this, so we will say ek sarkar majo, other than the sarkar. So sarkar te sardar word di main pehla thodi description ditti si, so it's referring to either the Ranjit Singh, jaisi sardar word use karde hain, it's referring to sarkar e khalsa, if you want to go with the word sarkar. So essentially saying ki tere alawa aur baki sariyan cheezan eh ne jehdiyan dekhan nu mil rahiyan ne, faujan jit ke ant nu haariyan ne. So does it mean that the Sarkare Khalsa was not there, that without the Sarkare Khalsa for jatiya har gaya nahi, or nahi eh jime aapna keha janda na, again other people can mention jinna da hor experience Punjabi poetry de naal, but eh jime aapna kehna kise te vaare jana ya sacrifice onto you, that kind of thing, ki tere te vaar jaan wale sirf ehi sige jehde is vele lade ne, basically khalsa jehde ne. Okay. Thank you. Okay. All right. We'll move to the next one, and if we can hold more questions till next one. Ithe main introduce kar raha Allah Yar Khan Jogi. And by the way, kai innu likhde ne Jogi Allah Yar Khan, so I don't want to get into that discussion. In fact, inna de bare sanu bada detail vi nahi pata. Keha janda ki late 1800s vich sige te I know 1830s tikkar, sorry, na jehdi 1930s tikkar actually. ਤਾਂ ਇਹ ਪੋਮਸ ਸੁਣਾਉਂਦੇ ਵੀ ਰਹੇ ਨੇ ਪਾਕਿਸਤਾਨ ਸਾਈਡ ਤੇ, ਬਟ ਬੇਸਿਕਲੀ ਹੀ ਇਜ਼ ਅ ਮੁਸਲਿਮ ਗਾਏ ਹੂ ਵਾਜ਼ ਰਿਟਨ, ਜਿਹੜੀ ਪਹਿਲੀ ਵਾਰ ਇਹਨਾਂ ਦੀ ਰਾਈਟਿੰਗ ਸਰਫੇਸਡ ਇਨ 1913 ਵਿਚ ਇਜ਼ ਗੰਜੇ ਸ਼ਹੀਦਾਂ. ਛੋਟੇ ਸਾਹਿਬਜ਼ਾਦਿਆਂ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਇਹਨਾਂ ਨੇ ਬੜੇ ਬਿਊਟੀਫੁਲੀ ਡਿਸਕ੍ਰਾਈਬ ਕੀਤਾ. ਆਈ ਹੈਵ ਐਕਚੁਅਲੀ ਹਰ ਕੇਮ ਅਕ੍ਰੋਸ ਹਿਮ ਵਾਈਲ ਲਿਵਿੰਗ ਇਨ ਝਾਂਸੀ ਐਟ ਏਅਰ ਆਈ ਵਾਜ਼ 10 ਈਅਰਸ ਓਲਡ ਐਂਡ ਸਮਬਡੀ ਮੈਂਸ਼ਨਡ, ਬੜੀ ਫੇਮਸ ਉਹਨਾਂ ਦੀ ਇੱਕ ਲਾਈਨ ਆ ਕਿ ਕਰਤਾਰ ਕੀ ਸੌਗੰਧ ਹੈ ਨਾਨਕ ਕੀ ਕਸਮ ਹੈ ਜਿਤਨੀ ਵੀ ਹੋ ਗੋਬਿੰਦ ਕੀ ਤਾਰੀਫ ਵੋ ਕਮ. ਇਹਨਾਂ ਦੇ ਬਾਰੇ ਉਹ ਕਿਹਾ ਜਾਂਦਾ ਕਿ ਇਹਨਾਂ ਨੇ ਕਿਹਾ ਸੀਗਾ ਕਿ ਅਗਰ ਨਾ ਹੋਤੇ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ. ਬਟ ਵਨ ਆਫ ਦ ਲਾਈਨਸ ਵਿਚ ਇਜ਼ ਮਾਈ ਫੇਵਰੇਟ ਇਜ਼ ਕਿ ਤੀਰਥ ਧਰ ਤੀਰਥ ਹੈ ਧਰਤੀ ਪੇ ਦੋ ਏਕ ਚਮਕੌਰ ਏਕ ਸਰਹਿੰਦ. ਨਾਉ ਹੀ ਇਜ਼ ਬੇਸਿਕਲੀ
as I understood it, ki oh chote sahibzadeyan te vadde sahibzadeyan kalon inne jyada qurban ja rahe ne unna di life chon unna de responses ton unna di kis level di parvarish hoi honi hai us ton that he is madly in love with Guru Gobind Singh and how chote sahibzade got trained and the role of mata gujri in all this, and that's what he has captured. In fact, he captured it so well ki jadon reh rahe sige inna de naal bade loki lokan de gile te ਕਾਜ਼ੀ ਇਹਨਾਂ ਕੋਲ ਆ ਕੇ ਕਹਿੰਦੇ ਸੀ ਤੂੰ ਕੀ ਕਰੀ ਜਾਂਦਾ ਹੈਗਾ ਤੂੰ ਤਾਂ ਕਾਫਰਾਂ ਦੀਆਂ ਗੱਲਾਂ ਕਰ ਰਿਹਾ ਐਂਡ ਹੀ ਵਾਸ ਬੇਸਿਕਲੀ ਕਿ ਫਿਰ ਉਹੀ ਕਾਫਰ ਠੀਕ ਹੈ ਮੈਨੂੰ ਮੈਂ ਤਾਂ ਗੁਰੂ ਗੋਬਿੰਦ ਸਿੰਘ ਵਾਲੇ ਕਾਫਰ ਹੀ ਮੈਨੂੰ ਵਧੀਆ ਲੱਗਦਾ ਹਿਸ ਪੁਆਇੰਟ ਇਜ਼ ਕਿ ਹੀ ਹੈਡ ਅ ਪ੍ਰੋਫਾਉਂਡ ਇੰਪੈਕਟ ਇਨ ਹਿਸ ਪਰਸਨਲ ਲਾਈਫ ਬੇਸਡ ਔਨ ਦ ਲਾਈਫ ਆਫ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਉਹਦੇ ਚੋਂ ਮੈਂ ਇੱਕ ਸਿਲੈਕਸ਼ਨ ਜਿਹੜਾ ਮੈਨੂੰ ਬਹੁਤ ਹੀ ਵਧੀਆ ਲੱਗਦਾ ਹੈਗਾ ਉਹ ਮੈਂ ਆਪਣੇ ਨਾਲ ਸ਼ੇਅਰ ਕਰ ਰਿਹਾ ਇਨਫੈਕਟ ਮੈਂ ਜੋਧਾ ਸਿੰਘ ਤੇ ਗਨੀ ਕੌਰ ਮੇਰੇ 5 and 2.5 ਈਅਰਸ ਹੈਗੇ ਨੇ ਉਹਨਾਂ ਦੋਨਾਂ ਨੂੰ ਇਹ ਚਾਰ ਲਾਈਨਾਂ ਯਾਦ ਹੋ ਗਈਆਂ ਨੇ ਹੁਣ ਗਨੀ ਨੇ ਮੈਨੂੰ ਪਿਛਲੇ ਹਫ਼ਤੇ ਹੀ ਇਹ ਸਾਰੀ ਸੁਣਾਈ ਆ ਮੇਰੇ ਖਿਆਲ ਚ ਇਹ ਇੱਕ ਇੰਟਰਸਟਿੰਗ ਪਰਸਪੈਕਟਿਵ ਹੈਗਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਆਪਾਂ ਪਹਿਲਾਂ ਇਹਨੂੰ ਪੜ੍ਹ ਲੈਂਦੇ ਹਾਂ ਕਈ ਥਾਵਾਂ ਤੇ ਮੈਂ ਇਹਦਾ ਜ਼ਿਕਰ ਵੀ ਕੀਤਾ ਹੈ ਸ਼ਹੀਦਾਨ ਏ ਵਫਾ ਵਿੱਚ ਇਹ ਮਿਲਦਾ ਹੈਗਾ ਲਿਖਿਆ ਹੋਇਆ ਹਮ ਜਾਨ ਦੇ ਕੇ ਔਰੋਂ ਕੀ ਜਾਨੇ ਬਚਾ ਚਲੇ ਸਿੱਖੀ ਕੀ ਨੀਂਵ ਹਮ ਹੈ ਸਰੋਂ ਪਰ ਉਠਾ ਚਲੇ ਗੁਰਿਆਈ ਕਾ ਹੈ ਕਿੱਸਾ ਜਹਾਂ ਮੈਂ ਬਣਾ ਚਲੇ ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ ਗੱਦੀ ਸੇ ਤਾਜੋ ਤਖਤ ਬਸ ਸਭ ਕੌਮ ਪਾਏਗੀ ਦੁਨੀਆਂ ਸੇ ਜ਼ਾਲਮੋ ਕਾ ਨਿਸ਼ਾਂ ਤੱਕ ਮਿਟਾਏਗੀ ਨਾ ਆਪਾਂ ਕਹਿੰਦੇ ਹਾਂ ਕਿ ਛੋਟੇ ਸਾਹਿਬਜ਼ਾਦੇ ਦੀ ਸ਼ਹਾਦਤ ਕਰ ਦਿੱਤੀ ਗਈ ਉਹਨਾਂ ਨੂੰ ਮਾਰ ਦਿੱਤਾ ਗਿਆ ਉਹਨਾਂ ਨੂੰ ਕੱਚੀ ਕੰਧ ਵਿਚਣ ਦਿੱਤਾ ਗਿਆ ਬਟ ਇਹਦਾ ਪਰਸਪੈਕਟਿਵ ਕੁਛ ਹੋਰ ਹੈ ਇਹਦੀ ਜਿਹੜੀ ਆਪਾਂ ਦ੍ਰਿਸ਼ਟ ਕਹਾਂਗੇ ਜਿਹੜਾ ਤਰੀਕਾ ਹੈ ਪ੍ਰਜੈਂਟ ਕਰਨ ਦਾ ਉਹ ਬੜਾ ਹੀ ਵਧੀਆ ਹੈਗਾ ਬੜਾ ਖੂਬਸੂਰਤ ਹੈਗਾ ਉਹ ਕਹਿੰਦਾ ਅਸੀਂ ਸਾਨੂੰ ਮਾਰਿਆ ਨਹੀਂ ਜਾ ਰਿਹਾ ਸਾਡੇ ਅਸੀਂ ਤਾਂ ਫਾਊਂਡੇਸ਼ਨ ਪੱਕੀ ਕਰਨ ਲਈ ਆਏ ਹਾਂ ਸਿੱਖੀ ਦੀ ਫਾਊਂਡੇਸ਼ਨ ਪੱਕੀ ਕੀਤੀ ਜਾ ਰਹੀ ਹੈ ਉਹ ਕਹਿ ਰਹੇ ਹਾਂ ਕਿ ਇਹ ਤਾਂ ਇੱਕ ਪੌਦਾ ਲਾਇਆ ਜਾ ਰਿਹਾ ਸਿੰਘਾਂ ਦੀ ਸਲਤਨਤ ਦਾ ਰਿਮੈਂਬਰ ਦਿਸ ਇਜ਼ ਮਾਈਟ ਬੀ ਅ ਫੋਰਸ਼ੈਡੋਇੰਗ ਕਿ ਜਦ ਰਣਜੀਤ ਸਿੰਘ ਦਾ ਰਾਜ ਆਇਆ ਤਾਂ ਉਸ ਤੋਂ ਬਾਅਦ ਦੀਆਂ ਜਾਂ ਮਿਸਲਾਂ ਦੀਆਂ ਗੱਲਾਂ ਨੇ ਬਟ ਪੁਆਇੰਟ ਇਜ਼ ਕਿ ਉਹ ਕਹਿ ਰਹੇ ਨੇ ਅਸੀਂ ਤਾਂ ਇੱਕ ਪੌਦਾ ਲਾਇਆ ਹੈਗਾ ਇੱਕ ਪਲਾਂਟ ਕੀਤਾ ਜਾ ਰਿਹਾ ਜਿਹਦੇ ਨਾਲ ਸਿੱਖਾਂ ਦਾ ਰਾਜ ਕਾਇਮ ਰਹੂਗਾ ਤੇ ਰਾਜ ਕਿਸ ਕੰਮ ਲਈ ਕਾਇਮ ਰਹੂ ਉਹਦੀ ਬੰਦਾ ਬੜਾ ਕਲੀਅਰਲੀ ਲੱਗਦਾ ਕਿਉਂਕਿ ਦੁਨੀਆਂ ਸੇ ਜ਼ਾਲਮੋ ਕਾ ਨਿਸ਼ਾਂ ਤੱਕ ਮਿਟਾਏਗੀ ਸਿੱਖਾਂ ਦਾ ਇੱਕੋ ਪਰਪਜ਼ ਹੈ ਪੋਲੀਟੀਕਲ ਪਾਵਰ ਕੈਪਚਰ ਜੇ ਸਿੱਖ ਕਰ ਰਹੇ ਨੇ ਤਾਂ ਜ਼ਾਲਮ ਜਿਹੜੇ ਨੇ ਉਹਨਾਂ ਨੂੰ ਖਤਮ ਕਰਨ ਲਈ ਕਰ ਰਹੇ ਨੇ ਸੋ ਦਿਸ ਆਈਡੀਆ ਕਿ ਉਹਨਾਂ ਨੂੰ ਮਾਰਿਆ ਨਹੀਂ ਜਾ ਰਿਹਾ ਉਹ ਇੱਕ ਨੀਂਹ ਪੱਕੀ ਕਰ ਰਹੇ ਨੇ ਜਿਹੜੀ ਨੀਂਹ ਅਸੀਂ ਗੁਰਬਾਣੀ ਦੇ ਐਂਗਲ ਨਾਲ ਵੀ ਇਹਨੂੰ ਕੰਟਰਾਸਟ ਕਰ ਸਕਦੇ ਹਾਂ ਸੱਤੇ ਬਲਵੰਡ ਦੀ ਵਾਰ ਚੋਂ ਜਿੱਥੇ ਉਹਨਾਂ ਨੇ ਲਿਖਿਆ ਨਾਨਕ ਰਾਜ ਚਲਾਇਆ ਸੱਚਕੋਟ ਸਤਾਣੀ ਨੀਂਵ ਦੇ ਉੱਥੇ ਵੀ ਨੀਂਵ ਦੀ ਸੱਚ ਦੀ ਧਰੀ ਆ ਇੱਥੇ ਅੱਲਾ ਯਾਰ ਖਾਂ ਜੋਗੀ ਕਹਿ ਰਿਹਾ ਇੱਥੇ ਛੋਟੇ ਸਾਹਿਬਜ਼ਾਦੇ ਆਪਣੀ ਲਾਈਫ ਦੇ ਨਾਲ ਨੀਂਹ ਭਰ ਰਹੇ ਨੇ ਸਿੰਘੋਂ ਕੀ ਸਲਤਨਤ ਕਾ ਹੈ ਪੌਦਾ ਲਗਾ ਚਲੇ ਕਿ ਸਿੱਖਾਂ ਦਾ ਜਿਹੜਾ ਕਿੰਗਡਮ ਆ ਉਹਨਾਂ ਦਾ ਰਾਈਟ ਟੂ ਰੂਲ ਹੈਗਾ ਜਿਹੜਾ ਉਸ ਤੋਂ ਬਾਅਦ ਵਾਲੀਆਂ 100 ਈਅਰਸ ਪਲੱਸ ਦੇ ਵਿੱਚ ਸਾਨੂੰ ਬੜਾ ਕਲੀਅਰਲੀ ਨਜ਼ਰ ਆ ਰਿਹਾ ਹੈਗਾ ਇਹ ਉਹਦੀ ਡਿਸਕ੍ਰਿਪਸ਼ਨ ਦਿੱਤੀ ਜਾ ਰਹੀ ਆ ਸ਼ਹੀਦਾਨ ਏ ਵਫਾ ਮੈਂ ਬੜਾ ਹਾਈਲੀ ਰੈਕਮੈਂਡ ਕਰਦਾ ਇਸ ਕਿਤਾਬ ਨੂੰ ਪੰਜਾਬੀ ਭਾਸ਼ਾ ਵਿਭਾਗ ਨੇ ਛਾਪੀ ਹੋਈ ਹੈ ਗੁਰਮੁਖੀ ਸਕ੍ਰਿਪਟ ਵਿੱਚ ਮਿਲ ਜਾਂਦੀ ਹੈ ਜਰੂਰ ਇਹਨੂੰ ਲਾਓ ਤੇ ਪੜ੍ਹ ਕੇ ਦੇਖੋ ਰੋਂਗਟੇ ਖੜੇ ਹੋ ਜਾਂਦੇ ਆ ਜਦ ਉਹ ਡਿਸਕ੍ਰਾਈਬ ਕਰਦੇ ਨੇ ਕਿਹੜੇ ਤਰੀਕਿਆਂ ਨਾਲ ਛੋਟੇ ਸਾਹਿਬਜ਼ਾਦੇ ਤੇ ਵੱਡੇ ਚਮਕੌਰ ਦਾ ਸਾਕਾ ਜਿਹੜਾ ਹੈਗਾ ਤੇ ਸਰਹੰਦ ਦਾ ਸਾਕਾ ਇਹ ਇੱਕ ਨੈਗੇਟਿਵ ਦੀ ਥਾਂ ਇੱਕ ਇੰਸਪੀਰੇਸ਼ਨਲ ਲੈਵਲ ਤੇ ਇੱਕ ਪਿਆਰ ਤੇ ਪੇਨ ਦੋਨੋਂ ਚੀਜ਼ਾਂ ਉਹਦੇ ਚ ਇੱਕੋ ਟਾਈਮ ਤੇ ਨਜ਼ਰ ਆਉਂਦੀਆਂ ਨੇ ਇਹ ਇਸ ਕਿਸਮ ਦੀ ਪੋਇਟਰੀ ਹੈਗੀ ਆ ਐਨੀਥਿੰਗ ਔਨ ਦਿਸ ਓਕੇ ਆਲ ਕਵਰ ਮੇ ਬੀ ਵਨ ਮੋਰ ਦੈਨ ਲੈਟ ਮੀ ਕਮ ਟੂ ਪ੍ਰੋਫੈਸਰ ਪੂਰਨ ਸਿੰਘ ਨਾਲ ਪ੍ਰੋਫੈਸਰ ਪੂਰਨ ਸਿੰਘ ਨਾਲ ਜਿਹੜੇ ਤੁਸੀਂ ਮੈਨੂੰ ਜਾਣਦੇ ਹੋ ਤੁਹਾਨੂੰ ਪਤਾ ਮੈਂ ਤਾਂ ਉਹਨਾਂ ਨੂੰ ਆਮ ਕੋਟ ਕਰਦਾ ਹੈਗਾ ਪੋਇਟ ਵੀ ਸੀ ਸਾਇੰਟਿਸਟ ਵੀ ਸੀ ਇਹਨਾਂ ਦੀਆਂ ਰਾਈਟਿੰਗਸ ਪ੍ਰਾਇਮਰੀਲੀ ਇੰਗਲਿਸ਼ ਵਿੱਚ ਨੇ ਬਟ ਇਹਨਾਂ ਦੀਆਂ 3 ਰਾਈਟਿੰਗਸ ਕਲੈਕਸ਼ਨਸ ਖੁੱਲੀ ਕਵਿਤਾ ਹੀ ਵਾਸ ਵਾਲਟ ਵਿਟਮਿਨਿਸ਼ ਇਨ ਦੈਟ ਸੈਂਸ ਹੀ ਰੋਟ ਇਨ ਦਾ ਓਪਨ ਸਟਾਈਲ ਓਪਨ ਵਰਡਸ ਐਂਡ 3 ਬੁੱਕਸ ਹੀ ਹੈਜ਼ ਇਨ ਪੰਜਾਬੀ ਬਾਕੀ ਸਾਰੀਆਂ ਇਹਨਾਂ ਦੀ ਅੰਗਰੇਜ਼ੀ ਚ ਹੀ ਨੇ ਉਹ ਖੁੱਲੇ ਮੈਦਾਨ ਖੁੱਲੇ ਘੁੰਡ ਤੇ ਤੀਸਰੀ ਮੈਨੂੰ ਭੁੱਲ ਰਹੀ ਹੈ ਇਸ ਵੇਲੇ ਉਹਨਾਂ ਚੋਂ ਉਹਨਾਂ ਦੀਆਂ ਇੱਕ ਕਵਿਤਾ ਮੈਂ ਇਹਦੇ ਚ ਲਈ ਹੈਗੀ ਜਿਹੜੀ ਪੰਜਾਬ ਤੇ ਸਿੱਖਾਂ ਦੇ ਮੇਲ ਦੀ ਗੱਲ ਕਰਦੀ ਹੈ ਮੋਸਟਲੀ ਇਹਨਾਂ ਦੀ ਪੋਲੀਟੀਕਲ ਰਾਈਟਿੰਗਸ ਵੀ ਹੈਗੀਆਂ ਇਹਨਾਂ ਦੀਆਂ ਪ੍ਰਾਇਮਰੀਲੀ ਸਪਿਰਿਟ ਵਾਲੀਆਂ ਰਾਈਟਿੰਗਸ ਨੇ ਸਿੱਖ ਸਪਿਰਿਟ ਚੋਂ ਅਗੇਨ ਹੀ ਮੋਸਟਲੀ ਲਾਈਕ 15 ਦੇ ਕਰੀਬ ਕਿਤਾਬਾਂ ਇੰਕਲੂਡਿੰਗ ਇੱਕ ਨੋਵਲ ਇੰਗਲਿਸ਼ ਨੇ ਬਟ ਪੰਜਾਬੀ ਵਿੱਚ ਵੀ ਇਹਨਾਂ ਨੇ 3 ਬੁੱਕਸ ਇਹਨਾਂ ਦੀਆਂ ਮਿਲਦੀਆਂ ਨੇ ਉਹਦੇ ਚੋਂ ਦੇਸ਼ ਪਿਆਰ ਪੰਜਾਬ ਮੇਰਾ ਇੱਥੇ ਮੈਂ ਚੱਕ ਰਿਹਾ ਹੈਗਾ ਮੈਂ ਸਾਰੀ ਪੜ੍ਹਦਾ ਹੈਗਾ ਫਿਰ ਮੈਂ 2-3 ਲਾਈਨਾਂ ਤੇ ਸਟ੍ਰੈਸ ਕਰਾਂ ਕਿਉਂਕਿ ਅੱਜ ਕੱਲ੍ਹ ਨਾ ਸਾਨੂੰ ਪੰਜਾਬੀਅਤ ਤੇ ਸਿੱਖੀ ਦੀ ਕੋਈ ਕਹਿੰਦਾ ਮੈਰਿਜ ਹੋਣੀ ਚਾਹੀਦੀ ਹੈ ਕੋਈ ਕਹਿੰਦਾ ਡਿਵੋਰਸ ਹੋਣਾ ਚਾਹੀਦਾ ਕੋਈ ਕਹਿੰਦਾ ਅਸੀਂ ਪੰਜਾਬੀ ਨਹੀਂ ਹਾਂ ਕੋਈ ਕਹਿੰਦਾ ਅਸੀਂ ਸਿੱਖ ਵੀ ਹਾਂ ਪੰਜਾਬੀ ਵੀ ਹਾਂ ਮੈਨੂੰ ਇਹ ਲੱਗਦਾ ਮੈਂ ਪ੍ਰੋਫੈਸਰ ਪੂਰਨ ਸਿੰਘ
ਪੰਜਾਬ ਨੂੰ ਕਿਹੜੀ ਨਿਗਾਹ ਨਾਲ ਦੇਖ ਰਹੇ ਨੇ ਤੇ ਫਿਰ ਸਿੱਖੀ ਦੀ ਰਿਲੇਸ਼ਨਸ਼ਿਪ ਪੰਜਾਬ ਦੇ ਦਰਿਆਵਾਂ ਨਾਲ ਜੋੜ ਕੇ ਸਾਨੂੰ ਇੱਕ ਬੜੇ ਬਿਊਟੀਫੁਲ ਤਰੀਕੇ ਨਾਲ ਦਿਖਾ ਰਹੇ ਨੇ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਇੱਥੇ ਕਹਿੰਦੇ ਖਾੜ ਖਾੜ ਚੱਲਣ ਵਿੱਚ ਮੇਰੇ ਸੁਪਨਿਆਂ ਪੰਜਾਬ ਦੇ ਦਰਿਆ ਦਰਿਆ ਇਜ਼ ਰਿਵਰ ਪਿਆਰ ਅੱਗ ਇਹਨਾਂ ਨੂੰ ਲੱਗੀ ਹੋਈ ਪਿਆਰਾ ਜਪ ਸਾਹਿਬ ਗਾਉਂਦੇ ਠੰਡੇ ਤੂੰ ਠਾਰ ਦੇ ਪਿਆਰ ਦੇ ਇੱਥੇ ਬਾਬੇ ਦੇ ਸ਼ਬਦ ਨੇ ਪੱਥਰਾਂ ਨੂੰ ਪਿਘਲਾਇਆ ਮਰਦਾਨੇ ਦੀ ਰਬਾਬ ਵੱਜੀ ਪਰਬਤਾਂ ਸਲਾਮ ਕੀਤਾ ਬੂਟਾ ਬੂਟਾ ਵਜਦ ਵਿੱਚ ਨੱਚਿਆ ਪੰਜਾਬ ਦੀ ਮਿੱਟੀ ਦਾ ਜ਼ਰਾ ਜ਼ਰਾ ਕੰਬਿਆ ਪਿਆਰ ਵਿੱਚ ਉਸੇ ਇਲਾਹੀ ਸੁਰ ਵਿੱਚ ਦਰਿਆ ਪਏ ਵਗਦੇ ਇਹ ਨਵੇਂ ਸਜਰੇ ਬਰਫਾਨੀ ਦਰਿਆਵਾਂ ਦਾ ਦੇਸ਼ ਹੈ ਦਰਿਆ ਹੋ ਰਹਿਣਾ ਦਰਿਆ ਹੋ ਜੀਣਾ ਇੱਥੇ ਇਹ ਸਤਿਗੁਰਾਂ ਦਾ ਆਦੇਸ਼ ਹੈ ਦਰਿਆਵਾਂ ਵਾਲੇ ਮੇਲੇ ਇੱਥੇ ਦਰਿਆਵਾਂ ਵਾਲੇ ਵਿਛੋੜੇ ਡੂੰਘੇ ਤੇ ਲੰਮੇ ਸਾਰੇ ਵੱਡੇ ਵੱਡੇ ਦਰਦੇ ਓ ਇੱਥੇ ਖੁੱਲ੍ਹ ਦਾ ਮੈਦਾਨ ਹੈ ਇੱਥੇ ਪਿਆਰ ਦੇ ਹੜਾਂ ਦਾ ਆਵੇਸ਼ ਹੈ। ਨਾਓ ਯੂ ਨੋ ਪੰਜਾਬ ਦਾ ਨਾਂ ਹੀ ਦਰਿਆਵਾਂ ਤੇ ਪਿਆ ਅੱਜ ਦੇ ਦਰਿਆਵਾਂ ਦਾ ਹਾਲ ਤੁਹਾਨੂੰ ਪਤਾ ਹੈਗਾ ਕਿ ਰੀਜਨਲੀ ਤਾਂ ਪੰਜ ਹੈਗੇ ਨੇ ਢਾਈ ਤਿੰਨ ਇੱਧਰ ਨੇ ਢਾਈ ਤਿੰਨ ਉੱਧਰ ਨੇ ਤੁਹਾਨੂੰ ਉਹਨਾਂ ਦਾ ਹਾਲ ਵੀ ਪਤਾ ਜੀਓਗ੍ਰਾਫਿਕਲੀ ਕੀ ਹੋਇਆ ਇੱਥੇ ਉਹ ਵਿਸ਼ਾਲ ਰੂਪ ਵਿੱਚ ਵੱਡੇ ਰੂਪ ਵਿੱਚ ਪੰਜਾਬ ਦੇ ਦਰਿਆਵਾਂ ਦੀ ਗੱਲ ਕਰ ਰਹੇ ਨੇ ਐਂਡ ਦ ਟੂ ਲਾਈਨਸ ਆਈ ਵਾਂਟ ਟੂ ਫੋਕਸ ਔਨ ਯੂ ਕੈਨ ਸੀ ਜਿਹੜਾ ਸਿੰਬਲਿਜ਼ਮ ਚੱਲ ਰਿਹਾ ਮਰਦਾਨੇ ਦਾ ਜਪਜੀ ਸਾਹਿਬ ਦਾ ਤੇ ਕਿਹੜਾ ਕਿਸ ਚੀਜ਼ ਨੂੰ ਸਲਾਮ ਕਰ ਰਿਹਾ ਉਹ ਤਾਂ ਤੁਹਾਨੂੰ ਦਿਖ ਰਿਹਾ ਉਹ ਤਾਂ ਕਹਿੰਦਾ ਮੇਰੇ ਸੁਪਨਿਆਂ ਵਿੱਚ ਵੀ ਇਵਨ ਇਨ ਮਾਈ ਡ੍ਰੀਮਸ ਆਈ ਕੈਨ ਹੀਅਰ ਹਾਊ ਦ ਰਿਵਰਸ ਆਫ ਪੰਜਾਬ ਆਰ ਫਲੋਇੰਗ ਬਟ ਵਟ ਆਈ ਵਾਂਟ ਟੂ ਬ੍ਰਿੰਗ ਇਟ ਟੂ ਇਜ਼ ਦਰਿਆ ਹੋ ਰਹਿਣਾ ਜਿਹੜਾ ਹਾਈਲਾਈਟ ਕੀਤੀਆਂ ਹੋਈਆਂ ਦੋ ਲਾਈਨਾਂ ਦਰਿਆ ਹੋ ਰਹਿਣਾ ਦਰਿਆ ਹੋ ਜੀਣਾ ਇੱਥੇ ਇਹ ਸਤਿਗੁਰਾਂ ਦਾ ਆਦੇਸ਼ ਹੈ ਕਹਿੰਦੇ ਗੁਰੂ ਸਾਹਿਬ ਨੇ ਤਾਂ ਇੱਥੇ ਆ ਕੇ ਦ ਗੁਰੂਜ਼ ਬੇਸਿਕਲੀ ਰੈਕਮੈਂਡਡ ਦਿਸ ਲਾਈਫ ਸਟਾਈਲ ਫੋਰ ਅਸ ਟੂ ਬਿਕਮ ਲਾਈਕ ਅ ਰਿਵਰ ਚੌੜੇ ਹੋ ਜਾਓ ਦਰਿਆ ਵਾਂਗੂ ਵਾਈਡ ਡੈਪਥਫੁਲ ਦ ਮੋਰ ਵਾਈਡ ਐਂਡ ਡੈਪਥ ਦ ਰਿਵਰ ਇਜ਼ ਡੀਪ ਦ ਰਿਵਰ ਇਜ਼ ਦ ਮੋਰ ਕੁਆਇਟਰ ਐਂਡ ਡੇਂਜਰਸ ਇਟ ਇਜ਼ ਦਿਸ ਇਜ਼ ਅਦਰ ਵੇ ਟੂ ਲੁੱਕ ਐਟ ਇਟ ਜਿਵੇਂ ਗੁਰਬਾਣੀ ਵਿੱਚ ਆਉਂਦਾ ਹੈਗਾ ਮਾਝ ਦੀ ਵਾਰ ਦੇ ਵਿੱਚ ਗੁਰੂ ਸਮੁੰਦ ਨਦੀ ਸਭ ਸਿੱਖੀ ਗੁਰੂ ਇਜ਼ ਲਾਈਕ ਦੀ ਓਸ਼ਨ ਐਂਡ ਦ ਸਿੱਖਸ ਨੀਡ ਟੂ ਬਿਕਮ ਲਾਈਕ ਦ ਰਿਵਰਸ ਇੱਥੇ ਉਹ ਦੱਸ ਰਿਹਾ ਦਰਿਆਵਾਂ ਵਾਲੇ ਮੇਥੇ ਮੇਲੇ ਇੱਥੇ ਦਰਿਆਵਾਂ ਵਾਲੇ ਵਿਛੋੜੇ ਅਸੈਂਸ਼ਲੀ ਸਿੱਖਾਂ ਨੂੰ ਜਦ ਪੰਜਾਬ ਵਿੱਚ ਪੰਜਾਬ ਦੇ ਐਂਗਲ ਦੱਸ ਰਿਹਾ ਦਰਿਆਵਾਂ ਦੇ ਸਿੰਬਲਿਜ਼ਮ ਤੋਂ ਸਾਨੂੰ ਬਣਾਇਆ ਸੀਗਾ ਵੈਰੀ ਓਪਨ ਵਿਸ਼ਾਲ ਕਰਤਾ ਸੀ ਵੈਰੀ ਵਾਈਡ ਜਿਹੜੇ ਵਾਲਟ ਵਿਟਮਨ ਦੇ ਸ਼ਾਇਰੀ ਹੈ ਨਾ ਡੂ ਆਈ ਕੰਟਰਡਿਕਟ ਮਾਈਸੈਲਫ ਵੈਲ ਦੈਨ ਆਈ ਕੰਟਰਡਿਕਟ ਮਾਈਸੈਲਫ ਬਿਕੋਜ਼ ਆਈ ਐਮ ਵੈਸਟ ਔਰ ਆਈ ਐਮ ਗ੍ਰੈਂਡ ਆਈ ਥਿੰਕ ਹੀ ਸੇਜ਼ ਦਿਸ ਆਈਡੀਆ ਇਜ਼ ਕਿ ਚੌੜਾ ਹੋ ਜਾਵੇ ਬੰਦਾ ਆਪਣੇ ਆਪ ਨੂੰ ਖੁੱਲਾ ਕਰੋ ਤੰਗ ਦਿਲੀ ਨਾ ਲੈ ਕੇ ਆਓ ਇਨਕਲੂਸਿਵਨੈਸ ਦੀ ਆਈਡੀਆ ਵੱਡੇਪਣ ਦੀ ਨਿਸ਼ਾਨੀਆਂ ਨੇ ਇਹਦੇ ਵਿੱਚ ਜਿਹੜੀ ਸਿੱਖੀ ਤੋਂ ਜਿਹੜੀਆਂ ਗੱਲਾਂ ਆ ਰਹੀਆਂ ਨੇ ਦੇਸ਼ ਪੰਜਾਬ ਦੀਆਂ ਬੜੀਆਂ ਜ਼ਬਰਦਸਤ ਰੂਪ ਵਿੱਚ ਇੱਥੇ ਮਿਲ ਰਹੀਆਂ ਨੇ ਅਗੇਨ ਲੈਟ ਮੀ ਪੌਜ਼ ਅ ਮਿਨਟ ਹੇਅਰ ਟੂ ਸੀ ਇਫ ਦੇਰ ਆਰ ਐਨੀ ਕੁਐਸਚਨਸ ਔਰ ਕਮੈਂਟਸ No questions or comments yet, Virji. Okay. Then I will move to Muhammad Iqbal, popularly known as Allama Iqbal, Dr. Iqbal. Philosopher bhi rahe ne, kav bhi ne, politician bhi ne, two nation theory de bhi initiative inhon ditta janda, Pakistan movement da bhi. I mean, you name it, he has done it. Obviously, South Asia da ek bahut vadda brain hai. ਲਿਟਰੀ ਵਰਕ ਪ੍ਰਾਈਮਰੀਲੀ ਉਰਦੂ ਵਿੱਚ ਹੈਗਾ ਇਹਨਾਂ ਦਾ ਬਾਏ ਦਾ ਵੇ ਜਿਹੜਾ ਇੱਕ ਮੇਜਰ ਰੀਜ਼ਨ ਪਾਪੂਲਰ ਹੋਣ ਦਾ ਸੀ ਅਲੀਗੜ੍ਹ ਵਿੱਚ ਇਹਨਾਂ ਨੇ ਇੱਕ ਲੈਕਚਰ ਦਿੱਤਾ ਸੀ ਔਨ ਦਾ ਕੰਸਟਰਕਸ਼ਨ ਆਫ ਰਿਲੀਜੀਅਸ ਥਾਟ ਇਨ ਇਸਲਾਮ ਵਿੱਚ ਆਈ ਥਿੰਕ ਇਸ ਪੀਐਚਡੀ ਥੀਸਿਸ ਐਜ਼ ਵੈਲ ਸੋ ਬੇਸਿਕਲੀ ਹੀ ਇਜ਼ ਅ ਵੈਲ ਲਰਨਡ ਗਾਏ ਹੀ ਇਜ਼ ਪੋਲੀਟੀਕਲੀ ਐਕਟਿਵ ਗਾਏ ਐਂਡ ਆਈ ਵਾਂਟ ਵੀ ਵਾਂਟ ਟੂ ਆਈ ਵਾਂਟ ਟੂ ਸ਼ੇਅਰ ਵਿਦ ਯੂ ਹਾਊ ਹੀ ਪ੍ਰੈਜ਼ੈਂਟਸ ਗੁਰੂ ਨਾਨਕ ਸਾਹਿਬ ਗੁਰੂ ਨਾਨਕ ਸਾਹਿਬ ਨੇ ਜਦੋਂ ਪ੍ਰੈਜ਼ੈਂਟ ਕਰ ਰਹੇ ਨੇ ਇੱਥੇ ਮੈਂ ਇਹ ਪੂਰੇ ਪੜ੍ਹਦੇ ਨਾਲ ਨਾਨਕ ਕਵਿਤਾ ਹੈਗੀ ਬੰਗੇ ਦਰਾ ਵਿੱਚ ਉਹਦੇ ਵਿੱਚ ਇਹ ਕਹਿ ਰਹੇ ਨੇ ਕੌਮ ਨੇ ਪੈਗਾਮੇ ਗੌਤਮ ਕੀ ਜ਼ਰਾ ਪਰਵਾਹ ਨਾ ਕੀ ਕਦਰ ਪਹਿਚਾਨੀ ਨਾ ਆਪਣੇ ਗੋਹਰੇ ਯਕਦਾਨਾ ਕੀ ਆਹ ਬਦਕਿਸਮਤ ਰਹੇ ਆਵਾਜ਼ ਹੱਕ ਸੇ ਬੇਖਬਰ ਗਾਫਿਲ ਆਪਣੇ ਫਲ ਕੀ ਸ਼ਰੀਨੀ ਸੇ ਹੋਤਾ ਹੈ ਸਜ਼ਰ ਆਸ਼ਕਾਨ ਉਸਨੇ ਕੀਆ ਜੋ ਜ਼ਿੰਦਗੀ ਕਾ ਰਾਜ਼ ਥਾ ਹਿੰਦ ਕੋ ਲੇਕਿਨ ਖਿਆਲੀ ਫਲਸਫੀ ਪਰ ਨਾਸ ਥਾ ਸ਼ਮ ਹੱਕ ਸੇ ਜੋ ਮੁਨੱਵਰ ਹੋ ਯੇ ਵੋ ਮਹਿਫਿਲ ਨਾ ਥੀ ਬਾਰਿਸ਼ ਰਹਿਮਤ ਹੋਈ ਲੇਕਿਨ ਜ਼ਮੀਂ ਕਾਬਿਲ ਨਾ ਥੀ ਆਹ ਸ਼ੂਦਰ ਕੇ ਲੀਏ ਹਿੰਦੁਸਤਾਨ ਗਮ ਖਾਨਾ ਹੈ ਦਰਦ ਇਨਸਾਨੀ ਸੇ ਇਸ ਬਸਤੀ ਕਾ ਦਿਲ ਬੇਗਾਨਾ ਹੈ
ब्रह्मन शरशार है अब तक मैं पिंडार में, शमय गौतम जल रही है महफिले अग्यार में, बुत कदा फिर बाद मुद्दत के मगर रोशन हुआ, नूर इब्राहिम से आजर का घर रोशन हुआ, फिर उठी आखिर सदा तौहीद की पंजाब से, हिंद को एक मर्दे कामिल ने जगाया ख्वाब से। ਤੁਸੀਂ ਇਹਦੀਆਂ ਕੁਝ ਲਾਈਨਾਂ ਸ਼ਾਇਦ ਸੁਣੀਆਂ ਵੀ ਹੋਣ, ਇਹ ਸਾਰੀ ਕਵਿਤਾ ਇਸ ਤਰ੍ਹਾਂ ਦੀ ਹੈ। ਇੱਥੇ ਮੈਂ ਤਿੰਨ ਚਾਰ ਚੀਜ਼ਾਂ ਹਾਈਲਾਈਟ ਕਰਨਾ ਚਾਹੁੰਦਾ ਜਿਹੜੀਆਂ ਬੋਲਡ ਕੀਤੀਆਂ ਹੋਈਆਂ ਨੇ ਕਿ ਹਿੰਦੁਸਤਾਨ ਜਿਹੜਾ ਉੱਥੇ ਜਿਹੜੀ ਵੀ ਕੋਈ ਵਧੀਆ ਚੀਜ਼ ਆ ਜਾਂਦੀ ਹੈ, ਇੱਥੇ ਗੱਲ ਚੱਲ ਰਹੀ ਹੈ ਗੌਤਮ ਬੁੱਧ ਦੀ, ਸਿਧਾਰਥ ਦੀ, ਕਿ ਬੁੱਧਿਜ਼ਮ ਉੱਥੇ ਆਇਆ ਬਟ ਉਹਨਾਂ ਨੇ ਉਹਨੂੰ ਅਪਣਾਇਆ ਨਹੀਂ। ਕਿਉਂ? ਕਿਉਂਕਿ ਹਿੰਦੁਸਤਾਨ ਦੀ ਇੱਕ ਪ੍ਰੋਬਲਮ ਹੈਗੀ, ਇਹ ਕ੍ਰਿਟੀਕ ਵੀ ਇਹਦੇ ਦੱਸਿਆ ਜਾ ਰਿਹਾ ਬਿਫੋਰ ਹੀ ਪ੍ਰੈਜ਼ੈਂਟਸ ਗੁਰੂ ਨਾਨਕ ਸਾਹਿਬ, ਹੀ ਇਜ਼ ਬੇਸਿਕਲੀ ਸੇਇੰਗ ਕਿ ਉਹਨਾਂ ਨੂੰ ਖਿਆਲੇ ਫਲਸਫੇ ਪਰ ਨਾਸ ਥਾ। You know, and you will even notice this today, koi bhi gal hove, oh kehnde hamare purane vedan ch likhya hoyega, apne falsafe te unhan nu bada naaz hega, barish rehmat hoyi lekin zabi kamil na thi, inna vadiya paigham, inna vadiya message। Ek hor thaan te by the way Iqbal likhda hindustani bachchon ka qaumi geet, ode vich oh dasda ki mera watan wahi hai, mera watan wahi hai, kehda nanak ne jis watan mein wahdat ka geet gaya। So he identifies himself with that, I live in that country, that area, I mean, I don't get caught up into meri galat vocabulary jo main kitha use kar denda, nation, country, nation state, eh cheezan na baad vich develop hoye ne words, but jithe Guru Nanak reh rahe ne watan word utthe use kar raha hai Iqbal, kehna us watan de vich pehla Buddha aaya siga, Buddhism di unhan ne parwah na kiti kyunki zameen kamil na thi, rehmat hui, matlab utthe inni vaddi graceful showers hoye, but people weren't ready। te itthe ek vaddi gall hai ki shudhar ke liye hindustan gamkhana hai, and you know caste system de vich jinna nu assi aam taur te dalit keh dinne ha, untouchables keh dinne ha, jinniyan lower caste so called manniyan jandiyan ne, unna de naal galwakdi paun wala ta basti ka dil begana hai, kehnde itthe to bande rehnde hi ne jehde downtrodden di fikr karde ne, phir kehnde ki oh islamic vocabulary use kar reha thodi ji, oh dass vi reha Ibrahim te ਅਜ਼ਹਰ ਦੀ ਗੱਲ ਹੋ ਰਹੀ ਹੈ, ਬੇਸਿਕਲੀ ਵਿਲ ਸਕਿਪ ਓਵਰ ਦੈਟ, ਬਟ ਦਾ ਆਈਡੀਆ ਇਜ਼ ਕਿ ਪੰਜਾਬ ਦੇ ਵਿੱਚ ਇਵੈਂਚੁਅਲੀ ਇੱਕ ਸਕਸੈਸਫੁਲ ਐਂਟੀਟੀ ਆਈ ਰਿਫਰਿੰਗ ਟੂ ਗੁਰੂ ਨਾਨਕ ਸਾਹਿਬ, ਉਹਨੇ ਆ ਕੇ ਮਰਦੇ ਕਾਮਿਲ ਨੇ, ਅਨਪੈਰਲਡ ਮੈਨ ਸੀਗਾ, ਉਹਨੇ ਆ ਕੇ ਜਿਹੜੇ ਡੇ ਡ੍ਰੀਮਰਸ ਬੈਠੇ ਹੋਏ ਸੀ ਹਿੰਦੁਸਤਾਨ ਵਿੱਚ ਉਹਨਾਂ ਨੂੰ ਜਗਾਇਆ। ਕਹਿਣ ਦਾ ਭਾਵ ਇਹ ਆ, ਦਿਸ ਇਜ਼ ਵਨ ਵੇ ਟੂ ਇੰਟਰਪ੍ਰਿਟ ਦਿਸ, ਇਜ਼ ਕਿ ਗੁਰੂ ਨਾਨਕ ਸਾਹਿਬ ਨੂੰ ਅਸੀਂ ਦੇਖਣਾ ਕਿਵੇਂ ਆ, ਇਹ ਸਾਨੂੰ ਇਕਬਾਲ ਇੱਕ ਨਜ਼ਰੀਆ ਦੇ ਰਿਹਾ, ਕੋਈ ਛੋਟੇ ਮੋਟੀ ਹਸਤੀ ਨਹੀਂ ਹੈ ਗੁਰੂ ਨਾਨਕ ਸਾਹਿਬ, ਇਹ ਉਹ ਹਸਤੀ ਨੇ ਜਿੱਥੇ ਹਿੰਦੁਸਤਾਨ ਦੇ ਵਿੱਚ ਕੋਈ ਵੀ ਸਕਸੈਸਫੁਲ ਨਹੀਂ ਹੋ ਪਾਇਆ, ਗੁਰੂ ਨਾਨਕ ਸਾਹਿਬ ਆ ਕੇ ਸਕਸੈਸਫੁਲ ਹੋਏ ਨੇ, ਕਿ ਜਿਨ੍ਹਾਂ ਨੇ ਸ਼ਮੇ ਹੱਕ ਸੇ ਜੋ ਮੁਨੱਵਰ ਹੋ ਯੇ ਵੋ ਮਹਿਫਿਲ ਨਾ ਥੀ, ਇਹ ਜਿਹੜੀ ਮਹਿਫਿਲ ਬੈਠੀ ਹੋਈ ਸੀ, ਜਿਹੜੇ ਆਲਰੇਡੀ ਪਾਵਰ ਸਟਰਕਚਰ ਸੁਪਰ ਸਟਰਕਚਰ ਹਿੰਦੁਸਤਾਨ ਵਿੱਚ ਬੈਠੇ ਹੋਏ ਸੀ, ਜਿਨ੍ਹਾਂ ਨੇ ਗੌਤਮ ਬੁੱਧ ਨੂੰ ਵੀ ਨਹੀਂ ਅਪਣਾਇਆ, ਤੇ ਇਨਫੈਕਟ ਆਈ ਵੁੱਡ ਸਬਮਿਟ ਇੱਥੇ ਇਕਬਾਲ ਕਰਿਆ ਕਿ ਇਸਲਾਮ ਦਾ ਥੋਟ ਵੀ ਪੂਰਾ ਨਹੀਂ ਹੋ ਪਾਇਆ, ਉੱਥੇ ਗੁਰੂ ਨਾਨਕ ਸਾਹਿਬ ਨੇ ਆ ਕੇ ਇੱਕ ਨਵਾਂ ਸਿਸਟਮ ਪੇਸ਼ ਕੀਤਾ, ਜਿਹਨੇ ਉਹਨਾਂ ਨੂੰ ਗਲਵਕੜੀ ਲਾਈ ਗੁਰੂ ਨਾਨਕ ਸਾਹਿਬ ਨੇ, ਜਿਹਨਾਂ ਨੂੰ ਕੋਈ ਬੰਦੇ ਵਾਂਗੂ ਵੀ ਨਹੀਂ ਪੇਸ਼ ਆਉਂਦੇ ਸੀਗੇ। ਗੁਰੂ ਨਾਨਕ ਸਾਹਿਬ ਨੂੰ ਅਸੀਂ ਇਹ ਐਂਗਲ ਤੋਂ ਦੇਖੀਏ, ਗੁਰੂ ਨਾਨਕ ਸਾਹਿਬ ਦਾ ਇੱਕ ਜਿਹੜਾ ਵੱਡਾ ਰੋਲ ਹੈ ਸਾਊਥ ਏਸ਼ੀਆ ਦੀ ਧਰਤੀ ਤੇ ਪੂਰੇ ਵਰਲਡ ਦੇ ਵਿੱਚ, ਕਿ ਜਿੱਥੇ ਜਿੱਥੇ ਵੀ ਮਾਰਜਨਲਾਈਜ਼ ਕਮਿਊਨਿਟੀਜ਼, ਮਾਰਜਨਲਾਈਜ਼ ਪੀਪਲ ਦੇ ਨਾਲ ਉੱਥੇ ਜੋ ਸੁਪਰ ਸਟਰਕਚਰ ਪਾਵਰ ਸਟਰਕਚਰ ਤੁਹਾਨੂੰ ਗਲਵਕੜੀ ਲਾਉਣ ਤੋਂ ਇਜਾਜ਼ਤ ਨਹੀਂ ਦਿੰਦੇ ਜਾਂ ਉਹਨਾਂ ਨੂੰ ਨਫ਼ਰਤ ਦੇ ਨਾਲ ਦੇਖਦੇ ਨੇ, ਗੁਰੂ ਨਾਨਕ ਸਾਹਿਬ ਨੇ ਉਹ ਸਿਸਟਮ ਪੇਸ਼ ਕੀਤਾ ਆ ਕੇ ਕਿ ਸਾਰੇ ਜਿੱਥੇ ਡੇ ਡ੍ਰੀਮਰਸ ਵਿਸ਼ਫੁਲ ਥਿੰਕਰਸ ਬੈਠੇ ਸੀ, ਉਹਨਾਂ ਨੂੰ ਇੱਕ ਇੰਸਟੀਟਿਊਸ਼ਨਲ ਲੈਵਲ ਤੇ, ਪਰਸਨਲ ਲੈਵਲ ਤੇ ਇਹੋ ਜਿਹੀ ਇੰਸਪੀਰੇਸ਼ਨ ਭਰਤੀ ਕਿ ਉਹ ਲੋਕਾਂ ਨੂੰ ਲੋਕਾਂ ਵਾਂਗੂ ਪੇਸ਼ ਆਉਣ। ਬੰਦੇ ਦੇ ਵਿੱਚ ਜਿਹੜਾ ਬੰਦੇ ਖੋਜ ਦਿਲ ਹਰ ਰੋਜ਼ ਵਾਲੀ ਗੱਲ ਕਰਕੇ, ਜਿਹੜੇ ਸਾਡੇ ਵਿੱਚ ਹਰ ਬੰਦੇ ਵਿੱਚ ਹਰ ਜਨਾਨੀ ਵਿੱਚ ਜਿਹੜਾ ਰੱਬ ਬੈਠਾ ਸੀ, ਉਹਦੇ ਨਾਲ ਸਾਡੀ ਰਿਲੇਸ਼ਨਸ਼ਿਪ ਬਣਾ ਕੇ ਦਿੱਤੀ ਹੈ। ਦਿਸ ਇਜ਼ ਹਾਓ ਡਾਕਟਰ ਇਕਬਾਲ ਪ੍ਰੈਜ਼ੈਂਟਸ ਗੁਰੂ ਨਾਨਕ ਸਾਹਿਬ। Any comments or questions so far? There is one question from Karamjeet Kaur, actually not a question. She's asking, would it be possible to receive a list of all the poets and their work covered, and also an additional suggested reading? Thanks. Maybe. Anything is possible. Ek ta hai ki ki ਥੋੜੀਆਂ ਰੈਕਮੈਂਡੇਸ਼ਨ ਐਟ ਦੀ ਪ੍ਰੈਜੈਂਟੇਸ਼ਨ ਵੀ ਅੱਜ ਵੀ ਦਵਾਂਗਾ, ਐਂਡ ਦੈਨ ਆਲਸੋ ਯੂ ਵਿਲ ਗੈਟ ਅ ਕਾਪੀ ਆਫ ਦੀਸ, ਸੋ ਯੂ ਵਿਲ ਐਟ ਲੀਸਟ ਗੈਟ ਸਮ ਆਈਡੀਆ ਆਫ ਹੂ ਟੂ ਲੁੱਕ ਐਟ, ਬਟ ਯੈਸ ਦੇ ਆਰ ਸੋ ਮੈਨੀ ਆਫ ਦੈਮ ਟੂ ਰੈਕਮੈਂਡ। ਅੱਜ ਦਾ ਮੈਂ ਥੋੜਾ ਜਿਹਾ ਉਹਨੂੰ
ਛੋਟਾ ਕੀਤਾ ਸੀ ਦਾਇਰਾ ਇਸੇ ਕਰਕੇ ਕਿ ਉਹ ਪੰਜਾਬੀ ਪੋਇਟ ਜਾਂ ਉਹ ਸਾਊਥ ਏਸ਼ੀਅਨ ਪੋਇਟ ਜਿਹੜੇ ਸਿੱਖ ਹਿਸਟਰੀ ਨੂੰ ਜਾਂ ਸਿੱਖ ਆਈਡੀਓਲੋਜੀ ਨੂੰ ਟੱਚ ਕਰ ਰਹੇ ਨੇ ਸੋ ਵੀਲ ਟ੍ਰਾਈ ਟੂ ਗਿਵ ਅ ਰეკਮੈਂਡੇਸ਼ਨ ਆਫ ਦੈਟ ਐਸ ਵੈਲ ਆਲਸੋ ਮਨਦੀਰ ਸਿੰਘ ਵੀਰ ਜੀ ਹੈਜ਼ ਅ ਸੁਜੈਸ਼ਨ ਦੈਟ ਇਫ ਯੂ ਕੈਨ ਪੁੱਟ ਦਿਸ ਲਿਸਟ ਆਫ ਪੋਇਟਸ ਐਂਡ ਸੁਜੈਸਟਡ ਰੀਡਿੰਗ ਔਨ ਦ ਸਿੱਖਰੀ ਵੈਬਸਾਈਟ ਉਹ ਇਹ ਸਾਰੀ ਪ੍ਰੈਜੈਂਟੇਸ਼ਨ ਹੀ YouTube ਤੇ ਵੀਡੀਓ ਤੇ ਆ ਜਾਊਗੀ ਸੋ ਵੀ ਕੈਨ ਲੁੱਕ ਇਨਟੂ ਹਾਊ ਟੂ ਡੂ ਦੈਟ ਯੈਸ ਥੈਂਕ ਯੂ Anything else? Harpreet Singh, jinhone pehla comment kite sige, he has another comment, so I can unmute him. Go ahead. Go ahead, Harpreet. Haanji, just a quick thing about jehdi akhirli verse hai na, jehde vich mard-e-kamil di gal ho rahi hai. Te traditionally, Islam vich hamesha mard-e-kamil vartiya janda hai Muhammad saab layi. So it's very interesting that Iqbal should use the same terminology for Guru Nanak. Just shows something about Iqbal's liberal ideas. That's all. Excellent. Thanks for sharing that. ਮੈਂ ਥੋੜਾ ਜਿਹਾ ਇਸ਼ਾਰਾ ਕੀਤਾ ਸੀ ਇਸ ਗੱਲ ਵੱਲ ਬਿਲਕੁਲ ਠੀਕ ਹੈ ਗੱਲ ਕਿ ਮਤਲਬ ਜੇ ਅਸੀਂ ਉਹਨਾਂ ਦੇ ਐਂਗਲ ਤੋਂ ਦੇਖੀਏ ਇਸਲਾਮ ਦੇ ਤਾਂ ਇਹ ਬਲੈਸਫਮੀ ਹੋ ਜੂਗੀ ਬਟ ਇਕਬਾਲ ਦੀ ਅੰਡਰਸਟੈਂਡਿੰਗ ਇਸਲਾਮ ਪ੍ਰਤੀ ਗੁਰੂ ਨਾਨਕ ਸਾਹਿਬ ਪ੍ਰਤੀ ਤੇ ਉਹਦੀ ਓਪਨਨੈਸ ਓਕੇ ਯੈਸ Anything else? Thanks, Harpreet, for sharing that. Okay, I'll move on to the next selection. Bhai Vir Singh. Bhai Vir Singh de bare ki dassiye te ki na dassiye. Main ta Puran Singh de Bhai Vir Singh de naal I'm in love with both of them. Punjabi vich Bhai Vir Singh ne jis level te capture kita cheezan nu jehdi main fact kahanga ki jehdi creative genius naal capture kita jehdi pratibha unna ne apni poems vich dikhai hai. ਸਿੱਖ ਅਸਥੈਟਿਕਸ ਨੂੰ ਉਭਾਰਨ ਦੀ ਜਿਹੜਾ ਜ਼ੋਰ ਲੱਗਿਆ ਉਹ ਸਾਰਾ ਉਹਨਾਂ ਦਾ ਕੀਤਾ ਹੋਇਆ ਇਹਨਾਂ ਨੇ ਇਨਫੈਕਟ ਬੜੀਆਂ ਹੋਰ ਕੰਮ ਵੀ ਕੀਤੇ ਨੇ ਇੰਸਟੀਟਿਊਸ਼ਨ ਵੀ ਡਿਵੈਲਪ ਕੀਤੇ ਨੇ ਗੁਰੂ ਗ੍ਰੰਥ ਸਾਹਿਬ ਦਾ ਸੰਥਿਆ ਵੀ ਇਹਨਾਂ ਦੀ ਕੀਤੀ ਹੋਈ ਆ ਨੋਵਲ ਵੀ ਟਰਾਈ ਕੀਤੇ ਨੇ ਪਤਮ ਭੰਗੂ ਦੀ ਅਰਲੀਅਰ ਗੱਲ ਆਈ ਸੀ ਉਹਨਾਂ ਦਾ ਇੱਕ ਵਰਜਨ ਇਹਨਾਂ ਨੇ ਐਡਿਟ ਕੀਤਾ ਹੋਇਆ ਮੈਨੂਸਕ੍ਰਿਪਟਸ ਦਾ ਬਟ ਇਹਨਾਂ ਦੀ ਜਿਹੜੀ ਇਹ ਇੱਕ ਸਿਲੈਕਸ਼ਨ ਆ ਮਟਕ ਹੁਲਾਰੇ ਵਿੱਚੋਂ ਇਹ Let me read that first. Sine khich jina ne khadi, o kar aram nahi bende. Niho wale naina di nindar, o dine raat pae vende. Ikko lagan lagi lai jandi, hai tor anant una di. Vaslo ure mukam na koi, so chal pae nit rende. ਇਹਦੇ ਵਿੱਚ ਭਾਈ ਸਾਹਿਬ ਜੋ ਮੈਨੂੰ ਕਹਿ ਰਹੇ ਨੇ ਯੂਨੋ ਹਰੇਕ ਪੋਇਟ ਦਾ ਹਰੇਕ ਜਿਹੜਾ ਪੜ੍ਹ ਰਿਹਾ ਜਿਹੜਾ ਸੁਣ ਰਿਹਾ ਉਹਨੇ ਆਪਣੇ ਅੰਦਾਜ਼ੇ ਨਾਲ ਦੇਖਣਾ ਹੁੰਦਾ ਜੋ ਮੈਨੂੰ ਉਹ ਕਹਿ ਰਹੇ ਨੇ ਉਹ ਦੱਸ ਰਹੇ ਨੇ ਆਪਾਂ ਕਈ ਵਾਰ ਨਾ ਉਦਾਸ ਹੋ ਜਾਂਦੇ ਹਾਂ ਕਿ ਯਾਰ ਕਿੱਥੇ ਗਏ ਪੰਥਕ ਬੰਦੇ ਜਾਂ ਕਿੱਥੇ ਗਏ ਚੰਗੇ ਬੰਦੇ ਜਾਂ ਕਿੱਥੇ ਗਏ ਯੂਨੋ ਕਾਮਨ ਸੈਂਸ ਵਾਲੇ ਇਨਸਾਨ ਅਮੈਰੀਕਾ ਚ ਬੈਠੇ ਆ ਥੋਮਸ ਪੇਨ ਦੇ ਆਈਡੀਆ ਵੀ ਵਿੱਚ ਲਿਆਉਂਗੇ ਬੇਸਿਕਲੀ ਉਹ ਕਿੱਥੇ ਗਏ ਜਿਨ੍ਹਾਂ ਨੇ ਕੰਮ ਕਰਨੇ ਨੇ ਕਿਹਦੇ ਸਹਾਰੇ ਦੁਨੀਆਂ ਚੱਲ ਰਹੀ ਹੈ ਕਿਉਂਕਿ ਨੈਗੇਟਿਵਿਟੀ ਇੰਨੀ ਨਜ਼ਰ ਆ ਰਹੀ ਹੈ ਉਹ ਕਹਿ ਰਹੇ ਨੇ ਕਿ ਐਕਚੁਅਲੀ ਤੁਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕੌਣ ਕੀ ਕਰੇ ਇਹ ਤਾਂ ਬੰਦੇ ਦੇ ਵਿੱਚੋਂ ਕਿਤੇ ਉਹਨੂੰ ਅੱਗ ਲੱਗ ਜਾਂਦੀ ਹੈ ਜਦੋਂ ਆਪਾਂ ਕਹਿੰਦੇ ਫਾਇਰ ਇਨ ਦਾ ਗੱਟ ਉਹਦੀ ਬੈਲੀ ਵਿੱਚ ਹੋ ਜਾਂਦੀ ਹੈ ਫਿਰ ਉਹ ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਘਰ ਆਰਾਮ ਨਹੀਂ ਪੈਂਦੇ ਕਹਿੰਦੇ ਇਹ ਤਾਂ ਜਿਹੜੇ ਬੰਦੇ ਨੂੰ ਅੰਦਰੋਂ ਜਾਗ ਪੈ ਗਈ ਆ ਹੁਣ ਮੈਂ ਉਹਨੂੰ ਕਲਾਸਿਕਲੀ ਰਿਡਿਊਸ ਨਹੀਂ ਕਰਨਾ ਚਾਹੁੰਦਾ ਕਿ ਰੱਬੀ ਜਾਗ ਹੈ ਜਾਂ ਮੈਂ ਤਾਂ ਵਨ ਫੋਰਸ ਵਰਡ ਵੀ ਯੂਜ਼ ਕਰਦਾ ਜਿਹੜਾ ਵੀ ਜਾਗ ਹੈਗਾ ਕਿਸੇ ਇਸ਼ੂ ਬੇਸਡ ਆ ਕਿਸੇ ਕੋਈ ਵੀ ਕਿਸੇ ਪੇਨ ਵਿੱਚੋਂ ਪੈਦਾ ਹੋਇਆ ਕਿਸੇ ਪਿਆਰ ਵਿੱਚੋਂ ਪੈਦਾ ਹੋਇਆ ਕਿਸੇ ਯੂ ਨੇਮ ਆਈ ਡੋਂਟ ਨੋ ਦੇਰ ਇਜ਼ ਕਹਿੰਦੇ ਜਿਹਦੇ ਵਿੱਚ ਉਹ ਅੱਗ ਲੱਗ ਜਾਂਦੀ ਹੈ ਉਹਦੀ ਨਿਸ਼ਾਨੀ ਕੀ ਹੈ ਕਹਿੰਦੇ ਉਹ ਦਿਨੇ ਰਾਤ ਜਿਹੜਾ ਹੈਗਾ ਨਾ ਉਹ ਵਹਿੰਦਾ ਰਹਿੰਦਾ ਵਹਿੰਦਾ ਇਜ਼ ਟੂ ਫਲੋ ਉਹ ਰਿਵਰ ਵਾਲਾ ਆਈਡੀਆ ਫਿਰ ਵਿੱਚ ਆ ਰਿਹਾ ਇਹਦੇ ਵਿੱਚ ਦਿਨੇ ਰਾਤ ਪਏ ਵਹਿੰਦੇ ਦੇ ਆਰ ਫੋਕਸਡ ਦੇ ਨੋ ਵਟ ਟੂ ਡੂ ਪੈਸੇ ਘੱਟ ਨੇ ਬੰਦੇ ਨਾਲ ਨੀ ਗੁਰੂਆਂ ਦੀ ਲਾਈਫ ਦੇਖੋ ਤੇ ਅੱਜ ਵੀ ਜਿਹੜੇ ਵੀ ਦੁਨੀਆਂ ਵਿੱਚ ਕਿਤੇ ਵੀ ਦੇਖ ਲਓ ਜਿਹੜੇ ਕੋਈ ਕੰਮ ਹੋ ਰਹੇ ਨੇ ਚੜ੍ਹਦੇ ਸੂਰਜ ਨੂੰ ਤਾਂ ਸਾਰੇ ਸਲਾਮ ਕਰਦੇ ਨੇ ਇੱਥੇ ਭਾਈ ਸਾਹਿਬ ਕਹਿ ਰਹੇ ਨੇ ਕਿ ਜਿਹਨੇ ਜਿਹਨੂੰ ਖਿੱਚ ਹੈ ਨਾ ਉਹ ਫੋਕਸਡ ਆ ਆਪਣੇ ਮਿਸ਼ਨ ਤੇ ਉਹ ਵਹਿੰਦਾ ਹੀ ਰਹਿੰਦਾ ਤੇ ਜੇ ਉਹ ਵਹਿਣਾ ਛੱਡ ਦਿੰਦਾ ਇਹਦਾ ਮਤਲਬ ਅਜੇ ਖਿੱਚ ਨਹੀਂ ਸੀ ਕੋਈ ਹੋਰ ਕਾਰਨ ਸੀ ਜਿਵੇਂ ਕੋਈ ਸੇਵਾ ਕਰਦਾ ਹੋਇਆ ਜੇ ਘਬਰਾ ਜਾਂਦਾ ਤੇ ਫਰਸਟ੍ਰੇਟ ਹੋ ਜਾਂਦਾ ਇਹਦਾ ਮਤਲਬ ਅਜੇ ਉਹਨੂੰ ਖਿੱਚ ਨਹੀਂ ਸੀ ਅਜੇ ਕੁਝ ਹੋਰ ਸੀ ਉਹ ਕੁਝ ਹੋਰ ਲੱਭ ਰਿਹਾ ਸੀਗਾ ਤੋਰ ਅਨੰਤ ਉਹਨਾਂ ਦੀ ਕਹਿੰਦੇ ਉਹ ਬੰਦਾ ਤੁਰਿਆ ਜਾ ਰਿਹਾ ਉਹਦੀ ਡੈਸਟੀਨੇਸ਼ਨ ਜਿਹੜੀ ਆ ਉਹ ਉਹਨੂੰ ਹੀ ਪਤਾ ਹੈਗੀ ਜਾਂ ਉਹ ਡੈਸਟੀਨੇਸ਼ਨ ਸ਼ਾਇਦ ਉਹਦੀ ਹੈ ਹੀ ਨਹੀਂ ਉਹਦਾ ਕੰਮ ਹੀ ਹੈਗਾ ਜਿਵੇਂ ਗੁਰਬਾਣੀ ਚ ਆ ਜਾਂਦਾ ਕਿ
ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ ਕਹਿੰਦਾ ਪਿਆਰ ਵਿੱਚ ਉਹ ਤੁਰਿਆ ਹੀ ਰਹਿੰਦਾ ਅਨੰਤ ਹੈਗੀ ਆ ਲਿਮਿਟਲੈਸ ਹੈਗੀ ਆ ਤੇ ਵਸਲੋਂ ਉਰੇ ਮੁਕਾਮ ਨਾ ਕੋਈ ਮੁਕਾਮ ਡੈਸਟੀਨੇਸ਼ਨ ਹੀ ਹੋ ਜਾਂਦੀ ਹੈ ਸੋ ਚਾਲ ਪਏ ਨਿਤ ਰਹਿੰਦੇ ਅਸੈਂਸ਼ਲੀ ਮੈਨੂੰ ਇਹਦੇ ਚ ਜੋ ਲੱਭ ਰਿਹਾ ਭਾਈ ਸਾਹਿਬ ਜੋ ਕੈਪਚਰ ਕਰ ਰਹੇ ਨੇ ਕਹਿੰਦੇ ਗੱਲ ਇਹ ਹੈਗੀ ਕਿ ਖਿੱਚ ਜਿਹੜੇ ਵਿੱਚ ਜਿਹਦੇ ਬਾਰੇ ਜੇ ਹੋਰ ਲਫ਼ਜ਼ਾਂ ਵਿੱਚ ਗੁਰਬਾਣੀ ਵਿੱਚੋਂ ਦੇਖੀਏ ਉੱਥੇ ਆਉਂਦਾ ਨਾ ਕਿ ਜਿਹੜੇ ਜਿਹਦੇ ਵਿੱਚ ਲੌਂਗਿੰਗ ਪੈਦਾ ਹੋ ਗਈ ਖਿੱਚ ਤੁਸੀਂ ਉਦਾਂ ਵੀ ਲੈ ਸਕਦੇ ਹਾਂ ਆਪਾਂ ਜਿਹਦੇ ਵਿੱਚ ਵਿਰਹਾ ਪੈਦਾ ਹੋ ਗਿਆ ਕਹਿੰਦਾ ਉਹਦਾ ਤਾਂ ਕੰਮ ਆ ਫਿਰ ਤੁਰੀ ਜਾਣਾ ਫਿਰ ਉਸ ਤੁਰਦੇ ਉਹ ਆਪਣੇ ਤੁਰਦੇ ਕੋ ਤੁਰਦਾ ਮਿਲੇ ਫਿਰ ਉਹੋ ਜਿਹੇ ਬੰਦੇ ਉਹ ਲੱਭ ਲੂਗਾ ਇੱਥੇ ਗੱਲ ਇਹ ਆ ਰਹੀ ਹੈ ਕਿ ਖਿੱਚ ਕਿਵੇਂ ਹੋਵੇ ਲੌਂਗਿੰਗ ਜਿਹੜੀ ਇੱਕ ਬੰਦੇ ਦੇ ਵਿੱਚ ਕਿਸੇ ਕਿਸਮ ਦਾ ਜਾਗ ਲੱਗਣਾ ਉਹਦੀ ਰੂਹ ਦਾ ਹਰ ਵੇਲੇ ਤਾਜ਼ਾ ਰਹਿਣਾ ਕੁਛ ਉਸ ਤਰ੍ਹਾਂ ਦੀਆਂ ਗੱਲਾਂ ਭਾਈ ਸਾਹਿਬ ਇਸ ਲਾਈਨ ਚ ਕੈਪਚਰ ਕਰ ਰਹੇ ਨੇ ਐਨੀਵਨ Virji, just a comment from Gurtej regarding what Harpreet Virji has said before. He says, Iqbal wanted Muslims to get rid of the Arab-style Islam and bring the masses closer to the true spirit of Islam. And that's just a comment from Gurtej from, I believe you said, New Zealand. Haanji, okay. Is tarah diyan sanu cheezan citations mildiyan ne. In fact, ek keha bhi janda hai ga ki ਇਕਬਾਲ ਦੀ ਜੇ ਤੁਸੀਂ ਇਨਫੈਕਟ ਆਈ ਵੁੱਡ ਰੈਕਮੈਂਡ ਕਿ ਯੂ ਨੋ ਜਦ ਇਕਬਾਲ ਦੇ ਬਾਰੇ ਡਿਫਰੈਂਟ ਸਰਕਲਸ ਵਿੱਚ ਗੱਲ ਹੁੰਦੀ ਹੈ ਨਾ ਉੱਥੇ ਕੁਐਸਚਨ ਉੱਠਦਾ ਵਿੱਚ ਇਕਬਾਲ ਇੰਪਲਾਇੰਗ ਕਿ ਇਕਬਾਲ ਦੀ ਵੀ ਆਪਣੀ ਗਰੋਥ ਹੋਈ ਆ ਇਕਬਾਲ ਦੇ ਵੀ ਕਈ ਸਟੈਂਡ ਚੇਂਜ ਹੋਏ ਨੇ ਇਕਬਾਲ ਨੇ ਵੀ ਇਸਲਾਮ ਨੂੰ ਕਈ ਨਜ਼ਰੀਆਂ ਤੋਂ ਦੇਖਿਆ ਜਿਵੇਂ ਐਟ ਵਨ ਪੁਆਇੰਟ ਹੀ ਇਵੈਂਚੁਅਲੀ ਐਂਡਸ ਅਪ ਸੇਇੰਗ ਕਿ ਕਾਫਿਰ ਕੌਣ ਬਿਲੀਵਰ ਤੇ ਨੋਨ ਬਿਲੀਵਰ ਦਾ ਫਰਕ ਕੀ ਆ ਉੱਥੇ ਉਹ ਮੁਸਲਮਾਨ ਦੀ ਗੱਲ ਨਹੀਂ ਕਰਦਾ ਫਿਰ ਉਹ ਕਹਿੰਦਾ ਸਾਈਨ ਆਫ ਬਿਲੀਵਰ ਇਜ਼ the world is lost in him, the sign of non-believer is, infidel is, that he is lost in the world. Hune higher level te spirit level di gal kar reha, so apna je Iqbal da utte nahi gal karda, main Iqbal di poetry vichon oh sikhi nu kivein present kar reha, ohde vall zyada leya reha, te itthe Bhai Vir Singh hune jehdi gal kiti hai, te eh vi sikh di jehdi spirit aa, sikh ne jehdi apne faasle tay karne ne, ohne jehde ਉਹਦੀ ਜਿਹੜੀ ਡੈਸਟੀਨੇਸ਼ਨ ਆ ਉਹਦਾ ਮੁਕਾਮ ਕੀ ਆ ਉਹਨੂੰ ਕਲੀਅਰ ਹੋਣਾ ਚਾਹੀਦਾ ਤੇ ਉਹ ਮੁਕਾਮ ਇਹਦੇ ਆਪਾਂ ਮੁਕਾਮ ਬਾਰੇ ਅੱਜ ਗੱਲ ਨਹੀਂ ਕਰਾਂਗੇ ਉਹ ਇਹ ਕਹਿ ਰਿਹਾ ਕਿ ਜਦ ਤੱਕ ਉਸ ਮੁਕਾਮ ਤੇ ਨਹੀਂ ਪਹੁੰਚਦਾ ਤੁਰਿਆ ਰਹਿੰਦਾ ਤੇ ਉਹੀ ਕਰ ਸਕਦਾ ਇਹ ਉਹੀ ਕਰ ਸਕਦੀ ਆ ਜਿਹਦੇ ਵਿੱਚ ਖਿੱਚ ਹੈਗੀ ਜਿਹਦੇ ਸੀਨੇ ਦੇ ਵਿੱਚ ਖਿੱਚ ਹੈਗੀ ਬੰਦੇ ਦੇ ਅੰਦਰ ਅੱਗ ਲੱਗੀ ਹੋਈ ਆ ਤੇ ਉਹ ਟਿੱਕ ਕੇ ਬਹਿ ਨਹੀਂ ਸਕਦਾ ਜਾਂ ਬਹਿ ਨਹੀਂ ਸਕਦੀ ਇਹ ਉਸ ਤਰ੍ਹਾਂ ਦੀਆਂ ਇਹ ਤੜਪ ਕਿਵੇਂ ਆਵੇ ਕੁਐਸਚਨ ਇਹ ਉੱਠਦਾ ਸਾਡੇ ਲਈ ਇਹ ਤੜਪ ਕਿਵੇਂ ਪੈਦਾ ਹੋਵੇ ਇਹ ਤੜਪ ਨੂੰ ਸਸਟੇਨ ਕਿਵੇਂ ਕੀਤਾ ਜਾਵੇ ਇਹ ਤੜਪ ਨੂੰ ਚੈਨਲਾਈਜ਼ ਕੀਤਾ ਕਿਵੇਂ ਜਾਵੇ ਇਹ ਤੜਪ ਨੂੰ ਵਗੈਰਾ ਵਗੈਰਾ ਕਿਵੇਂ ਕੀਤਾ ਜਾਵੇ ਇਹਦੇ ਵੱਲ ਸੋਚਣ ਲਈ ਸਾਨੂੰ ਇਸ਼ਾਰੇ ਹੋ ਰਹੇ ਨੇ ਮੈਂ ਅਗਲੇ ਸਿਲੈਕਸ਼ਨ ਦੇ ਵੱਲ ਚੱਲਾਂ ਸੰਤ ਰਾਮ ਉਦਾਸੀ ਸੰਤ ਰਾਮ ਉਦਾਸੀ ਮੈਂ ਇਹਨਾਂ ਬਾਰੇ ਕੀ ਕਹਾਂ ਰੈਵੋਲੂਸ਼ਨਰੀ ਟੋਨ ਵਿੱਚ ਇਹਨਾਂ ਦੀਆਂ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਆਮ ਤੌਰ ਤੇ ਛੋਟੀ ਜਾਤੀ ਵਾਲੇ ਕਹਿੰਦੇ ਹਾਂ ਦਲਿਤ ਕੌਂਸ਼ੀਅਸਨੈਸ ਵਿੱਚ ਇਹਨਾਂ ਦੀ ਪੋਇਟਰੀ ਵਿੱਚ ਬੜੀ ਨਜ਼ਰ ਆਉਂਦੀ ਆ ਇਹਨਾਂ ਦਾ ਮੇਨ ਸਟ੍ਰੀਮ ਸਿੱਖੀ ਦੇ ਵਿੱਚ ਸਾਨੂੰ ਬਹੁਤ ਲੋੜ ਆ ਗੱਲ ਕਰਨ ਦੀ ਕਿਉਂਕਿ ਇਹਨਾਂ ਨੇ ਬੇਸਿਕਲੀ ਇੱਕ ਟ੍ਰੈਂਡ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਸਿੱਖਾਂ ਦੇ ਵਿੱਚ ਵੀ ਇੱਕ ਰੇਸ਼ੀਅਲ ਕਿਸਮ ਦੀਆਂ ਚੀਜ਼ਾਂ ਪੈਦਾ ਹੋ ਗਈਆਂ ਨੇ ਜਿਹਨੂੰ ਅਸੀਂ ਕੈਸਟਿਸਟ ਵੀ ਕਹਿ ਸਕਦੇ ਹਾਂ ਕਲੈਨਿਜ਼ਮ ਵੀ ਕਹਿ ਸਕਦੇ ਹਾਂ ਟ੍ਰਾਈਬਲਿਜ਼ਮ ਵੀ ਕਹਿ ਸਕਦੇ ਹਾਂ ਕਿਉਂਕਿ ਸਾਡਾ ਧੁਰਾ ਗੁਰੂ ਗ੍ਰੰਥ ਸਾਹਿਬ ਦੇ ਆਲੇ ਦੁਆਲੇ ਅੱਜ ਕੱਲ੍ਹ ਨਹੀਂ ਘੁੰਮ ਰਿਹਾ ਸੈਰੇਮੋਨੀਅਲੀ ਅਸੀਂ ਜ਼ਰੂਰ ਘੁੰਮਦੇ ਹਾਂ ਬਟ ਸਾਡੇ ਥਾਟ ਦੇ ਵਿੱਚ ਸਾਡੀਆਂ ਫੀਲਿੰਗਸ ਦੇ ਵਿੱਚ ਸਾਡੇ ਬਿਹੇਵੀਅਰ ਦੇ ਵਿੱਚ ਸਾਡੇ ਆਚਾਰ ਦੇ ਵਿੱਚ ਉਹ ਨਹੀਂ ਘੁੰਮ ਰਿਹਾ ਇਸ ਕਰਕੇ ਇਹ ਜਿਹੜੀਆਂ ਦਲਿਤ ਵਰਡ ਵੀ ਯੂਜ਼ ਕਰਨਾ ਮੈਨੂੰ ਗੰਦਾ ਲੱਗ ਰਿਹਾ ਹੈਗਾ ਬਟ ਇਸ ਕਰਕੇ ਕਿਹਾ ਜਾ ਰਿਹਾ ਕਿਉਂਕਿ ਇਹਦੀ ਗੱਲ ਕਰਨ ਦੀ ਲੋੜ ਪੈ ਰਹੀ ਆ ਪੰਜਾਬ ਦੇ ਵਿੱਚ ਅੱਜ ਵੀ ਡਾਇਸਪੋਰਾ ਦੇ ਵਿੱਚ ਅੱਜ ਵੀ ਸਾਨੂੰ ਇਹ ਜਿਹੜਾ ਇੱਕ ਝਮੇਲਿਆਂ ਵਿੱਚ ਫਸਾ ਦਿੱਤਾ ਗਿਆ ਹੈਗਾ ਇਹ ਇੱਕ ਸਟਰਗਲ ਦੇ ਵਿੱਚੋਂ ਜਿਹੜੀ ਪੋਇਟਰੀ ਆ ਇੱਕ ਜਿਹੜੀ ਕੰਟੈਂਪਰਰੀ ਲਾਈਫ ਦੀਆਂ ਸਟਰਗਲਸ ਨੇ ਦਲਿਤ ਕੌਂਸ਼ੀਅਸਨੈਸ ਦੀਆਂ ਸਟਰਗਲ ਨੇ ਉਹਦੇ ਵਿੱਚੋਂ ਸੰਤ ਰਾਮ ਉਦਾਸੀ ਦੀਆਂ ਕਈ ਰਚਨਾਵਾਂ ਮਿਲਦੀਆਂ ਨੇ ਉਹਦੇ ਵਿੱਚੋਂ ਇੱਕ ਜਿਹਦੇ ਵਿੱਚ ਉਹਨਾਂ ਨੇ ਦਿੱਲੀ ਏ ਦਿਆਲਾ ਵੇਖ ਭਾਈ ਦਿਆਲ ਦਿਆਲਾ ਜੀ ਵੱਲ ਇਸ਼ਾਰਾ ਹੈਗਾ ਗੁਰੂ ਅਰਜਨ ਸਾਹਿਬ ਦੇ ਮੈਂ ਕਹਾਂਗਾ ਮਿੱਤਰ ਸੀ ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਹੈ ਕੈਦ ਹੈ ਲਾਲ ਕਿਲੇ ਵਿੱਚ ਲਹੂ ਲੋਕਾਂ ਦਾ ਕੈਦ ਹੈ ਬੜੀ ਛੇਤੀ ਇਹਦੇ ਬਰੀ ਹੋਣ ਦੀ ਉਮੀਦ ਹੈ
ਪਿੰਡਾਂ ਵਿੱਚੋਂ ਤੁਰੇ ਹੋਏ ਪੁੱਤ ਦੀ ਬਹਾਦਰਾਂ ਦੇ ਤੇਰੇ ਮਹਿਲੀ ਵੜੇ ਕੀ ਵੜੇ ਦਿੱਲੀ ਏ ਦਿਆਲਾ ਵੇਖ ਦੇਗ ਚ ਉਬਾਲਦਾ ਨੀ ਉਬਲਦਾ ਨੀ ਅਜੇ ਤੇਰਾ ਦਿਲ ਨਾ ਠਰੇ ਮਤੀ ਦਾਸ ਤਾਈ ਚੀਰ ਆਰੇ ਵਾਂਗੂ ਜੀਭ ਤੇਰੀ ਅਜੇ ਮਨ ਮਤੀਆਂ ਕਰੇ ਨਾ ਓਬਵੀਅਸਲੀ ਯੂ ਕੈਨ ਸੀ ਕਿ ਕਿਸ ਤਰੀਕੇ ਨਾਲ ਜਕਸਟਾਪੋਜ ਕੀਤਾ ਜਾ ਰਿਹਾ ਹੈਗਾ ਓਲਡ ਹਿਸਟਰੀ ਨੂੰ ਤੇ ਨਵੀਂ ਹਿਸਟਰੀ ਦੇ ਨਾਲ ਤੇ ਬੇਸਿਕਲੀ ਲਾਲ ਕਿਲੇ ਦਾ ਇੱਕ ਸਿੰਬਲ ਸਿੰਬਲਿਜ਼ਮ ਆ ਉਹ ਪਾਵਰ ਸਟਰਕਚਰ ਦਾ ਤੇ ਹੁਣ ਵੀ ਇਹ ਕਿਹਾ ਜਾਂਦਾ ਕਿ 80s ਦੇ ਵਿੱਚ ਤੇ 90s ਦੇ ਵਿੱਚ ਜਿਹੜੀਆਂ ਲਾਲ ਕਿਲੇ ਦੇ ਥੱਲੇ ਬੇਸਮੈਂਟ ਹੈਗੀਆਂ ਉੱਥੇ ਟੋਰਚਰ ਕਰਨ ਦੇ ਸੈਂਟਰਸ ਬਣੇ ਹੋਏ ਨੇ ਜਿਹੜੇ ਹੁਣ ਵੀ ਯੂਜ਼ ਹੁੰਦੇ ਨੇ ਸਿਰਫ ਸਿੱਖਾਂ ਦੇ ਅਗੇਂਸਟ ਨਹੀਂ ਐਨੀਵਨ ਹੂ ਇਜ਼ ਨਾਟ ਇਨ ਲਾਈਨ ਵਿਦ ਦੀ ਔਰ ਕੁਐਸਚਨਸ ਦੀ ਵਟ ਇਜ਼ ਹੈਪਨਿੰਗ ਇਨ ਦੀ ਇੰਡੀਅਨ ਸਟੇਟ ਉਹ ਡੰਜਨਸ ਹੁਣ ਵੀ ਉੱਥੇ ਨੇ ਤੇ ਇਹ ਗੱਲਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ ਲਾਲ ਕਿਲਾ ਇੱਕ ਜਿਹੜੀ ਸਟੇਟ ਦੀ ਅਥਾਰਿਟੀ ਦਾ ਸਿੰਬਲਿਜ਼ਮ ਹੈਗਾ ਤੇ ਉੱਥੇ ਕਿਸ ਨੂੰ ਕੈਦ ਕੀਤਾ ਜਾਂਦਾ ਤੇ ਉਸੇ ਥਾਵਾਂ ਤੇ ਲਾਹੌਰ ਦੀ ਗੱਲ ਵਿੱਚ ਲਿਆਈ ਜਾ ਰਹੀ ਆ ਭਾਈ ਦਿਆਲਾ ਜੀ ਦੀ ਤੇ ਭਾਈ ਮਤੀ ਦਾਸ ਜੀ ਦੀ ਤੇ ਹੋਰਾਂ ਦੀ ਵੀ ਬੇਸਿਕ ਗੱਲ ਇੱਥੇ ਦੱਸੀ ਜਾ ਰਹੀ ਆ ਕਿ ਪਾਵਰ ਸਟਰਕਚਰ ਤਾਂ ਰਹਿਣਗੇ ਉਹਨਾਂ ਨੂੰ ਯਾਦ ਦਿਵਾਉਣ ਦੀ ਲੋੜ ਆ ਦੇਰ ਵਿਲ ਆਲਵੇਸ ਬੀ ਪੀਪਲ ਹੂ ਆਰ ਨਾਟ ਗੋਇੰਗ ਟੂ ਜਸਟ ਬੀ ਡਿਸੈਂਟਫੁਲ ਬਟ ਦੇ ਆਰ ਵਿਲਿੰਗ ਟੂ ਗਿਵ ਅਪ ਦੇਅਰ ਲਾਈਫ ਟੂ ਅਸ਼ੋਰ ਡਿਸੈਂਟ ਇਜ਼ ਅਲਾਊਡ ਸੋ ਦੇਰ ਇਜ਼ ਨੋ ਇੰਪੀਰੀਅਲ ਹਜਾਮਨੀ ਜਿਹੜੇ ਅੱਜ ਦੇ ਵਰਡ ਅਸੀਂ ਯੂਜ਼ ਕਰਾਂਗੇ ਐਨੀਵੇ ਇਹਨਾਂ ਦੀਆਂ ਰਾਈਟਿੰਗਸ ਤੁਸੀਂ ਜੇ ਦੇਖ ਸਕੋ ਜ਼ਰੂਰ ਦੇਖੋ ਯੂਟਿਊਬ ਤੇ ਵੀ ਇੱਕ ਦੋ ਚੀਜ਼ਾਂ ਮਿਲ ਜਾਂਦੀਆਂ ਨੇ ਬਟ ਬੇਸਿਕਲੀ ਇਹ ਇੱਕ ਨਵੀਂ ਐਡੀਸ਼ਨ ਮੈਂ ਕੀਤੀ ਹੈ ਮੇਰੀ ਇੰਟਰੋਡਕਸ਼ਨ ਸੰਤ ਰਾਮ ਉਦਾਸੀ ਨੂੰ ਪਿਛਲੇ ਸਾਲ ਹੀ ਹੋਈ ਆ ਐਂਡ ਆਈ ਵਾਂਟਡ ਟੂ ਇਨਕਲੂਡ ਦੈਟ ਐਂਡ ਆਈਲ ਟਾਕ ਅਬਾਊਟ ਐਂਡ ਦ ਰੀਜ਼ਨ ਵਾਈ ਵਟ ਐਲਸ ਇਜ਼ ਮਿਸਿੰਗ ਇਨ ਦੀ ਸਿੱਖ ਸਟਰਕਚਰ ਆਫ ਪੋਇਟਰੀ ਜਿਹੜੇ ਪਾਪੂਲਰ ਹੋ ਗਏ ਨੇ ਤੇ ਜਿਹੜੇ ਨਹੀਂ ਪਾਪੂਲਰ ਕੀਤੇ ਜਾ ਰਹੇ ਅਗਲੀ ਗੱਲ ਮੈਂ ਇੱਥੇ ਇੰਟਰੋਡਿਊਸ ਕਰਾਂਗਾ ਹਰਿੰਦਰ ਸਿੰਘ ਮਹਿਬੂਬ ਹੋਣਾ ਦੀ ਦੋ ਸਾਲ ਹੀ ਹੋਏ ਨੇ ਇਹਨਾਂ ਨੂੰ ਗੁਜ਼ਰੇ ਹੋਏ ਅਕਾਲ ਚਲਾਣਾ ਕੀਤੇ ਹੋਏ ਹੀ ਵਾਜ਼ ਅ ਪੋਇਟ ਹੀ ਇਜ਼ ਅ ਹਿਸਟੋਰੀਅਨ ਐਜ਼ ਵੈਲ ਆਈ ਵੁੱਡ ਸੇ ਹੀ ਇਜ਼ ਐਕਚੁਅਲੀ ਅ ਕਮੈਂਟੇਟਰ ਔਨ ਪੋਇਟਰੀ ਐਂਡ ਸਿੱਖ ਹਿਸਟਰੀ ਐਂਡ ਸਿੱਖ ਅਸਥੈਟਿਕਸ ਐਂਡ ਆਲ ਸੋਰਟਸ ਆਫ ਡਿਫਰੈਂਟ ਥਿੰਗਸ ਇੰਗਲਿਸ਼ ਦੇ ਪ੍ਰੋਫੈਸਰ ਹੁੰਦੇ ਸੀ ਇਹਨਾਂ ਦੀਆਂ ਤਿੰਨ ਮੇਜਰ ਕਿਤਾਬਾਂ ਨੇ ਦੇ ਆਰ ਸੈਵਰਲ ਆਰਟੀਕਲਸ ਹੀ ਹੈਜ਼ ਰਿਟਨ ਬਟ ਦ ਥ੍ਰੀ ਮੇਜਰ ਵਰਕਸ ਸਹਿਜੇ ਰਚਿਓ ਖਾਲਸਾ ਇਲਾਹੀ ਨਦਰ ਦੇ ਪੈਂਡੇ ਤੇ ਚਨਾ ਦੀ ਰਾਤ ਹੈਗੀ ਤੇ ਇਹਨਾਂ ਬਾਰੇ ਮੈਂ ਇੱਕ ਪਰਸਨਲ ਗੱਲ ਕਹਾਂ ਮੈਂ ਇਹਨਾਂ ਨੂੰ ਵਿਸਾਖੀ ਵਾਲੇ ਦਿਨ ਮਿਲਿਆ ਸੀਗਾ 97 ਦੇ ਵਿੱਚ ਤੇ ਬੜੀ ਇੰਟਰਸਟਿੰਗ ਗੱਲ ਇਹ ਸੀਗੀ ਕਿ ਕੁਛ ਹੋਰ ਕਿਸਮ ਦੀ ਮੈਂ ਪਰਸਨੈਲਿਟੀ ਸੋਚ ਰਿਹਾ ਸੀ ਆਪਣੇ ਦਿਮਾਗ ਵਿੱਚ ਕਿੱਦਾਂ ਦਾ ਬੰਦਾ ਹੋਣਾ ਤੇ ਜਿਸ ਕਿਸਮ ਦੇ ਸੀਗੇ ਇਹਨਾਂ ਦੇ ਘਰ ਦੇ ਵਿੱਚ ਜਾਣਾ ਇਹਨਾਂ ਦੇ ਕਮਰੇ ਵਿੱਚ ਜਾਣਾ ਤਾਂ ਕਿਤਾਬਾਂ ਦਾ ਢੇਰ ਹੋਣਾ ਬੜੇ ਡਿਫਰੈਂਟ ਕਿਸਮ ਦਾ ਸ਼ਖਸੀਅਤ ਸੀਗੀ ਜਿਹੜੀ ਅਸੀਂ ਇਮੈਜਿਨ ਕਰਦੇ ਹਾਂ ਕਿ ਪੜ੍ਹਿਆ ਲਿਖਿਆ ਬੰਦਾ ਕਿੱਦਾਂ ਦਾ ਹੁੰਦਾ ਇਨ ਮਾਈ ਓਪੀਨੀਅਨ ਹੀ ਇਜ਼ ਪ੍ਰੋਬਬਲੀ ਦ ਮੋਸਟ ਵੈਲ ਰੈਡ ਸਿੱਖ ਆਈ ਹੈਡ ਡਿਸਕਵਰਡ ਇਨ ਦੋਜ਼ ਡੇਜ਼ ਐਨੀਵੇ ਇਹਨਾਂ ਦੇ ਸਿਲੈਕਸ਼ਨ ਜਿਹੜੀ ਮੇਨ ਹੈਗੀ ਕਵਿਤਾਵਾਂ ਦੀ ਉਹ ਤਾਂ ਚਨਾ ਦੀ ਰਾਤ ਆ ਬਟ ਜਿਹੜੀ ਗੱਲ ਮੈਂ ਸ਼ੇਅਰ ਕਰਨ ਲੱਗਿਆ ਉਹ ਇਹਨਾਂ ਦੀ ਬੁੱਕ ਹੈਗੀ ਆ ਸਹਿਜੇ ਰਚਿਓ ਖਾਲਸਾ ਜਿਹੜੀ ਐਕਚੁਅਲੀ 8 ਕਿਤਾਬਾਂ ਨੇ 8 ਕਿਤਾਬਾਂ ਚੋਂ ਜਿਹੜੇ ਸ਼ੁਰੂ ਦੇ ਵਿੱਚ ਉਹਨਾਂ ਨੇ ਕਵਿਤਾ ਲਿਖੀ ਆ ਉਹ ਮੈਂ ਇੱਥੇ ਸ਼ੇਅਰ ਕਰ ਰਿਹਾ ਬੇਪਤ ਹੋਈਆਂ ਕੌਮਾਂ ਦੇ ਘਰ ਦੂਰ ਫਰੇਬੀ ਧਰਤੇ ਬਦਨਸੀਬ ਪੈਰਾਂ ਦੇ ਹੇਠਾਂ ਖਾਕ ਵਿਸ਼ੈਲੀ ਗਰਕੇ ਮੂੰਹ ਜ਼ੋਰ ਸਮਾਂ ਨਾ ਕੌਮੇ ਮੇਟ ਸਕੇਗਾ ਤੈਨੂੰ ਆਪਣੀ ਪਤ ਪਛਾਣ ਲਵੇ ਜੇ ਲੜ ਮਾਹੀ ਦਾ ਫੜਕੇ ਨਾ ਇੱਥੇ ਮਹਿਬੂਬ ਸਾਹਿਬ ਕੀ ਕਹਿ ਰਹੇ ਨੇ ਉਹਨਾਂ ਦਾ ਇਸ਼ਾਰਾ ਓਬਵੀਅਸਲੀ ਸਿੱਖਾਂ ਦੇ ਵੱਲ ਹੈਗਾ ਹੀ ਹੈਗਾ ਬਟ ਉਹ ਦੁਨੀਆਂ ਦੀਆਂ ਹਰ ਕੌਮਾਂ ਵੱਲ ਵੀ ਇਸ਼ਾਰਾ ਕਰ ਰਹੇ ਨੇ ਇਹਦੇ ਵਿੱਚ ਕਿ ਜਿਹੜੀਆਂ ਵੀ ਬੰਦਿਆਂ ਨੂੰ ਜਿਹੜੇ ਵੀ ਨੇਸ਼ਨਸ ਨੂੰ ਡਿਸਓਨਰਡ ਕੀਤਾ ਜਾ ਰਿਹਾ ਉਹਨਾਂ ਦੇ ਕੋਲ ਕੀ ਆਪਸ਼ਨ ਆ ਜੇ ਉਹਨਾਂ ਨੂੰ ਲੱਗ ਰਿਹਾ ਹਰ ਪਾਸੇ ਫਰੇਬ ਹੈਗਾ ਡਿਸੈਪਸ਼ਨ ਹੈਗੀ ਆ ਐਨੀਮੀਜ਼ ਹਰ ਪਾਸੇ ਬੈਠੇ ਨੇ ਉਹ ਕੀ ਕਰਨ ਬਦਨਸੀਬ ਪੈਰਾਂ ਦੇ ਹੋਤਾ ਜੇ ਉਹਨਾਂ ਨੂੰ ਇਹ ਲੱਗ ਰਿਹਾ ਕਿ ਸਾਰੇ ਜਿੱਥੇ ਵੀ ਉਹ ਪੈਰ ਵੀ ਧਰ ਰਹੇ ਨੇ ਜਿਹੜੀ ਉੱਥੇ ਦੀ ਮਿੱਟੀ ਵੀ ਹੈ ਉਹ ਵੀ ਰੜਕ ਰਹੀ ਹੈ ਭਾਵੇ ਕਿ ਸਾਨੂੰ ਸਮਝ ਹੀ ਨਹੀਂ ਆ ਰਿਹਾ ਕਿ ਖੜੀਏ ਵੀ ਕਿੱਥੇ ਤੇ ਬੈਠੀਏ ਵੀ ਕਿੱਥੇ ਤੇ ਤੁਰੀਏ ਵੀ ਕਿੱਥੇ ਭਾਵੇ ਵੀ ਆਰ ਅੰਡਰ ਸੀਚ ਜਿਹੜੇ ਪਤਾ ਨਹੀਂ ਲੱਗ ਰਿਹਾ ਕਰੀਏ ਕੀ ਉੱਥੇ ਫਿਰ ਇਹ ਕਿਹਾ ਜਾਵੇ ਜੀ ਟਾਈਮ ਨਾਲ ਸਭ ਕੁਛ ਠੀਕ ਹੋਜੂਗਾ ਤੇ ਮਹਿਬੂਬ ਸਾਹਿਬ ਕਹਿ ਰਹੇ ਟਾਈਮ ਨਾਲ ਸਭ ਕੁਛ ਠੀਕ ਨਹੀਂ ਹੋਊਗਾ ਟਾਈਮ ਤਾਂ ਤੁਹਾਨੂੰ ਤਾਂ ਹੀ ਤੁਸੀਂ ਟਾਈਮ ਨੂੰ ਕੈਪਚਰ ਕਰ ਸਕਦੇ ਟਾਈਮ ਓਵਰ ਪਾਵਰ ਕਰ ਸਕਦੇ ਹੋ ਜੇ ਤੁਸੀਂ ਕੀ ਕਰੋ ਲਾਸਟ ਲਾਈਨ ਵਿੱਚ ਉਹ ਦੱਸ ਰਹੇ ਨੇ ਆਪਣੀ ਪਤ ਪਛਾਣ ਲਵੇ ਜੇ ਲੜ ਮਾਹੀ ਦਾ ਫੜਕੇ ਮਾਹੀ ਵਰਡ ਜਿਹੜਾ ਆਈ ਡੋਂਟ ਨੋ ਆਈ ਮੀਨ ਯੂ ਨੋ ਬਿਲਵਡ ਵੀ ਕੈਨ ਸੇ ਇਨ ਇੰਗਲਿਸ਼ ਬਟ ਇਟ ਡਸ ਨਾਟ ਕੈਪਚਰ ਦ ਫੀਲਿੰਗਸ ਐਂਡ ਦ ਕਨੋਟੇਸ਼ਨਸ
ਜਿਹੜੀਆਂ ਮਾਹੀ ਦੇ ਵਿੱਚ ਨੇ. ਮਾਹੀ ਇਜ਼ ਦ ਵਨ ਯੂ ਬਿਲੋਂਗ ਟੂ, ਮਾਹੀ ਇਜ਼ ਯੋਰ ਲਵਰ, ਮਾਹੀ ਇਜ਼ ਯੋਰ ਬਿਲਵਡ, ਮਾਹੀ ਇਜ਼ ਜਿਹਦੇ ਬਗੈਰ ਤੁਹਾਡੇ ਕੋਲ ਰਿਹਾ ਨਹੀਂ ਜਾਂਦਾ, ਮਾਹੀ ਇਜ਼ ਜਿਹਦੇ ਕਰਕੇ ਤੁਸੀਂ ਤੜਪ ਰਹੇ ਹੋ, ਮਾਹੀ ਇਜ਼ ਜਿਹਦੇ ਬਗੈਰ ਤੁਸੀਂ ਮਰ ਜਾਓਗੇ, ਜਿਹਦੀ ਉਡੀਕਾਂ ਵਿੱਚ ਵੀ ਤੁਸੀਂ ਬੈਠੇ ਹੋ. ਸੋ ਮਾਹੀ ਕੁਛ ਇਸ ਕਿਸਮ ਦੀ ਵੋਕੈਬਲਰੀ ਆ. ਇੱਥੇ ਗੁਰੂ ਵੱਲ ਇਸ਼ਾਰਾ ਕੀਤਾ ਜਾ ਰਿਹਾ ਸਿੱਖਾਂ ਨੂੰ ਕਿ ਸਾਨੂੰ ਕਿਸੇ ਨੇ ਕੀ ਆਨਰ ਦੇਣਾ, ਅਸੀਂ ਤਾਂ ਸਭ ਕੁਝ ਗੁਰੂਆਂ ਕੋਲੋਂ ਲਿਆ. ਰਤਨ ਸਿੰਘ ਭੰਗੂ ਸੈਜ਼ ਦਿਸ ਟੂ ਦ ਬ੍ਰਿਟਿਸ਼, ਜਿਹੜੀ ਮੈਂ ਸਿਲੈਕਸ਼ਨ ਦੇ ਅਰਲੇ ਗੱਲ ਕੀਤੀ ਸੀ ਉਹ ਰਾਈਟਰ ਦੀ, ਉਹਦੇ ਚ ਕਹਿ ਰਿਹਾ ਅਸੀਂ ਤਾਂ ਗੁਰੂਆਂ ਕੋਲੋਂ ਬਾਦਸ਼ਾਹੀ ਲਈ ਆ, ਅਸੀਂ ਗੁਰੂਆਂ ਕੋਲੋਂ ਸਿੱਖਿਆ ਹੈਗਾ ਕਿ ਆਪਣੀ ਜਿਹੜੀ ਡਿਗਨਿਟੀ ਹੈ ਤੇ ਰਿਸਪੈਕਟ ਕਿਵੇਂ ਕਾਇਮ ਰੱਖਣੀ ਆ. ਤੇ ਇੱਥੇ ਮਹਿਬੂਬ ਸਾਹਿਬ ਵੀ ਇੱਥੇ ਕਹਿ ਰਹੇ ਨੇ, ਨੋਬਡੀ ਇਜ਼ ਗੋਇੰਗ ਟੂ ਰਿਸਪੈਕਟ ਅਸ, ਨੋਬਡੀ ਇਜ਼ ਗੋਇੰਗ ਟੂ ਟ੍ਰੀਟ ਅਸ ਐਜ਼ ਇਕੁਅਲਸ, ਯੂ ਐਂਡ ਆਈ ਦ ਸਿੱਖਸ ਔਰ ਐਵਰੀ ਅਦਰ ਨੇਸ਼ਨ ਵਿਚ ਫੀਲਸ ਇਨਸਲਟਿਡ ਐਂਡ ਹਿਊਮੀਲੀਏਟਿਡ ਔਨ ਦਿਸ ਅਰਥ. They need to go back to the site of their prophet. ਤੇ ਇੱਥੇ ਉਹ ਸਾਨੂੰ ਕਹਿ ਰਹੇ ਨੇ ਆਪਣੇ ਮਾਹੀ ਦਾ ਲੜ ਫੜੋ. ਜਿਹੜਾ ਬੰਦਾ ਜੁੜਿਆ ਹੁੰਦਾ ਆਪਣੀ ਓਰੀਜਿਨ ਦੇ ਨਾਲ, ਆਪਣੀ ਧੁਰ ਦੇ ਨਾਲ, ਧੁਰੋਂ ਨਹੀਂ ਜਿਹੜਾ ਲਿਖਿਆ ਹੋਇਆ, ਧੁਰੋਂ ਜਿੱਥੋਂ ਚੀਜ਼ਾਂ ਸ਼ੁਰੂ ਹੋਈਆਂ ਨੇ, ਸਿੱਖਾਂ ਦੇ ਲਈ ਚੀਜ਼ਾਂ ਸ਼ੁਰੂ ਹੋਈਆਂ ਗੁਰੂਆਂ ਕੋਲੋਂ, ਜੇ ਅਸੀਂ ਗੁਰੂਆਂ ਦੇ ਨਾਲ ਜੁੜਾਂਗੇ, ਗੁਰੂਆਂ ਦੇ ਆਈਡੀਆਜ਼, ਗੁਰੂਆਂ ਦੀਆਂ ਫੀਲਿੰਗਸ, ਜਿਹੜਾ ਬਿਹੇਵੀਅਰ ਗੁਰੂ ਸਾਡੇ ਕੋਲੋਂ ਐਕਸਪੈਕਟ ਕਰਦਾ ਹੈਗਾ, ਉਹ ਮਾਹੀ ਦੇ ਲੈਵਲ ਤੇ ਜਦ ਅਸੀਂ ਉਹਨੂੰ ਪਿਆਰ ਕਰਾਂਗੇ, ਜੇ ਬੁੱਤ ਦੇ ਲੈਵਲ ਤੇ ਜਦ ਅਸੀਂ ਉਹਨੂੰ ਪੂਜਣਾ ਬੰਦ ਕਰ ਦਾਂਗੇ, ਤੇ ਮਾਹੀ ਦੇ ਲੈਵਲ ਤੇ ਆਪਣੇ ਘਰ ਲਿਆਉਣ ਲਈ ਉਡੀਕਾਂਗੇ, ਫਿਰ ਜਿਹੜੀ ਸਾਡੀ ਸੈਲਫ ਵਰਥ ਹੈਗੀ ਤੇ ਦੁਨੀਆਂ ਦੇ ਵਿੱਚ ਵੀ ਲੋਕਾਂ ਨੂੰ ਤਾਂ ਹੀ ਪਤਾ ਲੱਗੂ ਅਸੀਂ ਕੀ ਆ. ਐਨੀਵੇ, ਆਈਲ ਟੇਕ ਅ ਬ੍ਰੇਕ ਹੇਅਰ ਟੂ ਸੀ ਇਫ ਦੇਰ ਐਨੀ ਕਮੈਂਟਸ ਐਂਡ ਔਰ ਕੁਐਸਚਨਸ. ਨੋ ਕਮੈਂਟਸ ਔਰ ਕੁਐਸਚਨਸ ਰਾਈਟ ਨਾਓ ਵਿਜੀ. ਓਕੇ, ਆਈਲ ਕੰਟੀਨਿਊ ਦੈਨ ਐਂਡ ਆਈਲ ਨਾਓ ਕਮ ਟੂ ਅਫਜ਼ਲ ਅਹਿਸਨ ਰੰਧਾਵਾ. ਨਾਓ ਇਹਨਾਂ ਦੀ ਕਵਿਤਾ ਮੈਂ ਪੰਜਾਬ ਵਿੱਚ ਹੀ ਜਾਂ 90s ਲੇਟ 90s ਵਿੱਚ ਸੀਗਾ, ਉਹਨਾਂ ਦਿਨਾਂ ਵਿੱਚ ਉੱਥੇ ਪਾਪੂਲਰ ਹੋਈ ਸੀਗੀ 84 ਦੇ ਬਾਰੇ ਉਹ ਮਿਲੀ, ਬਟ ਆਈ ਡਿਡ ਨੋ ਮਚ ਅਬਾਊਟ ਹਿਮ. ਬਟ ਯੂ ਨੋ, ਜੇ ਪਾਕਿਸਤਾਨ ਦੀ ਤੁਸੀਂ ਰਾਈਟਰਸ ਦੀਆਂ ਵੈਬਸਾਈਟ ਤੇ ਜਾਓ ਤੇ ਪਤਾ ਲੱਗਦਾ ਇਹ ਵੀ ਕੋਈ ਆਮ ਬੰਦਾ ਨਹੀਂ ਸੀ, ਪਾਕਿਸਤਾਨੀ ਰਾਈਟਰ ਹੈ ਓਬਵੀਅਸਲੀ. ਇਹ ਐਕਚੁਅਲੀ ਜੰਮੇ ਅੰਮ੍ਰਿਤਸਰ ਵਿੱਚ ਸੀਗੇ. ਇਨਫੈਕਟ ਇਨਹੇ ਵਨ ਆਫ ਮਿਸ ਇੰਟਰਵਿਊਜ਼ ਜਿਹੜਾ ਟਾਈਮਸ ਆਫ ਇੰਡੀਆ ਵਿੱਚ ਛਪਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰਾਂ ਵਾਲੇ ਵੀ ਗੁਰੂ ਨਾਨਕ ਸਾਹਿਬ ਦੇ ਨਾਲ ਜੁੜੇ ਹੋਏ ਆ ਤੇ ਸਾਡੇ ਘਰਾਂ ਵਿੱਚ ਵੀ ਆਮ ਤੌਰ ਤੇ ਹਿੰਦੂਆਂ ਬਾਰੇ ਸੁਣਨ ਨੂੰ ਮਿਲਦਾ, ਬਟ ਹੀ ਸੈਜ਼ ਇਨ ਮਾਈ ਹਾਊਸ ਹੋਲਡ ਇਨ ਮਾਈ ਅਸੈਂਡੈਂਸੀ, ਸਾਡਾ ਵੀ ਜਿਹੜਾ ਵੱਡਾ ਪੁੱਤ ਹੁੰਦਾ ਸੀਗਾ ਘਰ ਦਾ ਉਹ ਸਿੱਖ ਬਣਦਾ ਸੀ. ਸੋ ਹੀ ਇਜ਼ ਕਨੈਕਟਿਡ ਟੂ ਸਿੱਖਸ ਇਨ ਅ ਵੈਰੀ ਇੰਟਰਸਟਿੰਗ ਵੇ, ਵਿਚ ਵੀ ਜਨਰਲੀ ਫੀਲ ਕਿ ਸਿਰਫ ਹਿੰਦੂ ਇੰਨਾ ਕਨੈਕਟਡ ਸੀਗੇ, ਮੁਸਲਮਾਨ ਵੀ ਇੰਨਾ ਕਨੈਕਟਡ ਆ ਸਿੱਖਾਂ ਦੇ ਨਾਲ. ਇਹਨਾਂ ਦੀਆਂ 16 ਪੰਜਾਬੀ ਦੀਆਂ ਕਿਤਾਬਾਂ ਨੇ, ਦੋ ਉਰਦੂ ਦੀਆਂ, ਦੋ ਅੰਗਰੇਜ਼ੀ ਦੀਆਂ, ਉਹ ਤਿੰਨ ਮੇਜਰ ਵਰਕਸ ਮੈਂ ਉੱਥੇ ਲਿਖ ਦਿੱਤੇ ਨੇ. ਵੈਰੀ ਇੰਟਰਸਟਿੰਗਲੀ ਇਹ ਪੋਲੀਟੀਕਲ ਬੰਦੇ ਵੀ ਬਣੇ ਨੇ, ਕਿਉਂਕਿ ਜਦ ਪਾਕਿਸਤਾਨ ਦਾ ਡੈਮੋਕ੍ਰੈਟਿਕ ਕੌਂਸਟੀਟਿਊਸ਼ਨ ਲਿਖਿਆ ਜਾ ਰਿਹਾ ਸੀ, ਆਮ ਗੋਇੰਗ ਟੂ ਅਬਾਊਟ 40s ਨਾਓ, ਉਸ ਵੇਲੇ ਉਸ ਕੰਸਟੀਚੂਐਂਟ ਅਸੈਂਬਲੀ ਦੇ ਮੈਂਬਰ ਵੀ ਸੀਗੇ. ਸੋ ਹੀ ਇਜ਼ ਐਨ ਇੰਟਰਸਟਿੰਗ ਗਾਇ, ਹੀ ਇਜ਼ ਅ ਕੰਟੈਂਪਰਰੀ ਗਾਇ. ਅਰਲੀਅਰ ਕੁਐਸਚਨ ਆਈ ਥਿੰਕ ਕਰਮਜੀਤ ਨੇ ਕਿਹਾ ਸੀਗਾ ਕੋਈ ਕੰਟੈਂਪਰਰੀ ਗੱਲ ਵੀ ਸ਼ੇਅਰ ਕਰਾਂਗੇ. ਸੋ ਹੇਅਰ ਅਗੇਨ ਆਈ ਮੈਂਸ਼ਨ ਦੈਟ ਸੀਮਸ ਟੂ ਬੀ ਕਿ ਜਿਹੜਾ ਪੇਨ ਹੈਗਾ ਨਾ ਸਿੱਖਾਂ ਦਾ, ਈਵਨ ਸਿੱਖਸ ਆਰ ਨਾਟ ਏਬਲ ਟੂ ਕੈਪਚਰ ਇਟ ਫੁੱਲੀ, ਇਹ ਮੁਸਲਮਾਨਾਂ ਦੇ ਹੱਕ ਚ ਹੀ ਆਉਂਦਾ, ਭਾਵੇਂ ਇਕਬਾਲ ਦੇ ਕੋਲ ਗਿਆ, ਭਾਵੇਂ ਸ਼ਾਹ ਮੁਹੰਮਦ ਦੇ ਹੱਕ ਵਿੱਚ ਨੇ ਕੈਪਚਰ ਕੀਤਾ, ਭਾਵੇਂ ਉਹ ਛੋਟੇ ਸਾਹਿਬਜ਼ਾਦਿਆਂ ਦਾ ਤੇ ਵੱਡੇ ਸਾਹਿਬਜ਼ਾਦਿਆਂ ਦਾ ਅੱਲਾ ਯਾਰ ਖਾਂ ਜੋਗੀ ਨੇ ਕੀਤਾ, ਤੇ ਇੱਥੇ 84 ਬਾਰੇ ਵੀ ਜਿਸ ਲੈਵਲ ਤੇ ਅਫਜ਼ਲ ਅਹਿਸਨ ਰੰਧਾਵਾ ਕੈਪਚਰ ਕਰ ਰਿਹਾ ਉਹਦੇ ਥੋੜੇ ਜਿਹੇ ਸਿਲੈਕਸ਼ਨ ਨੇ. ਲੰਬੀ ਕਵਿਤਾ ਹੈਗੀ ਓੜਕ ਮੁਕੇਗੀ ਇਹ ਰਾਤ, ਬੇਸਿਕਲੀ ਦਿਸ ਨਾਈਟ ਸ਼ੈਲ ਟੂ ਪੈਸ ਅਵੇ. ਉਹਦੇ ਵਿੱਚ ਕੁਝ ਕਲਾਈਨਾਂ ਨੇ ਜਿਹੜੀਆਂ ਇੱਕ ਹੋਰ ਨਜ਼ਰੀਆ ਦੇ ਰਹੀਆਂ ਨੇ ਕਿ 84 ਚ ਕੀ ਹੋਇਆ. ਇਹ ਸਾਡੇ ਲਈ ਵੀ ਕੁਐਸਚਨ ਉੱਠ ਰਹੇ ਨੇ ਨਾ, 84 ਚ ਕੀ ਹੋਇਆ, ਜੂਨ ਨਿਕਲ ਗਿਆ, ਨਵੰਬਰ ਆ ਰਿਹਾ ਹੈਗਾ, ਤੇ ਤੁਹਾਨੂੰ ਪਤਾ ਹਿੰਦੁਸਤਾਨ ਦੇ ਵਿੱਚ ਤੇ ਲੰਡਨ ਦੇ ਵਿੱਚ ਕਿਸ ਤਰ੍ਹਾਂ ਦੀਆਂ ਨਿਊਜ਼ ਲੱਗ ਰਹੀਆਂ, ਕੈਨੇਡਾ ਵਿੱਚ ਤੇ ਅਮਰੀਕਾ ਵਿੱਚ ਵੀ ਕਿਹੜੀਆਂ ਨਿਊਜ਼ ਲੱਗ ਰਹੀਆਂ ਨੇ. ਇਹਨੂੰ ਇੱਕ ਹੋਰ ਨਜ਼ਰੀਏ ਤੋਂ ਵੀ ਅਸੀਂ ਦੇਖ ਸਕਦੇ ਹਾਂ ਜਿਹੜਾ ਅਫਜ਼ਲ ਅਹਿਸਨ ਰੰਧਾਵਾ ਪੇਸ਼ ਕਰ ਰਹੇ ਨੇ. ਅੱਜ ਤਪਦੀ ਭੱਠੀ ਬਣ ਗਿਆ ਮੇਰੇ ਸਗਲੇ ਵਾਲਾ ਪੈਰ, ਅੱਜ ਵੈਰੀਆਂ ਕੱਢ ਵਿਖਾਲਿਆ, ਹਾਏ ਪੰਜ ਸਦੀਆਂ ਦਾ ਵੈਰ. ਨਾ ਹੀ ਇਜ਼ ਬੇਸਿਕਲੀ ਟੇਕਿੰਗ ਇਟ ਬੈਕ ਆਲ ਦ ਵੇ ਟੂ ਗੁਰੂ ਨਾਨਕ ਸਾਹਿਬ. ਕਹਿੰਦੇ ਇਹ ਜਿਹੜਾ ਭੱਠੀ, ਭੱਠੀ ਦੀ ਰੈਫਰੈਂਸ ਵੀ ਸਮਝਣੀ ਪੈਣੀ ਆ. ਇੱਥੇ ਉਹ ਭੱਠੀ ਆਉਂਦੀ ਜਿੱਥੇ ਇੱਟਾਂ ਮਲਦੀਆਂ ਨੇ, ਭੱਠੀ ਉਹ ਵੀ ਹੈ ਜਿਹੜੀ ਗੁਰੂ ਅਰਜਨ ਪਾਤਸ਼ਾਹ ਦੇ ਤੱਤੀ ਤਵੀ ਦੇ ਥੱਲੇ ਵੀ ਬਲ ਰਹੀ ਸੀ. ਇਹ ਕਹਿੰਦੇ ਪੂਰਾ ਪੰਜਾਬ ਨੂੰ ਬੰਨਿਆਂ ਨੂੰ ਪਹਿਲਾਂ ਕੀਤਾ ਹੈਗਾ ਸਮੇਂ ਦੀਆਂ ਸਰਕਾਰਾਂ ਨੇ, ਬਟ ਪੂਰੇ ਪੰਜਾਬ ਨੂੰ ਭੱਠੀ ਬਣਾ ਦੇਣਾ ਇਹ ਪਹਿਲੀ ਵਾਰ ਹੋਇਆ. ਤੇ ਜੇ ਇਹਨੂੰ ਸਮਝਣਾ ਇਹ ਕਿਉਂ ਹੋਇਆ, ਯੂ ਹੈਵ ਟੂ ਗੋ ਬੈਕ ਟੂ ਦ ਗੁਰੂ ਨਾਨਕ ਟਾਈਮ. ਸੋ ਇਹ ਪੰਜ ਸਦੀਆਂ ਦਾ ਵੈਰ, ਹੀ ਇਜ਼ ਬੇਸਿਕਲੀ ਸੇਇੰਗ ਦੇਰ ਇਜ਼ ਸਮਥਿੰਗ ਬਿਗਰ ਗੋਇੰਗ ਔਨ ਹੇਅਰ, ਡੋਂਟ ਲੁੱਕ ਐਟ ਦਿਸ ਬੀਇੰਗ ਐਨ ਇੰਸੀਡੈਂਟ ਬਾਈ ਇਟਸੈਲਫ. ਇਹ ਕੋਈ 84 ਆਪਣੇ ਆਪ ਚ ਨਹੀਂ ਹੋ ਗਿਆ, ਹੀ ਇਜ਼ ਸੇਇੰਗ
you have to understand the larger thesis of what is happening in the last 500 years. Mera Sher Bahadur Surma, Jarnella da Jarnel, Us Mot Vihai Haske, Ude Dilte Ratana Mel. Badi interesting gal again, mai itthe ik dassama ki Randhawa sahab nu, Afzal Ahsan Randhawa nu, Pakistani sarkar ne kai saal jail ch rakhya for his dissenting opinions. So, kite eh na leh leo ki Hindustan vich jada popularly kiha janda ki Pakistani bande ne na idda kehna, eh oh Pakistani banda hega jada Sikh psyche naal judya hoya, jinna da Sikh connection vi aa, te jinnu Pakistani sarkar jailan vich dakke rakhde rahi hai kyunki eh open thinker siga. So don't make him part of the propaganda war. That's why I'm mentioning that fact. Okay. So ithe oh Jarnail Singh Pindranwale di vi allegorical level te gal kar reha kehnda oh ta jarnailan da jarnail si. The very interesting gal hai ki ik ta naam hi Jarnail Singh Pindranwala. Jarnail, again, whatever he, I know he's a controversial figure, but here is the perspective on him. Ki Jarnail is word for general. Kehnde jine Indian Army de decorated general si ge, oh bhi ede thalle ਲੜਨ ਆਏ ਨੇ ਇਸ ਕਰਕੇ ਹੀ ਇਜ਼ ਅ ਜਰਨੈਲਾਂ ਦਾ ਜਰਨੈਲ ਹੀ ਇਜ਼ ਅ ਜਨਰਲ ਆਫ ਦਾ ਜਨਰਲਸ ਸਮਥਿੰਗ ਵੈਰੀ ਇੰਟਰਸਟਿੰਗ ਉਸ ਮੌਤ ਵਿਆਹੀ ਹੱਸ ਕੇ ਇਹ ਵੀ ਸਾਨੂੰ ਦਿਖਦਾ ਇਹ ਭੰਗੂ ਵੀ ਕੈਪਚਰ ਕਰ ਰਿਹਾ ਇਹ ਪੂਰਨ ਸਿੰਘ ਵੀ ਕੈਪਚਰ ਕਰ ਰਹੇ ਨੇ ਇਹ ਗੁਰਬਾਣੀ ਵੀ ਕੈਪਚਰ ਕਰਦੀ ਆ ਇਹ ਟੈਸਕ ਨਹੀਂ ਹੈਗਾ ਉਹਨੂੰ ਪਤਾ ਸੀਗਾ ਜਦ ਕਿਹਾ ਜਾਂਦਾ ਨਾ ਕਿ ਉਹਨੂੰ ਬਾਹਰ ਆ ਜਾਣਾ ਚਾਹੀਦਾ ਸੀ ਨੁਕਸਾਨ ਹੋ ਗਿਆ ਹੀ ਨੋਸ ਕਿ ਅਰਦਾਸ ਕਰਨ ਤੋਂ ਬਾਅਦ ਸਿੱਖਾਂ ਦਾ ਕੀ ਬਣਦਾ ਹੈਗਾ ਉਸਦੇ ਉਹਦੇ ਦਿਲ ਤੇ ਰੱਤਾਂ ਦਾ ਮੈਲ ਹੀ ਇਜ਼ ਕੈਪਚਰਿੰਗ ਕਿ ਹੀ ਇਜ਼ ਜਰਨੈਲਾਂ ਦਾ ਜਰਨੈਲ ਜਿਹੜਾ ਉਹ ਸਿੱਖ ਟ੍ਰੈਡੀਸ਼ਨ ਨੂੰ ਬਰਕਰਾਰ ਰੱਖ ਰਿਹਾ ਉਹ ਇਹ ਨਹੀਂ ਦੇਖ ਰਿਹਾ ਕਿ ਸਿੱਖ ਵੀ ਕੀ ਕਹਿ ਰਹੇ ਨੇ ਤੇ ਸਮੇਂ ਦੀ ਸਰਕਾਰ ਕੀ ਕਹਿ ਰਹੀ ਹੈ ਉਹ ਇਹ ਵੀ ਨਹੀਂ ਦੇਖ ਰਿਹਾ ਕਿ ਤਵਲੀਨ ਕੌਰ ਜਾਂ ਤਵਲੀਨ ਸਿੰਘ ਇੰਡੀਆ ਟੂਡੇ 'ਚ ਕੀ ਲਿਖ ਰਹੀ ਆ ਜਾਂ ਗੁਰੂ ਜਿਹੜਾ ਰਾਈਟਰ ਹੈਗਾ ਮੇਰੇ ਨਾਲ ਖੁਸ਼ਵੰਤ ਸਿੰਘ ਵੀ ਕੀ ਕਹਿ ਰਿਹਾ ਉਹ ਤਾਂ ਇਹ ਦੇਖ ਰਿਹਾ ਕਿ ਸਿੱਖੀ ਕੀ ਕਹਿ ਰਹੀ ਹੈ ਤੇ ਉਹ ਟ੍ਰੈਡੀਸ਼ਨ ਨੂੰ ਇਹ ਅਗੇਨ ਰੰਧਾਵੇ ਦਾ ਪਰਸਪੈਕਟਿਵ ਹੈਗਾ ਕਿ ਉਹਦੇ ਦਿਲ ਵਿੱਚ ਮੈਲ ਨਹੀਂ ਹੈ ਉਹ ਤਾਂ ਟ੍ਰੈਡੀਸ਼ਨ ਨੂੰ ਕਾਇਮ ਰੱਖ ਰਿਹਾ ਮੇਰੇ ਲੂਲੂ ਚੋਂ ਪਈ ਵਗਦੀ ਭਾਵੇਂ ਲਹੂ ਦੀ ਇੱਕ ਇੱਕ ਨਹਿਰ ਮੈਂ ਅਜੇ ਜਿਉਂਦੀ ਜਾਗਦੀ ਮੈਂ ਝਲ ਗਈ ਸਾਰਾ ਕਹਿਰ ਇੱਥੇ ਰੈਜ਼ੀਲੀਅੰਸ ਦੀ ਗੱਲ ਆ ਗਈ ਹੁਣ ਸਿੱਖਾਂ ਦੀ ਤੇ ਪੰਜਾਬ ਦੀ ਕਿ ਪੰਜਾਬ ਦੇ ਵਿੱਚ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਲਹੂ ਦੀ ਨਹਿਰ ਵੀ ਵਹਿਣ ਸੋ ਨਹਿਰ ਵਰਡ ਤਾਂ ਤੁਹਾਨੂੰ ਹੁਣ ਅਗੇਨ ਪਾਣੀ ਨਾਲ ਆ ਰਿਹਾ ਤੁਹਾਨੂੰ ਪਤਾ ਨਹਿਰਾਂ ਦਾ ਹੋਰ ਵੀ ਸਿੰਬਲਿਜ਼ਮ ਆ ਕਿ ਪੰਜਾਬ ਵਿੱਚ ਜਿਹੜੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ ਸੀ ਇਨਕਲੂਡਿੰਗ ਜਿਹੜੇ ਕਈ ਹਿਊਮਨ ਰਾਈਟ ਲਾਇਰਸ ਉਹਨਾਂ ਨੂੰ ਡਿਫੈਂਡ ਕਰਦੇ ਸੀਗੇ ਉਹਨਾਂ ਨੂੰ ਵੀ ਮਾਰ ਕੇ ਨਹਿਰਾਂ ਵਿੱਚ ਸਿੱਟ ਦਿੱਤਾ ਜਾਂਦਾ ਸੀਗਾ ਐਨੀਵੇ ਇਹ ਜਿਹੜੀ ਲਹੂ ਦੀ ਨਹਿਰ ਵੀ ਇੱਕ ਵਗ ਰਹੀ ਸੀ ਕਹਿੰਦੇ ਪੰਜਾਬ ਦੇ ਵਿੱਚ ਗੁਰੂਆਂ ਦਾ ਰਿਮੈਂਬਰ ਜਿਹੜੀ ਪੂਰਨ ਸਿੰਘ ਦੀ ਗੱਲ ਦਰਿਆਵਾਂ ਵਾਲੇ ਵਿਛੋੜੇ ਇੱਥੇ ਦਰਿਆਵਾਂ ਵਾਲੇ ਮੇਲੇ ਸਾਨੂੰ ਵਿਸ਼ਾਲ ਕਰਤਾ ਹੈਗਾ ਸਤਿਗੁਰਾਂ ਦਾ ਆਦੇਸ਼ ਕੀ ਆ ਕਿ ਇਹ ਸਾਰਾ ਕੁਛ ਵੀ ਅਸੀਂ ਚੱਲ ਲਿਆ ਆਪਣੇ ਸਿਰ ਤੇ ਭਾਵੇਂ ਕਿ ਸਿੱਖਾਂ ਦੇ ਵਿੱਚ ਪੰਜਾਬੀਆਂ ਦੇ ਵਿੱਚ ਪੰਜਾਬੀ ਸਿੱਖ ਸਾਖੀ ਦੇ ਵਿੱਚ ਸਿੱਖਾਂ ਨੂੰ ਇੰਨਾ ਕੁਛ ਗੁਰੂਆਂ ਨੇ ਸਿਖਾਤਾ ਸੀਗਾ ਕਿ ਵੀ ਕੈਨ ਹੈਂਡਲ ਐਨੀਥਿੰਗ ਵੱਡੇ ਘੱਲੂਘਾਰੇ ਲਏ ਨੇ ਛੋਟੂ ਘੱਲੂਘਾਰੇ ਲਿਆ ਤੇ 84 ਦਾ ਘੱਲੂਘਾਰਾ ਵੀ ਅਸੀਂ ਨਿਪਟਾ ਲਿਆ ਭਾਵੇਂ ਕਿ ਸਿੱਖਾਂ ਨੂੰ ਸਮਝਣ ਦੀ ਲੋੜ ਆ ਕਿ 84 ਕੀ ਸੀਗਾ ਤੇ 84 ਵਰਗੇ ਹੋਰ ਵੀ ਕਿੰਨੇ ਜੈਨੋਸਾਈਡਸ ਅਜੇ ਹੋਰ ਹੋਣਗੇ ਕਿਉਂਕਿ ਸਿੱਖਾਂ ਦੇ ਲਈ ਇੱਕ ਲਗਾਤਾਰ ਦਾਸਤਾਨ ਜਾਰੀ ਰਹਿੰਦੀ ਹੈ ਹਾਂਜੀ ਐਨੀ ਕੁਐਸਚਨਸ ਔਰ ਕਮੈਂਟਸ ਨਾਓ ਵੀਰ ਜੀ ਇੱਕ ਕੁਐਸਚਨ ਹੈਗਾ ਫਰੋਮ ਮਨਿੰਦਰਜੀਤ ਸਿੰਘ ਐਂਡ ਦਿਸ ਕੁਐਸਚਨ ਵਾਸ ਫਾਰ ਦ ਅਰਲੀਅਰ ਪੋਇਟ ਜਿਨ੍ਹਾਂ ਦੀ ਕਲੈਕਸ਼ਨ ਵਿੱਚ ਆਉਂਦਾ ਚੰਨਾ ਦੀ ਰਾਤ ਕੈਨ ਆਈ ਸਟਿਲ ਗੈਟ ਐਕਸੈਸ ਟੂ ਹਿਸ ਕਲੈਕਸ਼ਨਸ ਆਫ ਚੰਨਾ ਦੀ ਰਾਤ ਆਈ ਹੈਵ ਹਰਡ ਦੈਟ ਇਟ ਹੈਜ਼ ਬੀਨ ਬੈਨਡ ਦੈਟਸ ਹਿਸ ਕੁਐਸਚਨ ਸ਼ੋਰ ਜੀ ਥੈਂਕਸ ਫਾਰ ਆਸਕਿੰਗ ਦੈਟ ਮਹਿਬੂਬ ਸਾਹਿਬ ਦੀ ਕਿਤਾਬ ਬੈਨ ਤਾਂ ਨਹੀਂ ਹੈਗੀ ਹੋਇਆ ਇਹ ਸੀਗਾ ਕਿ ਜਦੋਂ ਕਿਤਾਬ ਛਪੀ ਸੀ ਵੈਨ ਇਟ ਵਾਜ਼ ਪਬਲਿਸ਼ਡ ਅ ਬਿਟ ਆਫਟਰ ਦੈਟ ਇਟ ਵਾਜ਼ ਗਿਵਨ ਦਾ ਸਾਹਿਤ ਅਕੈਡਮੀ ਅਵਾਰਡ ਫਾਰ ਬੀਇੰਗ ਦਾ ਬੈਸਟ ਬੁੱਕ ਹੋਇਆ ਇਹ ਕਿ ਗਵਰਨਮੈਂਟ ਨੇ ਅਵਾਰਡ ਦਿੱਤਾ ਬਟ ਲੇਟਰ ਦੇ ਡਿਸਕਵਰਡ ਦੈਟ ਦਾ ਲਾਸਟ ਪੋਮ ਇਨ ਦੈਟ ਬੁੱਕ ਆਈ ਥਿੰਕ ਇਟਸ ਕਾਲ ਨੀਂਦਾ ਦਾ ਕਤਲ ਤੇ ਸ਼ਹੀਦ ਦੀ ਅਰਦਾਸ ਸਮਥਿੰਗ ਲਾਈਕ ਦੈਟ It was about actually Beyant Singh, Satwant Singh and Indira Gandhi. But the way he had written was quite allegorical. Unhanu pehla samajh nahi aayi honi, baad samajh aayi te phir Mehboob sahab nu maran nu firde sige. Anyway, at that time it created a little controversy and you'll notice this ki jehda thinker aa, jehda poet aa, oh parwaah nahi karda, oh apne tareeke naal gal kar denda. And whether it's Iqbal, whether it's Mehboob, I mean it really does, or Puran Singh, or Bhai Vir Singh and Even today, all these guys will be attacked, depending on ਤੁਸੀਂ ਇਹਨਾਂ ਦੀ ਕਿਹੜੀ ਲਾਈਨ ਕਿਹਦੇ ਕੋਲੋਂ ਕਿਹੜੀ ਕਿਤਾਬ ਚੋਂ
ਕਿਹੜੇ ਐਂਗਲ ਤੋਂ ਸਪਿਨ ਕੀਤੀ ਜਾ ਰਹੀ ਹੈ। ਬਟ ਮਹਿਬੂਬ ਸਾਹਿਬ ਦੀ ਕਿਤਾਬ ਬੈਨ ਨਹੀਂ ਹੋਈ, ਉਹਨਾਂ ਨੂੰ ਮਾਰਨ ਦੀ ਇੰਡੀਅਨ ਗਵਰਨਮੈਂਟ ਨੇ ਯੋਜਨਾ ਜ਼ਰੂਰ ਬਣਾਈ ਸੀਗੀ। ਬੁੱਕ ਇਜ਼ ਅਵੇਲੇਬਲ, ਯੂ ਕੈਨ ਬਾਏ ਇਟ ਔਰ ਆਰਡਰ ਇਟ। ਆਈ ਥਿੰਕ ਸਿੰਘ ਬ੍ਰਦਰਸ ਵੁੱਡ ਲਵ ਟੂ ਸੈਂਡ ਯੂ ਇਫ ਯੂ ਵਾਂਟ ਟੂ। ਆਈ ਐਮ ਨਾਟ ਪੇਡ ਬਾਈ ਦੈਮ ਟੂ ਸੇ ਦਿਸ, ਆਮ ਜਸਟ ਸੇਇੰਗ ਦੈਟ ਬਿਕੋਜ਼ ਉਹਨਾਂ ਦੀ ਤੁਸੀਂ ਈਮੇਲ ਤੇ ਆਰਡਰ ਕਰ ਸਕਦੇ ਹੋ ਤੇ ਲੈ ਸਕਦੇ ਹੋ। ਯੈਸ, ਐਂਡ ਆਮ ਸ਼ੋਰ ਕਿ ਕਿਤੇ ਨਾ ਕਿਤੇ ਡਿਜੀਟਾਈਜ਼ ਰੂਪ ਵਿੱਚ ਵੀ ਮਿਲ ਜਾਊਗੀ। ਚਨਾਹ ਦੀ ਰਾਤ, ਚਨਾਹ ਇਜ਼ ਇੱਕ ਦਰਿਆ ਪੰਜਾਬ ਦਾ, ਉਹਦੀ ਜਿਹੜੀ ਲਾਸਟ ਕਵਿਤਾ ਸੀਗੀ ਉਸ ਕਵਿਤਾ ਕਰਕੇ ਹੀ ਵਾਜ਼ ਦ ਟਾਰਗੇਟ ਆਫ ਇੰਡੀਅਨ ਸਟੇਟ, ਬਟ ਇਵੈਂਚੁਅਲੀ ਵਿਦ ਸਮ ਇੰਟਰਵੈਂਸ਼ਨਸ ਹੀ ਵਾਜ਼ ਲੈਟ ਗੋ। Anything else? Okay, thank you, Virji. There's a comment from Amrik Pamra, and he says, this is a very timely topic in line with SikhRI's aims. Many thank you. Poetry is livelihood or lifeblood of emotional expression. Sikh culture and Sikhi is strongly allied to Punjabiyat. Sikhi survival is under threat, as warned by Max Arthur McAuliffe back in the 1900s and later on by Patwant Singh. We need to be continually reminded and sensitized of what you're talking today. So thank you. Thanks for sharing your comments. Appreciate it. We're just trying to talk about any and every issue which affects Sikhs, whether it's controversial, profane, or whatever else it might be. At minimum, we need to go back to our culture of open discussion, and that's what we are trying to present. Any other questions or comments? There is one comment is from Sarab Kaur. The Sikh psyche is best described in Punjabi language as Punjabi completes the whole Sikh experience. This has also left Sikh experience limited to Punjabi speaking readership only. Thanks for sharing this seminar. Brilliant. Okay, thank you. Thanks for your kind words. Okay, we'll go towards the end of it, and if there are, we can go toward open discussion. But because earlier recommendations, and I had already mentioned that I had, obviously this whole selection is very biased. So if you are wondering why, as I said in the beginning, these are the selections which have affected me since I was teenager years. And since those days, most of them I came across in my college days here. ਜਿੱਥੇ ਕੁਛ ਪੜ੍ਹਿਆ ਤੇ ਉਹਨੇ ਜਿਹਨੂੰ ਕਹਿੰਦਾ ਕਿ ਤੁਹਾਡੇ ਸੱਟ ਵੱਜੀ ਉਹ ਪੜ੍ਹ ਕੇ, ਜਾਂ ਬੰਦੇ ਦਾ ਰੋਣਾ ਨਿਕਲਿਆ, ਜਾਂ ਬੰਦਾ ਖੁਸ਼ ਹੋਇਆ, ਉਹ ਉਸ ਤਰ੍ਹਾਂ ਦੀਆਂ ਚੀਜ਼ਾਂ ਨੇ ਪੋਇਟਰੀ ਵਿੱਚ। ਸੋ ਇਹ ਥੋੜ੍ਹੇ ਜਿਹੇ ਸਿਲੈਕਸ਼ਨਸ ਨੇ। ਇਹਦੇ ਵਿੱਚ ਕਈਆਂ ਦਾ ਨਾਂ ਤੁਸੀਂ ਕਹੋਗੇ ਕਿਉਂ ਨਹੀਂ ਇੰਕਲੂਡ ਕੀਤਾ ਗਿਆ। ਮੈਂ ਐਜ਼ ਮੈਂਸ਼ਨ ਕਿ ਮੈਂ ਤਾਂ 5 ਹੀ ਸਿਲੈਕਸ਼ਨ ਕੀਤੇ ਸੀਗੇ, ਮੈਨੂੰ ਬੜੀਆਂ ਈਮੇਲਾਂ ਆਈਆਂ ਤੇ ਆਫਿਸ ਨੂੰ ਕਿ ਇਹਨੂੰ ਕਿਉਂ ਨਹੀਂ ਇੰਕਲੂਡ, ਇਹਨੂੰ ਕਿਉਂ ਨਹੀਂ ਇੰਕਲੂਡ। ਵੈਲ, ਵੀ ਇੰਕਲੂਡ ਲਿਟਲ ਬਿਟ ਮੋਰ, ਬਟ ਅਗੇਨ ਮਾਈ ਕ੍ਰਾਈਟੀਰੀਆ ਰਿਮੇਨ ਦ ਸੇਮ। ਆਈ ਵਾਂਟਡ ਟੂ ਪ੍ਰੈਜ਼ੈਂਟ ਇਟ as they have affected me and on the ones who are covering Sikh ideas, Punjabi poets covering Sikh ideas. So let me recommend couple more. Pehli gal ta hai ki I wanted to cover also Tani Ram Chatrik and Surjeet Pathar. So I highly recommend Chatrik Gandharavali Mildi Hagi, his collected works, and he has covered Sikh elements in there. Surjeet Pathar, other day when I mentioned this on Twitter, mainu Gurjeet Singh Pamma, some of you might know him from Jakara Group, he mentioned to me ki yaar tu bedave di gal nahi kar reha, he sent me. I'm like, I would love to, but you know, there is no time, there is so much to do. So Surjeet Pathar da ek badi interesting ji gal hai, you know, bedava is that broken promise of the chali mukte, te oh bhi dekhan wala hai ga ki Surjeet Pathar onu kis tarike naal pesh kar rahe ne. Hor bhi bande mention kite ja sakde ne, but Sikh angle ton ਥੋੜੇ ਬਹੁਤ ਹੋਰ ਵੀ ਰਾਈਟਰਸ ਹੈਗੇ ਨੇ, ਬਟ ਦੀਜ ਆਰ ਦਾ ਵਨਸ ਵਿਚ ਦੈਟ ਪਰਟੀਕੁਲਰ ਪੋਅਮ ਬੋਦਾ ਬੇਦਾਵਾ ਵੀ ਦੇਖਣ ਵਾਲੀ ਲੋੜ ਹੈ ਕਿ ਬੇਦਾਵਾ ਸਿਰਫ ਲਿਖ ਕੇ ਨਹੀਂ ਦਿੱਤਾ ਜਾਂਦਾ। ਦੈਟਸ ਇਸ ਪੁਆਇੰਟ ਇਨ ਦੇਅਰ ਕਿ ਜਿਹੜੇ ਅੱਜ ਅਸੀਂ ਵਸ ਰਹੇ ਹਾਂ, ਅਸੀਂ ਰੋਜ਼ ਹੀ ਨਵੇਂ ਨਵੇਂ ਬੇਦਾਵੇ ਦੇ ਰਹੇ ਹਾਂ ਤੇ ਪੂਰੀ ਧਰਤੀ ਤੇ ਬੇਦਾਵਾ ਭਰਿਆ ਪਿਆ। ਉਹ ਸਾਡੀਆਂ ਗੱਲਾਂ ਕਰ ਰਿਹਾ ਸੁਰਜੀਤ ਪਾਤਰ ਕਿ ਅੱਜ ਕਿਸ ਕਿਸਮ ਦੇ ਬੇਦਾਵੇ ਗੁਰੂ ਨੂੰ ਦਿੱਤੇ ਜਾ ਰਹੇ ਨੇ। ਮਾਈ ਕੁਐਸਚਨ ਹੇਅਰ ਐਟ ਦੀ ਐਂਡ ਇਜ਼, ਹੂ ਇਜ਼ ਮਿਸਿੰਗ ਇਨ ਦਿਸ? ਐਂਡ ਦੇਰ ਇਜ਼ ਵਨ ਪਰਟੀਕੁਲਰ ਐਲੀਮੈਂਟ ਯੂ ਪ੍ਰੋਬਬਲੀ ਨੋਟਿਸ, ਦੇਰ ਆਰ ਨੋ ਵਿਮੈਨ ਪੋਇਟਸ ਆਈ ਹੈਵ ਮੈਂਸ਼ਨਡ, ਜਿਨ੍ਹਾਂ ਨੇ ਪੰਜਾਬੀ ਪੋਇਟਸ। ਮੈਂ ਜਾਣਦਾ ਹੈਗਾ, ਸਮ ਆਫ ਯੂ ਮਾਈਟ ਬੀ ਸੇਇੰਗ ਕਿ ਤੁਸੀਂ ਹਾਊ ਕੈਨ ਯੂ ਇਗਨੋਰ ਅੰਮ੍ਰਿਤਾ। ਵੈਲ, ਆਈ ਐਮ ਨਾਟ ਇਗਨੋਰਿੰਗ ਹਰ, ਬਟ ਦੇਰ ਇਜ਼ ਮਾਈ ਕ੍ਰਾਈਟੀਰੀਆ ਵਾਸ ਕਿ ਜਿਹੜੀ ਸਿੱਖੀ ਦੀ ਗੱਲ ਹੋਵੇ, ਪੰਜਾਬ ਦੀ ਕੂਕ, ਉਹਦੀ ਬੜੀ ਮੈਨੂੰ ਚੰਗੇ ਤਰੀਕੇ ਨਾਲ ਸੁਣਦੀ ਹੈ ਤੇ ਕਿਸੇ ਲੈਵਲ ਤੇ ਦਰਦ ਵੀ ਪੈਦਾ ਕਰਦੀ ਹੈ। ਬਟ
Yes, there are other poets who have written one or two poems. At a classical level, the vadde level, they are missing. Just like sade writers, women, yeah, record nahi hoye ya missing ne, ek vadi sade like challenge hai ga. How do we bring women poets, jede Punjabi de, jinnane Punjabi poets, English which hai gane, I could have shared those, but ethic criteria mein Punjabi rakhya si, South Asia da rakhya si, jit anu kise nu pata hon, jede koi classic we know are missing, let's try to bring them out. If you know more, send me an email, but more importantly, the today's generation, we need to be encouraging this. I know there are few writers and poets who have popped up in English, but Punjabi which bhi inna di loda sanu, kyunki Punjabi Sikh psyche da ek apna andaaz a cheezan nu dekhan da. Oh, aesthetic ek vakhra hai ga, jithe saadi, as we are venturing into the open words and spoken words and other things in the West, similar things are available to us in Punjabi, and we need to bring those out. So who is missing? Half of our population, their perspective. Sanu oh bharan di loda, apne institutions de vich, apne gharan de vich, eh assi zarur edi gal kariye, te je kise tuhanu koi classic poets labde ne Punjabi de women, oh zarur share karo. Last recommendation I have is, Nad Pragas is a group which has been experimenting with Sikh aesthetics and poetry. Unna di website screen te hai gi, you can see, you can go there. They are definitely grooming incredibly good poets. They are all contemporaries. And is tarah diyan workshops or experiments sanu west vich vi karan di lod aa, jivein ik Amritsar vich Professor Jagdish Singh de thalle experiment chal reha hai ga. Ek navi kisam di taksaal jinu apan keh sakde aa. But anyway, I just want to share that ki je contemporary Punjabi poetry jide vich Sikh aesthetics likhde hon, je tuhada ide wal shauk hai ga, I highly recommend visiting what Nath Pragas is producing. I will end here. If there are any open questions, we have few minutes to talk about that, and then otherwise I have one more slide after this. There are actually about three or four questions, Riji. Is there a cyber, Ripu Damansim from Texas, is there a cyber forum to share poems related to Sikhi, one that includes current poets as well? Any discussion forum or cyber forum? So I'm not aware of anything just Sikhi based. But jada apna group hai ga, Washington DC based, eh Punjabi poets nu discuss karde ne, ode vich oh Gurmukhi te Shah Mukhi te, I think focus hai ga dono scripts te unna da, but that's Punjabi poets at large. Nad Pragas ni main gal kiti hai, ede vich vi oh Punjabi poets ne, kuch cheezan online ne, but I don't know if it's a discussion forum. Again, maybe if there's interest, enough interest, maybe Ripu Daman or someone else can take that as a thing, hey, they want to start a poetry forum or something, Sikh Punjabi poetry or Sikh poetry forum. But English poetry kite kite discuss hundi hai, langar hall de vich kade kade odiyan gallan hundiyan ne, Punjabi poet apne forum te aj hage ne baithe, Peshaura Singh Tillo, maybe he knows more which he can share. I know Sukhdarshan Singh Taliwal hage ne, ek Sukhdarshan Taliwal hi likhde ne Kansas City, to unhan ne kuch uprale kite si pichle 10-15 saalan vich, but I'm not aware of anything which is fully functioning as a Sikh poetry forum online. Next. Okay. Taranjit Kaur asked, why the absence of Santokh Singh in the list that you've just mentioned? Ide bare koi bhi answer main davanga theek nahi hoga. As I mentioned ki panj sige, sama ghatta, personal criteria main rakhya si ki jinna ne mainu jyada affect kita hoya. These were the 3-4 factors which were dictating who gets covered today. Okay, a comment from Jasmeet Singh. Jasneet Singh, I apologize. Vaheguru Ji Ka Khalsa, Vaheguru Ji Ki Fateh. Once again, thank you very much for this opportunity. One quick comment. As commonly said in Sikh religion, all the good characteristics come from God, including poetry. These poets are well connected to God and may help us move closer to God. And that's his comment. And if I can, I have sure, a question. Thanks for sharing that comment as well. I'll just share a couple of things there. You know, Punjabi poetry, Harpreet had and Harpreet Singh had referenced earlier here. If you look at Punjabi poets, whether they're describing some cultural phenomena, jede classical poets ne, ya o contemporary girl, ਉਹ ਕਿਤੇ ਨਾ ਕਿਤੇ ਰੱਬ ਨਾਲ ਇਹ ਚੀਜ਼ਾਂ ਨੂੰ ਜੋੜ ਹੀ ਦਿੰਦੇ ਨੇ ਐਂਡ ਇਸਲਾਮਿਕ ਕਲਚਰ ਚੱਡੇ ਆ ਰਹੇ ਨੇ
they are definitely much about ki sariyan cheezan na rab di yaad ya rab de gun chon hi paida ho rahiyan ne te sikh poets ne vi inu capture kita badiyan taavan te. My point, I'm just re-emphasizing what the comment was earlier, ki rab tusi kehnde ho, parmatma kehnde ho, vaiguru kehnde ho, ek omkar kehnde ho, jehda sikh vocabulary da word hai guru nanak sahib ditta hoya. It basically a higher inspiration diyan cheezan ne, higher inspiration sade connection de vichon hi aundi hai. Oh, connection sade vakre vakre ne, jida connection oh ban janda, ohdi khich paida ho jandi hai, us khich vichon. Ini Kaur is on air, she's writing lots of transcreations in English. Gurbani nu padke, the poets nu padke. So harek ne apne tarike naal kam karna hega. Galle hai ki jehdi jis tarah di khich je nahi hegi oh khich lwa lave, te ag andar lwa lave, te je lagi hoi hai ohnu lagatar ke main jari rakhna, ede bare thodi ji tawajjo dave. Okay, maybe one last question. Did Baba Billy Singh comment on Sikhi other than the one about Guru Tegh Bahadur? This is a question from Ripu Daman Singh. Baba who? Billy Singh or Bulle Shah? I'm sorry. Baba Bulle Shah. Okay. I'm sorry. So repeat the question again. Did he comment about what? Sikhi in general. Haan, Bulle Shah de, you know, ਕੀ ਦੱਸਾਂ ਮੈਂ ਬੁੱਲੇ ਸ਼ਾਹ ਦੇ ਬਾਰੇ ਸਿੱਖੀ ਦੇ ਰੈਫਰੈਂਸਿੰਗ ਬਹੁਤ ਘੱਟ ਹੈਗੀ ਆ ਜ਼ਿਆਦਾ ਪੰਜਾਬੀ ਐਂਗਲ ਤੋਂ ਆ ਜ਼ਿਆਦਾ ਇੱਕ ਮੈਂ ਕੰਟਰਾਸਟ ਇੱਥੇ ਪੇਸ਼ ਕਰ ਸਕਦਾ ਬਾਬਾ ਫਰੀਦ ਤੇ ਬਾਬਾ ਬੁੱਲੇ ਸ਼ਾਹ ਦੇ ਵਿੱਚ ਦੇਰ ਇਜ਼ ਅ ਕੰਟਰਾਸਟ ਐਂਡ ਵਨ ਕੰਟਰਾਸਟ ਇਜ਼ ਦੈਟ ਬੁੱਲੇ ਸ਼ਾਹ ਓਪਨਲੀ ਮੇਕਸ ਫਨ ਆਫ ਸ਼ਰਾ ਵਿਚ ਇਜ਼ ਡਿਸਿਪਲਿਨ ਔਰ ਰਹਿਤ ਵੇਅਰ ਐਸ ਬਾਬਾ ਫਰੀਦ ਡਜ਼ਨਟ ਸੋ ਮੇ ਬੀ ਦੈਟ ਵਾਜ਼ ਅ ਰੀਜ਼ਨ ਵਾਈ ਬੁੱਲੇ ਸ਼ਾਹ ਆਲਦੋ ਇਜ਼ ਅ ਗ੍ਰੇਟ ਪੰਜਾਬੀ ਪੋਇਟ ਹੀ ਮੇਕਸ ਅਸ ਥਿੰਕ He is like a Punjabi style haiku sometimes. Jide vichon sanu sochan wal la rahe ne, but Bulle Shah di ik critique bhi kita unhan ne Guru Gobind Patshah da, jis karke probably main unhan nu os level te nahi rakhda jive jyada Punjabi rakhde ne. Oda critique e siga ki unne ik thaan likhya Puriyan wale raje kite. Dasam Patshah bare keh reha si ki jehde bande kuch bhi nahi sige unhan nu raje banata. Te main unnu critique di thaan lena, eh ta sadi vadiai hagi. We take pride in saying ki yes, those who were nothing, they were made the rulers by Guru Gobind Singh. So he comes from bit of aristocratic, bit of questioning everything. I believe in questioning everything too, but he never subscribed to just following the rahat. So those are the kind of things maybe. But Bulle Shah ki direct Sikh poetry nahi hai. Okay, ji, thank you for asking these questions and sharing your comments. The idea today was to share some selections from poets from South Asia jinna ne primarily Punjabi ya Urdu vich likhya hega te jinna ne meri life te kithe na kithe level te touch kita hega. I'm hoping that you are encouraged to go look into more poetry vichon sanu bada kuch kaav shaili vichon bada kuch mil janda jehda aam cheezan chon nahi milda ajj de vi jehde you know there are postmodernist poetry Punjabi vich badi mildi aa. Amarjeet Chandan is a big name. Maybe you can look at that. Other people are there. I encourage you to go look into Punjabi poetry. Siddhe roop vich vi mildiyan ne, complicated vi mildiyan ne, jis tarah di tuhanu changi lagdi hai ohnu dekh lao te jehdi tuhade dil nu paundi hai ohnu zarur apne layi vi apne parivar vich vi te lokan naal vi share karo. Thank you again. I want to thank all of you for attending this today. Thanks to Bridgewater Gurudwara for sponsoring this webinar, and I'm hoping all of you can also help institute continue these kind of webinars and other program. If you can, please donate, go to our website and donate and sponsor some webinars as well. Thanks again, and please hold for one more minute. Jasdeep will be launching a testimonial very soon. Please give us your feedback so we can continuously improve our programming. Thank you, and Vaheguru Ji Ka Khalsa, Vaheguru Ji Ki Fateh. Vaheguru Ji Ka Khalsa, Vaheguru Ji Ki Fateh. Thank you, Virji, for the enlightening presentation. And thank you for all your questions, and my apologies to those whose questions were not addressed due to time constraints. I'll be launching the testimonial window in the next 30 seconds. Please do spend a little bit of time answering those questions. That would be very helpful for our future webinars. Once again, thank you, and Vaheguru Ji Ka Khalsa, Vaheguru Ji Ki Fateh.